लो दोस्तों रेडियो चैनल परदेसी दी पंजाबी सत विच तुहाडे सामने प्रोग्राम लैके हाजर हां। मैं ते मेरा साथ दे रहे ने संतोख सिंह जी। गल गल साहब सत श्री अकाल जी, गुड मॉर्निंग, की हाल चाल ने तुहाडे? सत श्री अकाल तुहाडा जी, गुड मॉर्निंग, हाल चाल ठीक ने जी। गर्मी जिवें मैं तुहानूं पहलां कल वी दस्सिया सीगा, अज थोड़ी जी विच नरमी दिसी आ। क्या बात, अज थोड़ी नरमी आ। अच्छा चलो, शुक्र है, नरमी होनी चाहिए। हाँ। गल साहब थोड़े को गर्मी बेशक नरम हो गया, मैंने एक होर पंगा पै गया। मैं कल का देखी जाना, परसों का, कई हफ्ते ही हो गया, तकरीबन दो हफ्ते की गल है। नवी सरकार आई है, बदलाव आ रहा है पंजाब दे विच। कल परसों दी खबरां सी, अज भी सी, कदे किते मोहाली दे विच उत्थों दे विधायक ने छापा मारे, जाके सुविधा केंद्र दे विच कई गैर हाजिर पाए गए, कहना नहीं छुट्टी कर दो, इन्हां नूं नोट्स भेज दो। होर जगह दे उत्ते भी इही कम चलदे ने, इधर रेडियो चन परदेसी दे उत्ते भी इह कम शुरू हो गया। दर्शन बसरा जी नाल जगिंदर मेहरा जी, इन्हां ने कम शुरू कर लिया, कहिंदे जिहड़ा ज्यादा गैर हाजिर रहिंदा है उहदी छुट्टी कर दिओ। मैनूं लगदा है नंबर मेरा लगू, पर मैनूं अज चौ चढ़ गया, मेतों पहलां टहिणा साहब दा नंबर लगूगा। हुण गैर हाजिर ने उह, जे किते छापा पै गया पहलां उहनां दी छुट्टी हो। मैं भी कल छुट्टी करनी है। किधर डेके च ना जाओ, देखियो। मैं कल सवेरे तो नहीं, लेकिन परसों नू मैं छुट्टी करनी है। कल ना करियो, परसों जिवें तू वापस ही दिया। हां, कल नू तो मैं आऊंगा जी, कल नू तो मैं आऊंगा, पर कल नू मैं मतलब मेरे एक दोस्त ने उन्हों की बेटी का ब्याह, इस करके मैनू उसे जाना पैना, तो उतो रात नू लेट मुड़ांगे, मैनू लगदा शायद एक डेढ़ बजेगा। अच्छा, रात का, इस करके फिर सवेरे नहीं आ होना मेरे तो। हाँ, शुक्रवार भी शायद छुट्टी करूंगा। ओ तो मैं थोड़ी मैं पहली गैर हाजरी पा दूं रजिस्टर दे विच, किते गैर हाजरी ना पाई होवे कोई छापा बज जे फिर औखा हो जू। गैर हाजरी पाई है फिर कोई गैर हाजरी ना जी, गैर हाजरी ना पायो, छुट्टी पायो जी। गैर हाजरी तो फिर तनखा कटी जाऊ। चलो ऐदा कर लांगे, क्योंकि छुट्टी मंजूर करा के, छुट्टी मंजूर करा के जाना तो कोई गुनाह नहीं है। छुट्टी जिन्हों फरलो कहते ने वह नहीं चंगी होंगी। मैं तो फरलो भी मरा दूंगा थोड़ी, जे ना छापा मारिया थोनू घबराने की लोड़ ही नहीं। मैं कले ही कर दू, इधर उधर थोड़ी आवाज कढ दू, वो नहीं चिंता। पर पंगा ही पिया होया, नवी सरकार ने कईयां नूं वक्त पाए होए। चलो खैर, गिल साहब अगली गल करिए, आपां पहलां भी इस गल दे उत्ते थोड़ी जी डिस्कस करी है। चंडीगढ़ दी खबर है, तुहाडे साडे जदों सर्दी खत्म हुंदी है ना, सर्दी शुरू हुंदी है, बहुत ठंड हुंदी है, उदों दरख्तां दे पत्ते झड़ जांदे ने, बिल्कुल ढेर लग जांदे ने, क्योंकि सर्दी आउणी शुरू हो जांदी है, दरख्त मरुंडे जे हो जांदे ने, कख नहीं रहिंदा उहनां दे उत्ते बिल्कुल, ते लगदा इदां वी सुक गए दरख्त। पर ज्यों ही बसंत आउंदी है फिर नवे पत्ते पुंगरने शुरू हुंदे ने, ते बड़ा वधिया लगदा, किते फुल वी आउंदे ने, होर बड़ा कुछ हुंदा है, चारे पासे हरियावल आ जांदी है। पर तुहाडे उल्ट है, तुहाडे जदों इह शुरू हुंदी है ना बसंत, पतझड़ पहलां आउंदी आ, फिर नवे पत्ते पुंगरदे ने, पता नहीं उन्नी ठंड नहीं पैंदी, पीछे दे नाल पत्ते जमा ही चढ़ जांदे। इस तरह नहीं है, हां जी, इस तरह नहीं है तुहाडा जी, इस तरह नहीं है, है बिलकुल जिहड़ा सर्दी दे विच पत्ते झड़ने सर्दी तों पहलां, उह तां बरतारा सारे ते इक्को ही आ, लेकिन कुछ दरख्त ने ऐसे, कुछ ऐसे दरख्त ने जिन्हां दे पत्ते इन्हां दरां च झड़दे आ, ओके, बाकी तो पत्ते इन्हां दरां च उह निकले आए ने, इन्हां दरां च बहुते दरख्तां दे पत्ते तां नवें निकले आए ने, सगों उह गर्मियां च उहनां ने छां देनी आ, लेकिन कुछ दरख्त ऐसे ने जिहड़े जिवें बोर्ड दा दरख्त आ, उहदे पत्ते इस वेले झड़ रहे ने बहुत बुरी, पिपल बरोटियां दे भी इन्हां दिनां च झड़दे ने,
ਹਾਲਾਂਕਿ ਸਰਦੀਆਂ ਦੇ ਵਿੱਚ ਬੜੀ ਠੰਡ ਬਰਦਾਸ਼ਤ ਕਰਨ ਦੀ ਸਮਰੱਥਾ ਉਹਨਾਂ ਦੇ ਵਿੱਚ ਹੈਗੀ ਆ, ਬਲਕਿ ਸਗੋਂ ਜਦੋਂ ਸਿਆਲ ਹੁੰਦਾ ਉਦੋਂ ਜਦੋਂ ਧੁੰਦ ਪੈਂਦੀ ਆ ਜਾਂ ਜਦੋਂ ਤਰੇਲ ਪੈਂਦੀ ਆ ਤਾਂ ਉਹਨਾਂ ਦਰਖਤਾਂ ਦੇ ਥੱਲੇ ਕੱਢਣਾ ਔਖਾ ਹੋ ਜਾਂਦਾ ਤੇ ਮੀਂਹ ਵਾਂਗੂ ਪਾਣੀ ਡਿੱਗਦਾ ਹੁੰਦਾ ਉਹਨਾਂ ਦੇ ਹੇਠਾਂ ਤੇ ਬਿਲਕੁਲ ਇਸੇ ਤਰਜ ਦੇ ਕੁਛ ਦਰਖਤ ਜਿਹੜੇ ਨੇ ਉਹ ਚੰਡੀਗੜ੍ਹ ਦੀਆਂ ਜਿਹੜੀਆਂ ਖੁੱਲੀਆਂ ਖੁੱਲੀਆਂ ਚੌੜੀਆਂ ਸੜਕਾਂ ਨੇ ਉਹਨਾਂ ਦੇ ਕਿਨਾਰਿਆਂ ਦੇ ਉੱਤੇ ਲੱਗੇ ਨੇ, ਭਾਵੇਂ ਉਹ ਬੋਹੜ ਦੇ ਦਰਖਤ ਨਹੀਂ ਹੈਗੇ ਪਰ ਉਹ ਨਸਲ ਇਸੇ ਦੇ ਵਿੱਚੋਂ ਆ, ਇਸੇ ਦੀ ਵਿਗੜੀ ਹੋਈ ਨਸਲ ਕਹਿ ਲਓ ਜਾਂ ਹੋਰ ਕਹਿ ਲਓ, ਉਹਨਾਂ ਚ ਜ਼ਿਆਦਾਤਰ ਵਿਦੇਸ਼ੀ ਦਰਖਤ ਨੇ, ਉਹ ਵਿਦੇਸ਼ੀ ਬੀੜ ਹੈ, ਤਿੰਨ ਪੱਤੀ ਸੱਤ ਪੱਤੀ ਟਾਈਪ ਉਹਨਾਂ ਨੂੰ ਕਹਿੰਦੇ ਨੇ ਤੇ ਉਹ ਪੱਤੇ ਵੀ ਇਹਨਾਂ ਦਰਾਂ ਚ ਝੜਦੇ ਨੇ ਤੇ ਬੋਹੜ ਦੇ ਦਰਖਤ ਦੇ ਵੀ ਪੱਤੇ ਇਹਨਾਂ ਦਰਾਂ ਝੜਦੇ ਨੇ, ਸਾਡੇ ਬਿਲਕੁਲ ਦਰਵਾਜੇ ਦੇ ਸਾਹਮਣੇ ਵੱਡਾ ਬੋਹੜ ਦਾ ਦਰਖਤ ਆ, ਲਗਭਗ 150 ਸਾਲ ਪੁਰਾਣਾ ਹੋਊ ਘੱਟੋ ਘੱਟ ਇਹ, ਤੇ ਇਹਦੇ ਵੀ ਹੁਣ ਪੱਤੇ ਇਸ ਵੇਲੇ ਇੰਨੇ ਕੁ ਝੜਦੇ ਨੇ ਵੀ ਰੋਜ਼ ਸਫਾਈ ਕਰਦੇ ਆ ਇਹਦੇ ਬਾਵਜੂਦ ਸਵੇਰੇ ਜਦੋਂ ਦਿਨ ਚੜ੍ਹਦੇ ਨੂੰ ਉੱਠਦੇ ਆ ਉਹ ਬਹੁਤ ਸਾਰੀਆਂ ਗੋਲਾਂ ਜਿਹੜੀਆਂ ਉਹਦੇ ਉਹ ਫਲ ਫਲ ਵੀ ਡਿੱਗਦੇ ਆ ਥੱਲੇ ਤੇ ਪੱਤੇ ਵੀ ਉਹ ਭਰਿਆ ਪਿਆ ਹੁੰਦਾ, ਰੋਜ਼ ਸਫਾਈ ਕਰਦੇ ਆ ਤੇ ਰੋਜ਼ ਨਵੇਂ ਡਿੱਗਦੇ ਨੇ ਤੇ ਕਿਉਂਕਿ ਸਾਡੀ ਛੱਤ ਵੀ ਨੇੜੇ ਆ ਉਹ ਛੱਤ ਦੇ ਉੱਤੇ ਵੀ ਆ ਜਾਂਦੇ ਨੇ ਤੇ ਇਸੇ ਤਰ੍ਹਾਂ ਹੀ ਚੰਡੀਗੜ੍ਹ ਦੇ ਵਿੱਚ ਜਿਹੜੀ ਖਬਰ ਦੀ ਤੁਸੀਂ ਜ਼ਿਕਰ ਕਰਦੇ ਹੋ ਉਹ ਕਿਸੇ ਪੱਤਰਕਾਰ ਨੇ ਲਿਖਿਆ ਬਈ ਸੁੱਕੇ ਪੱਤਿਆਂ ਨੇ ਸ਼ਹਿਰ ਦੀ ਤਸਵੀਰ ਵਿਗਾੜੀ, ਸੋਹਣੇ ਸ਼ਹਿਰ ਗੱਲ ਤੁਹਾਡੀ ਬਿਲਕੁਲ ਸੋਹਣੇ ਸ਼ਹਿਰ ਦੀ ਤਸਵੀਰ, ਹਾਂਜੀ ਹਾਂ ਕਿਉਂਕਿ ਚੰਡੀਗੜ੍ਹ ਨੂੰ ਸਿਟੀ ਬਿਊਟੀਫੁਲ ਕਹਿੰਦੇ ਨੇ ਤੇ ਇਸ ਕਰਕੇ ਉਹਨੂੰ ਸੋਹਣਾ ਸ਼ਹਿਰ ਖੂਬਸੂਰਤ ਸ਼ਹਿਰ ਵੀ ਕਿਹਾ ਜਾਂਦਾ ਕਿਉਂਕਿ ਬਹੁਤ ਪਲੈਨਡ ਸ਼ਹਿਰ ਆ, ਉਹ ਯੋਜਨਾਬੱਧ ਢੰਗ ਨਾਲ ਬਣਾਇਆ ਹੋਇਆ ਸ਼ਹਿਰ ਹੈ ਤੇ ਕੋਈ ਹੋਰ ਸ਼ਹਿਰ ਉਸ ਢੰਗ ਨਾਲ ਯੋਜਨਾਬੱਧ ਦੇਸ਼ ਚ ਘੱਟ ਹੀ ਲੱਭਦੇ ਨੇ, ਹੈਗੇ ਨੇ ਲੇਕਿਨ ਬਹੁਤ ਘੱਟ ਨੇ ਤੇ ਬਾਕੀ ਦੇ ਉੱਗੜ ਦੁੱਗੜੇ ਸ਼ਹਿਰ ਕਸਬੇ ਬਥੇਰੇ ਨੇ ਜਿੱਥੇ ਕੋਈ ਮਤਲਬ ਯੋਜਨਾ ਨੀ ਹੈ ਕੁਛ ਨੀ ਹੈ ਤੇ ਉਹ ਬਥੇਰੇ ਕਸਬੇ ਸ਼ਹਿਰ ਹੈਗੇ ਨੇ, ਪਰ ਚੰਡੀਗੜ੍ਹ ਨੂੰ ਸਿਟੀ ਬਿਊਟੀਫੁਲ ਕਹਿੰਦੇ ਨੇ ਇਸੇ ਕਰਕੇ ਕਿਉਂਕਿ ਖੂਬਸੂਰਤ ਸ਼ਹਿਰਾਂ ਦੇ ਵਿੱਚ ਉਹਦਾ ਨਾਂ ਆਉਂਦਾ ਤੇ ਉਹ ਪੱਤਰਕਾਰ ਨੇ ਲਿਖਿਆ ਵੀ ਖੂਬਸੂਰਤ ਸ਼ਹਿਰ ਦੀ ਜਾਂ ਸੋਹਣੇ ਸ਼ਹਿਰ ਦੀ ਦਿੱਖ ਵਿਗਾੜਤੀ ਆ, ਜਦਕਿ ਉਹਦੀ ਇਸ ਗੱਲ ਨਾਲ ਸਹਿਮਤ ਹੋਣਾ ਥੋੜਾ ਔਖਾ ਲੱਗਦਾ ਕਿਉਂਕਿ ਇਹ ਇੱਕ ਕੁਦਰਤੀ ਵਰਤਾਰਾ, ਜਦੋਂ ਇਹੀ ਹਰੇ ਹਰੇ ਪੱਤੇ ਜਦੋਂ ਕੱਲ ਨੂੰ ਕੁਰੁੰਬਲਾਂ ਪੁੱਟਣੀਆਂ ਨੇ ਤਾਂ ਇਸੇ ਬਿਊਟੀਫੁਲ ਦੀ ਜਿਹੜਾ ਸੁਹੱਪਣ ਹੈ ਸੋਹਣਾਪਣ ਹੈ ਉਹਨੂੰ ਚਾਰ ਚੰਨ ਵੀ ਇਹਨਾਂ ਦਰਖਤਾਂ ਨਹੀਂ ਲਾਉਣੇ ਆ ਤੇ ਜੇ ਸਮਾਂ ਆਉਣ ਤੇ ਉਹ ਝੜਦੇ ਨੇ ਤਾਂ ਉਹਦੀ ਸਾਂਭ ਸੰਭਾਲ ਕਰਨਾ ਉਹ ਸ਼ਹਿਰ ਦੇ ਪ੍ਰਬੰਧਕਾਂ ਦਾ ਸ਼ਹਿਰ ਦੇ ਜ਼ਿੰਮੇਵਾਰ ਲੋਕਾਂ ਦਾ ਫਰਜ਼ ਹੈ, ਨਾ ਕਿ ਇਹ ਕਹਿ ਕੇ ਵੀ ਉਹਦੇ ਨਾਲ ਸ਼ਹਿਰ ਦੀ ਦਿੱਖ ਵਿਗੜ ਗਈ। ਦਿੱਖ ਨਹੀਂ ਵਿਗੜਦੀ, ਜਦੋਂ ਬਚਪਨ ਚ ਬੱਚੇ ਛੋਟੇ ਹੁੰਦੇ ਨੇ ਤਾਂ ਉਦੋਂ ਵੀ ਉਹਨਾਂ ਵੱਲ ਜ਼ਿਆਦਾ ਤਵੱਜੋ ਦੇਣ ਦੀ ਲੋੜ ਹੁੰਦੀ ਹੈ, ਹਾਲਾਂਕਿ ਉਹਨਾਂ ਚ ਤਾਕਤ ਜ਼ਿਆਦਾ ਹੁੰਦੀ ਆ, ਉਹ ਭੁੜਕਦੇ ਫਿਰਦੇ ਨੇ ਪਰ ਡਰ ਇਹ ਹੁੰਦਾ ਵੀ ਕਿਤੇ ਸੱਟ ਨਾ ਖਾ ਲੈਣ, ਕਿਉਂਕਿ ਉਹਨਾਂ ਦਾ ਭੁੜਕਣਾ ਸੱਟ ਲੱਗਣ ਦਾ ਸਬੱਬ ਬਣਦਾ ਤੇ ਜਾਂ ਕਿਸੇ ਬਿਜਲੀ ਵਾਲੇ ਕਿਸੇ ਪਲੱਗ ਚ ਉਂਗਲੀ ਨਾ ਪਸਾ ਲੈਣ, ਇਸ ਗੱਲੋਂ ਵੀ ਡਰ ਹੁੰਦਾ ਵੀ ਕਿਤੇ ਹੋਰ ਕਰੰਟ ਨਾ ਲਵਾ ਲੈਣ ਜਾਂ ਕਿਸੇ ਚੱਲਦੇ ਪੱਕੇ ਚ ਹੀ ਉਂਗਲਾਂ ਪਸਾ ਕੇ ਆਪਦਾ ਹੱਥ ਵਢਾ ਲੈਣ ਤੇ ਇਸ ਗੱਲ ਦਾ ਡਰ ਹੁੰਦਾ, ਇਸ ਕਰਕੇ ਉਦੋਂ ਉਹਨਾਂ ਦੇ ਮਗਰ ਮਗਰ ਫਿਰਨਾ ਪੈਂਦਾ, ਉਦੋਂ ਉਹ ਛੋਟੇ ਹੁੰਦੇ ਨੇ ਪਰ ਉਦੋਂ ਚਾਹ ਹੁੰਦਾ ਵੀ ਘਰ ਚ ਇੱਕ ਨਵਾਂ ਜੀ ਆਇਆ ਹੋਇਆ ਤੇ ਉਦੋਂ ਉਸ ਚਾਹ ਚ ਭੱਜੇ ਫਿਰਦੇ ਆ ਅਸੀਂ ਉਹਨਾਂ ਦੇ ਮਗਰ, ਪਰ ਜਦੋਂ ਫਿਰ ਉਹ ਜਵਾਨ ਹੁੰਦਾ ਫਿਰ ਮੁੱਛ ਫੁੱਟਦੀ ਆ ਦਾੜੀ ਉੱਗਦੀ ਆ ਫਿਰ ਦਾੜੀ ਦੇ ਵਿੱਚ ਵਾਲ ਕਾਲਿਆਂ ਤੋਂ ਚਿੱਟੇ ਹੁੰਦੇ ਨੇ ਤੇ ਚਿੱਟਿਆਂ ਤੋਂ ਫਿਰ ਬਿਲਕੁਲ ਚਿੱਟੇ ਹੁੰਦੇ ਨੇ ਤੇ ਫਿਰ ਉਹ ਝੜਦੇ ਵੀ ਨੇ ਤੇ ਕਈ ਵਾਰੀ ਮੇਰੇ ਨੂੰ ਗੱਜ ਜਿਹਾ ਵੀ ਪੈ ਜਾਂਦਾ ਤੇ ਫਿਰ ਆਖਿਰ ਦੰਦ ਵੀ ਝੜ ਜਾਂਦੇ ਨੇ ਵਾਲ ਵੀ ਝੜ ਜਾਂਦੇ ਨੇ ਅੱਖਾਂ ਤੋਂ ਵੀ ਦਿਖਣਾ ਘੱਟ ਜਾਂਦਾ ਤੇ ਤਾਕਤ ਵੀ ਸਰੀਰ ਦੀ ਘੱਟ ਜਾਂਦੀ ਆ, ਉਦੋਂ ਜਿਵੇਂ ਛੋਟੇ ਬੱਚਿਆਂ ਨੂੰ ਬਾਲਾਂ ਨੂੰ ਬਾਲਕਾਂ ਨੂੰ ਜ਼ਿਆਦਾ ਤਵੱਜੋ ਦੀ ਲੋੜ ਹੁੰਦੀ ਆ ਤਾਂ ਜਿਹੜੇ ਘਰ ਦੇ ਵੱਡੇ ਨੇ ਉਦੋਂ ਉਹਨਾਂ ਨੂੰ ਵੀ ਛੋਟਿਆਂ ਦੀ ਤਵੱਜੋ ਦੀ ਲੋੜ ਹੁੰਦੀ ਆ ਤੇ ਜੇ ਉਹ ਇਹ ਕਹਿਣ ਵੀ ਇਹ ਹੁਣ ਸਾਡੇ ਘਰ ਦਾ ਸ਼ਿੰਗਾਰ ਵਿਗਾੜ ਰਹੇ ਨੇ ਤਾਂ ਮੈਨੂੰ ਲੱਗਦਾ ਇਹ ਉਹਨਾਂ ਨਾਲ ਜ਼ਿਆਦਤੀ ਆ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਉਸੇ ਘਰ ਦੇ ਲਿਖ ਕੇ ਲਾਇਆ ਹੁੰਦਾ ਤੇ ਇਸ ਕਰਕੇ ਉਹਨਾਂ ਨੂੰ ਤਵੱਜੋ ਦੇਣ ਦੀ ਲੋੜ ਆ। ਇਸੇ ਤਰ੍ਹਾਂ ਹੀ ਇਹ ਕਹਿਣਾ ਵੀ ਸ਼ਹਿਰ ਦੀ ਦਿੱਖ ਵਿਗਾੜਤੀ, ਇਹ ਬਜਾਏ ਚੰਗਾ ਇਹ ਸੀ ਵੀ ਉਹਨਾਂ ਦੀ ਕਾਂਡ ਸ਼ਾਂਡ ਸਮੇਂ ਸਿਰ ਕੀਤੀ ਜਾਂਦੀ ਤੇ ਉਹਨਾਂ ਦਾ ਸਾਂਭ ਸੰਭਾਲ ਕੀਤੀ ਜਾਵੇ ਤਾਂ ਮੈਨੂੰ ਲੱਗਦਾ ਦਿੱਖ ਵਿਗੜਨ ਦੀ ਬਜਾਏ ਦਿੱਖ ਸੋਹਣੀ ਲੱਗਦੀ ਆ ਤੇ ਕੱਲ ਨੂੰ ਜਦੋਂ ਉਹਨਾਂ ਹੀ ਦਰਖਤਾਂ ਦੇ ਨਵੇਂ ਪੱਤੇ ਕੁੰਬਲਾਂ ਨਿਕਲਦੀਆਂ ਨੇ ਤਾਂ ਉਸ ਖੂਬਸੂਰਤ ਸ਼ਹਿਰ ਨੂੰ ਚਾਰ ਚੰਨ ਵੀ ਇਹਨਾਂ ਨੇ ਲਾਉਣੇ ਆ। ਜੀ ਤੁਹਾਡਾ
ਬਿੱਜਲ ਸਾਹਿਬ ਬਾਖੂਬੀ ਦੇ ਨਾਲ ਤੁਸੀਂ ਇਸ ਚੀਜ਼ ਨੂੰ ਬਿਆਨ ਕੀਤਾ। ਮੈਂ ਆਪ ਜਦੋਂ ਇਹ ਖਬਰ ਪੜ੍ਹੀ ਸੀ ਮੈਨੂੰ ਵੀ ਇਹੀ ਲੱਗਿਆ ਸੀ ਵੀ ਹੁਣ ਮੈਂ ਗਾਣਾ ਵੀ ਇੱਕ ਲਾਇਆ ਸੀ ਬਲਬੀਰ ਸੂਫੀ ਦਾ ਗਾਣਾ ਹੈ, ਵਕਤ ਭੱਜਾ ਜਾਂਦਾ ਹੈ ਫੜੀ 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 ਹੋਏ ਵਕਤ ਭੱਜਾ ਜਾਂਦਾ ਹੈ। ਵਕਤ ਨੇ ਭੱਜਿਆ ਜਾਣਾ, ਵਕਤ ਨੇ ਰੁਕਣਾ ਨਹੀਂ ਹੈਗਾ, ਕਿਸੇ ਰੋਕਿਆ ਨਹੀਂ ਰੁਕਦਾ, ਇਹ ਆਉਣਾ ਹੈ ਸਮਾਂ। ਪਰ ਜੇ ਕਹਿ ਦਈਏ ਜੇ ਉਹ ਸਮਾਂ ਆ ਹੀ ਗਿਆ ਜਿਵੇਂ ਕਿ ਤੁਸੀਂ ਦੱਸਿਆ, ਜਦੋਂ ਪੱਤੇ ਨਿਕਲਦੇ ਨੇ ਉਹਨਾਂ ਪੱਤਿਆਂ ਦੇ ਜਦੋਂ ਹਵਾ ਚੱਲਦੀ ਹੈ ਜਦੋਂ ਪੱਤੇ ਥੋੜੇ ਥੋੜੇ ਛੋਟੇ ਛੋਟੇ ਹੁੰਦੇ ਨੇ ਫਿਰ ਹਵਾ ਦੇ ਨਾਲ ਇੱਕ ਤਰੰਨਮ ਬਣਾਉਂਦੇ ਸੰਗੀਤ ਪੈਦਾ ਕਰਦੇ ਨੇ। ਉਹ ਸੰਗੀਤ ਨੂੰ ਜੇ ਕੋਈ ਰਾਈਟਰ ਉੱਥੇ ਲੰਘਦਾ ਕੋਈ ਲੇਖਕ ਸੁਣ ਲਵੇ ਉਹ ਆਪਣੀ ਕਵਿਤਾ ਦਾ ਆਪਣੇ ਗੀਤ ਦਾ ਇੱਕ ਹਿੱਸਾ ਬਣਾ ਲੈਂਦਾ। ਇਸੇ ਤਰੀਕੇ ਦੇ ਨਾਲ ਜਦੋਂ ਸੁੱਕੇ ਪੱਤੇ ਜਦੋਂ ਦਰਖਤਾਂ ਦੇ ਉੱਤੋਂ ਝੜਦੇ ਨੇ ਜੇ ਉਦੋਂ ਕੋਈ ਜਿਹੜਾ ਕਿ ਆ ਵਧੀਆ ਲੇਖਕ ਉੱਥੇ ਨੂੰ ਲੰਘਦਾ ਹੋਊਗਾ ਉਹ ਦਰਖਤ ਨੂੰ ਦੇਖ ਕੇ ਪੱਤਿਆਂ ਨੂੰ ਦੇਖ ਕੇ ਵੀ ਆਪਣੀ ਕਿਸੇ ਕਵਿਤਾ ਦਾ ਆਪਣੇ ਕਿਸੇ ਕਹਾਣੀ ਦਾ ਉਹਨੂੰ ਹਿੱਸਾ ਬਣਾ ਸਕਦਾ। ਪਰ ਇੱਕ ਖਬਰ ਲਾਉਣ ਵਾਲੇ ਨੇ ਖਬਰ ਲਾ ਦਿੱਤੀ ਹੈ ਵੀ ਸੁੱਕੇ ਪੱਤਿਆਂ ਨੇ ਸੋਹਣੇ ਸ਼ਹਿਰ ਦੀ ਤਸਵੀਰ ਵਿਗਾੜ ਦਿੱਤੀ। ਭਾਈ ਇੱਕ ਗੱਲ ਜ਼ਰੂਰ ਪੁੱਛਾਂਗੇ, ਜਦੋਂ ਉਹ ਪੱਤਿਆਂ ਦੀ ਉਮਰ ਦੇ ਵਿੱਚ ਤੂੰ ਚਲਾ ਗਿਆ ਫਿਰ ਤੇਰੇ ਘਰ ਦੀ ਤਸਵੀਰ ਨਾ ਵਿਗੜ ਜਾਵੇ? ਮੈਨੂੰ ਤਾਂ ਇਸ ਚੀਜ਼ ਦਾ ਡਰ ਹੈ ਕਿਉਂਕਿ ਤੂੰ ਅੱਜ ਇਹ ਗੱਲ ਲਿਖੀ ਜ਼ਰੂਰ ਹੈ ਆਪਣੇ ਢੰਗ ਦੇ ਨਾਲ, ਪਰ ਇਹ ਸਮਾਂ ਤੇਰੇ ਤੇ ਵੀ ਆਉਣਾ, ਪੱਤਿਆਂ ਵਾਂਗੂ ਝੜਨਾ ਵੀ ਤਾਂ ਏ। ਅਸੀਂ ਇਹ ਦੁਆ ਕਰਾਂਗੇ ਰੱਬ ਦੇ ਅੱਗੇ ਵੀ ਤੈਨੂੰ ਓਦਾਂ ਰੋਲਣਾ ਨਾ ਪਵੇ ਉਹ ਬਿਊਟੀਫੁਲ ਸ਼ਹਿਰ ਦੇ ਵਿੱਚ, ਤੈਨੂੰ ਸੰਭਾਲਿਆ ਜਾਵੇ, ਤੈਨੂੰ ਸਹੀ ਜਗ੍ਹਾ ਦੇ ਉੱਤੇ ਤੈਨੂੰ ਰੱਖਿਆ ਜਾਵੇ, ਬਾਅਦ ਚ ਇਕੱਠਾ ਕਰਕੇ ਸ਼ਹਿਰ ਦੀ ਵੀ ਜਿਹੜੀ ਸੁੰਦਰਤਾ ਉਹ ਵੀ ਬਰਕਰਾਰ ਰਹੇ, ਪਰ ਉਹ ਤਾਂ ਹੀ ਰਹੂਗੀ ਜੇ ਤੈਨੂੰ ਸੰਭਾਲਿਆ ਜਾਊਗਾ। ਇੱਕ ਬਜ਼ੁਰਗ ਇੱਕ ਪੱਤਿਆਂ ਵਰਗੇ ਹੁੰਦੇ ਨੇ ਮਾਂ ਬਾਪ ਜਿਹੜੇ ਸਾਡੇ ਹੁੰਦੇ ਨੇ, ਸੋ ਉਹਨਾਂ ਨੂੰ ਸੰਭਾਲਣਾ ਉਹ ਪੱਤਿਆਂ ਨੂੰ ਸੰਭਾਲਣਾ ਇੱਕੋ ਹੀ ਬਰਾਬਰ ਹੈ, ਤਾਂ ਹੀ ਗੱਲ ਬਣੂਗੀ। ਖੈਰ ਕੋਸ਼ਿਸ਼ ਕਰਾਂਗੇ ਸ਼ਾਇਦ ਉਸ ਰਾਈਟਰ ਦੇ ਕੋਲ ਇਹ ਖਬਰ ਪਹੁੰਚੇ, ਮੈਨੂੰ ਵੀ ਚੰਗੀ ਲੱਗੂ। ਜੀ ਗਿੱਲ ਸਾਹਿਬ, ਹਾਂ ਬਿਲਕੁਲ, ਹਰ ਤਰ੍ਹਾਂ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਬਚਪਨ ਚ ਵੀ ਛੋਟੇ ਬਾਲਕਾਂ ਨੂੰ ਬੱਚਿਆਂ ਨੂੰ ਵੀ ਜ਼ਿਆਦਾ ਤਵੱਜੋ ਦੀ ਲੋੜ ਹੁੰਦੀ ਆ, ਉਹ ਤਾਂ ਚੜ੍ਹਦੀ ਜਵਾਨੀ ਵੇਲੇ ਵੀ ਜੇ ਸਿਰ ਤੇ ਕੁੰਡਾ ਨਾ ਹੋਵੇ ਤਾਂ ਉਹ ਵੀ ਕਈ ਵਾਰੀ ਮਤਲਬ ਉੱਠੇ ਰਾਹ ਪੈ ਜਾਂਦੀ ਆ ਤੇ ਕਈ ਵਾਰੀ ਉਹਦੇ ਨਤੀਜੇ ਵੀ ਮਾੜੇ ਨਿਕਲਦੇ ਨੇ। ਸੋ ਇਸ ਕਰਕੇ ਤਵੱਜੋ ਤਾਂ ਹਰ ਪਾਸੇ ਦੇਣ ਦੀ ਲੋੜ ਹੁੰਦੀ ਹੋਈ ਆ, ਤੇ ਇਹ ਵੀ ਗੱਲ ਠੀਕ ਹੈ ਤੇ ਉਸ ਖੂਬਸੂਰਤ ਸ਼ਹਿਰ ਨੂੰ ਹੋਰ ਤਵੱਜੋ ਵੀ ਉੱਥੇ ਆ ਕੇ ਇੰਨੇ ਮੁਲਾਜ਼ਮ ਰੱਖੇ ਨੇ ਜਿਹੜੇ ਉਹਨਾਂ ਨੂੰ ਇੰਨੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ ਉਹਨਾਂ ਦੀ ਇਹ ਜ਼ਿੰਮੇਵਾਰੀ ਆ। ਬਲਕਿ ਮੈਨੂੰ ਤਾਂ ਸਗੋਂ ਐਂ ਲੱਗਿਆ ਵੀ ਜਦੋਂ ਉਹ ਪੱਤੇ ਥੱਲੇ ਖਿਲਰੇ ਪਏ ਸੀ ਤੇ ਉਹ ਇਕੱਠੇ ਕੀਤੇ ਪਏ, ਮੈਨੂੰ ਤਾਂ ਉਹ ਵੀ ਸੋਹਣੇ ਲੱਗਦੇ ਸੀ। ਮੈਂ ਜਦੋਂ ਤਸਵੀਰ ਦੇਖੀ ਆ ਮੈਨੂੰ ਤਾਂ ਉਹ ਵੀ ਬੁਰੇ ਨਹੀਂ ਲੱਗੇ। ਨਹੀਂ ਇਕੱਠੇ ਤਾਂ ਆਏ ਲੱਗਦੇ ਸੀ ਜਿਵੇਂ ਬੁਢਾਪਾ ਇੱਕ ਹੁੰਦੇ ਨੀ ਰਹਾਇਸ਼ ਜੀ ਬਣਾਈ ਹੁੰਦੀ ਹੈ ਜਿੱਥੇ ਬਜ਼ੁਰਗ ਮਾਵਾਂ ਤੇ ਬਾਪ ਇਕੱਠੇ ਕੀਤੇ ਹੁੰਦੇ ਨੇ, ਭਾਈ ਥੋੜੇ ਰਹਿਣ ਦਾ ਇੰਤਜ਼ਾਮ ਕਰ ਦਿੱਤਾ ਗਿਆ, ਸ਼ਾਮ ਦੀ ਰੋਟੀ ਦੁਪਹਿਰ ਗੱਲਾਂ ਬਾਤਾਂ ਕਰਨ ਦਾ। ਹਾਂ ਉਹ ਵੀ ਗੱਲ ਤੁਹਾਡੀ ਸਹੀ ਹੈ ਬਿਲਕੁਲ, ਉਦਾਂ ਦੀ ਉਦਾਹਰਣਾਂ ਤਾਂ ਮਿਲਦੀਆਂ ਨੇ, ਦੇਖੋ ਕੁਦਰਤ ਦੇ ਵਿੱਚੋਂ ਉਦਾਹਰਣਾਂ ਮਿਲਦੀਆਂ ਨੇ ਆਪਣੀ ਜ਼ਿੰਦਗੀ ਦੀਆਂ, ਗਿੱਲ ਸਾਹਿਬ ਖਬਰਾਂ ਦੇ ਵਿੱਚ ਖਬਰ ਪਈ ਹੁੰਦੀ ਹੈ ਜੇ ਆਪਾਂ ਦੇਖੀਏ ਜਿਹੜੀ ਸਾਡੀ ਜ਼ਿੰਦਗੀ ਦੇ ਨਾਲ ਜੁੜੀ ਹੁੰਦੀ ਹੈ। ਸੋ ਇਸ ਗੱਲ ਦੀ ਚਰਚਾ ਆਪਾਂ ਨੇ ਕੀਤੀ ਅੱਜ, ਮੈਨੂੰ ਲੱਗਦਾ ਸਾਡੇ ਸਰੋਤਿਆਂ ਨੂੰ ਜ਼ਰੂਰ ਪਸੰਦ ਆਈ ਹੋਊਗੀ। ਗਿੱਲ ਸਾਹਿਬ ਇੱਕ ਬ੍ਰੇਕ ਲੈ ਲਈਏ, ਬ੍ਰੇਕ ਤੋਂ ਮਗਰੋਂ ਫਿਰ ਚੱਲਦੇ ਹਾਂ ਅੱਗੇ ਮੰਗੋ ਉਹਨਾਂ ਮੁੱਦਿਆਂ ਵੱਲ। ਜੀ ਉਹ ਕਾਲੇ ਕੀ ਕਰਦਾ ਕੱਲ ਨੂੰ ਬੱਚਿਆਂ ਨੂੰ ਘੁਮਾ ਲਈਏ? ਬਈ ਉਹੀ ਟਰੱਕ ਦੀ ਰਿਪੇਅਰ, ਜਿੰਨੇ ਕਮਾਉਣੇ ਆ ਓਨੇ ਹੀ ਲੱਗ ਜਾਂਦੇ ਆ। ਉਹ ਬਾਹਲੇ ਚੱਕਰਾਂ ਚ ਪਿਆ ਫਿਰਦਾ, ਤੂੰ ਪਿਛਲੇ ਹਫਤੇ ਵੀ ਸਰਵਿਸ ਕਰਾਈ ਜਾਂਦਾ ਸੀ। ਜਿੰਨੇ ਗੇੜੇ ਓਨੀ ਵਾਰ ਰਿਪੇਅਰ, ਮੈਨੂੰ ਤਾਂ ਕੁਛ ਵੀ ਸਮਝ ਨਹੀਂ ਲੱਗਦੀ। ਮੇਰੀ ਮਨ ਤੂੰ ਅਕਾਲ ਟਰੱਕ ਐਂਡ ਟ੍ਰੇਲਰ ਵਾਲੇ ਕੋਲ ਜਾ, ਨਾਲੇ ਰੇਟ ਵਾਜਬ ਲਾਉਂਦੇ ਨੇ ਨਾਲੇ ਤਸੱਲੀ ਬਖਸ਼ ਕੰਮ ਕਰਦੇ ਨੇ, ਤੈਨੂੰ ਬਾਰ ਬਾਰ ਗੇੜੇ ਮਾਰਨ ਦੀ ਲੋੜ ਨੀ ਪੈਣੀ। ਫੇਰ ਤਾਂ ਬਈ ਮੈਂ ਹੁਣ ਹੀ ਜਾਣਾ ਹੈ ਤੇ ਮੇਰਾ ਵੀ ਕੱਲ ਦਾ ਪੱਕਾ ਰੱਖ। ਅਕਾਲ ਟਰੱਕ ਐਂਡ ਟ੍ਰੇਲਰ ਸੈਂਟਰ ਵਿਨੀਪੈਗ ਕੈਨੇਡਾ, ਜਿਹੜੇ ਹਰ ਤਰ੍ਹਾਂ ਦੀ ਮੇਜਰ ਤੇ ਮਾਈਨਰ ਟਰੱਕ ਐਂਡ ਟ੍ਰੇਲਰ ਰਿਪੇਅਰ ਕਰਦੇ ਹੈ, DOT ਸੇਫਟੀ ਇੰਸਪੈਕਸ਼ਨ ਕਰਦੇ ਹੈ। ਇਹ ਹਰ ਤਰ੍ਹਾਂ ਦੀ ਬ੍ਰੇਕਾਂ ਦੇ ਕੰਮ ਤੋਂ ਲੈ ਕੇ ਸਸਪੈਂਸ਼ਨ, ਟਾਇਰ ਇੰਸਟਾਲੇਸ਼ਨ, ਇਲੈਕਟ੍ਰਿਕ ਐਂਡ ਡਾਇਗਨੋਸ, ਰੀਬਿਲਡ, ਟਰਾਂਸਮਿਸ਼ਨ, ਡਿਫਰੈਂਸ਼ੀਅਲ ਤੇ ਕਲੱਚ ਜੋ
ਸਟਾਪਸ, ਆਇਲ ਚੇਂਜ, ਹਰ ਇੱਕ ਕੰਮ ਬੜੀ ਤਸੱਲੀ ਨਾਲ ਕਰਦੇ ਹੈ ਜੀ। ਇਹ MPI ਅਪਰੂਵਡ ਨੇ ਔਰ ਹਾਂ ਇਹ ਸੀਜ਼ਨਲ ਸਰਵਿਸਿਜ਼ ਵੀ ਪ੍ਰੋਵਾਈਡ ਕਰਦੇ ਹੈ। 24 ਘੰਟੇ 7 ਦਿਨ ਦੀ ਸਰਵਿਸਿਜ਼ ਲਈ ਤੇ ਵਧੇਰੇ ਜਾਣਕਾਰੀ ਲਈ ਕਾਲ ਕਰੋ 204-569-2000 ਜਾਂ ਫਿਰ ਕਾਲ ਕਰੋ 204-770-0460। 82 ਰੀਨਲ ਡਰਾਈਵ ਵਿਨੀਪੈਗ ਮਿਨੀਟੋਬਾ, ਜੋ ਕਿ ਹੈ ਰੂਟ ਨੰਬਰ 90 ਤੇ ਫਾਰਮਰ ਦੇ ਬਿਲਕੁਲ ਕਾਰਨਰ ਤੇ। ਇੱਥੇ ਟਰੱਕ ਵਾਸ਼ਿੰਗ ਤੇ ਪਾਰਕਿੰਗ ਸਪੋਟ ਵੀ ਅਵੇਲੇਬਲ ਹੈ। ਰੇਡੀਓ ਚੈਨ ਪਰਦੇਸੀ ਦਾ ਨਾਮ ਲੈਣ ਤੇ ਸਪੈਸ਼ਲ ਡਿਸਕਾਊਂਟ ਵੀ ਪਾਓ। ਗੱਲ ਸਾਹਿਬ, ਆਪਾਂ ਹੁਣੇ ਗੱਲ ਕਰਕੇ ਹਟੇ ਆ, ਸ਼ੁਰੂ ਚ ਆਪਾਂ ਨੇ ਗੱਲ ਕੀਤੀ ਕਿ ਛਾਪੇ ਪੈਣੇ ਸ਼ੁਰੂ ਹੋ ਗਏ, ਵੀ ਕੋਸ਼ਿਸ਼ ਕਰੋ ਹਾਜ਼ਰੀ ਲਾਇਆ ਕਰੀਏ। ਆ ਮੈਨੂੰ ਪਤਾ ਲੱਗਿਆ ਜੀ, ਇੱਕ ਵਿਧਾਇਕਾਂ ਨੇ ਇਕੱਠੇ ਹੋ ਕੇ ਬੇਨਤੀ ਕਰੀ ਹੈ, ਪਤਾ ਨੀ ਕਿਹਦੇ ਕੋਲ ਕਰੀ ਹੈ, ਕਹਿੰਦੇ ਮੁਨਸ਼ੀ ਤੋਂ ਲੈ ਕੇ ਥਾਣੇ ਦਾ ਮੁਖੀ ਹੈ ਜਿਹੜਾ, ਉਹਦੇ ਤੱਕ ਸਾਰਾ ਸਟਾਫ ਬਦਲਣ ਦੀ ਭਗਵੰਤ ਮਾਨ ਕੋਲ ਮੰਗ ਰੱਖੀ ਹੈ। ਕਹਿੰਦੇ ਸਾਰਾ ਹੀ ਚੱਕਰੇ ਚੱਕ ਦਿਓ ਫੱਟੇ, ਕੋਈ ਨਾ ਰਹਿਣਾ ਚਾਹੀਦਾ। ਐ ਵੀ ਕੰਮ ਹੋਇਆ ਕਰੂਗਾ, ਹੁਣ ਕਿਤੇ ਆਪਣੀ ਨਾ ਵਾਰੀ ਆ ਜੇ। ਕੱਲ ਤੁਹਾਡਾ ਜੀ ਜਿਹੜੇ ਸਾਡਾ ਹਲਕਾ, ਕਿਉਂਕਿ ਅਸੀਂ ਥੋੜੇ ਜਿਹੇ ਤੇਰਵੇ ਜੇ ਵਿਚ ਹਲਕੇ ਚ ਰਹਿੰਦੇ ਆ, ਇਹ ਜਿਹੜਾ ਰਾਏਕੋਟ ਹਲਕਾ, ਨਾ ਤਾਂ ਇਹ ਲੁਧਿਆਣੇ ਚ ਆਉਂਦਾ, ਨਾ ਸੰਗਰੂਰ। ਜਿਲ੍ਹਾ ਸਾਡਾ ਲੁਧਿਆਣਾ, ਜਿਲ੍ਹਾ ਸਾਡਾ ਲੁਧਿਆਣਾ, ਕਦੇ ਸਾਨੂੰ ਧੱਕ ਕੇ ਸਰੂਰ ਚ ਵਾੜ ਦਿੰਦੇ ਨੇ, ਕਦੇ ਸਾਨੂੰ ਧੱਕ ਕੇ ਰੋਪੜ ਚ ਵਾੜ ਦਿੰਦੇ ਨੇ, ਕਦੇ ਸਾਨੂੰ ਧੱਕ ਕੇ ਫਤਿਹਗੜ੍ਹ ਚ ਨਹੀਂ, ਹੁਣ ਅਸੀਂ ਫਤਿਹਗੜ੍ਹ ਚ ਇਸ ਵੇਲੇ ਅਸੀਂ ਲੋਕ ਸਭਾ ਹਲਕਾ ਫਤਿਹਗੜ੍ਹ ਚ। ਓਕੇ, ਤੇ ਕੱਲ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ, ਉਹ ਕੱਲ ਚੰਡੀਗੜ੍ਹ ਚ ਪ੍ਰਧਾਨ ਮੁੱਖ ਮੰਤਰੀ ਦੀ ਰਿਹਾਇਸ਼ ਤੇ ਮਿਲੇ ਤੇ ਉਹਨਾਂ ਨੇ ਭਗਵੰਤ ਮਾਨ ਨਾਲ ਮੀਟਿੰਗ ਕੀਤੀ ਹੈ। ਤੇ ਮੀਟਿੰਗ ਕਰਕੇ ਉਹਨਾਂ ਨੇ ਕਿਹਾ ਵੀ ਦੇਖੋ ਜੀ, ਮਹੀਨਾ ਹੋ ਗਿਆ ਸਰਕਾਰ ਬਣੀ ਨੂੰ ਤੇ ਸਾਡੀ ਤਾਂ ਕੋਈ ਸੁਣਦਾ ਹੀ ਨੀ ਹੈ, ਸਾਨੂੰ ਤਾਂ ਕੋਈ ਬੇਰਾ ਬੱਟੇ ਨੀ ਪੁੱਛਦਾ। ਉਹ ਕਹਿੰਦੇ ਵੀ ਉਹੀ ਥਾਣਿਆਂ ਚ ਮੁਨਸ਼ੀ ਨੇ, ਉਹੀ ਸਿਪਾਹੀ ਨੇ, ਉਹੀ SHO ਨੇ, ਉਹੀ ਥਾਣੇਦਾਰ ਨੇ, ਹਾਂ ਸਾਨੂੰ ਗਿਆਨ ਨੂੰ ਸਤਿ ਸ੍ਰੀ ਅਕਾਲ ਜ਼ਰੂਰ ਬੁਲਾਉਂਦੇ ਆ, ਪਰ ਕੰਮ ਤਾਂ ਉਹ ਪੁਰਾਣਿਆਂ ਦੇ ਕਹੇ ਤੋਂ ਕਰਦੇ ਨੇ, ਸਾਡੀ ਬੁਕਤ ਹੈ ਨੀ। ਇਸ ਕਰਕੇ ਉਹਨਾਂ ਨੇ ਕਿਹਾ ਵੀ ਭਾਈ ਥਾਣੇ ਦੇ ਮੁਨਸ਼ੀ ਤੋਂ ਲੈ ਕੇ SHO ਤੱਕ ਇਹ ਸਾਰਾ ਲੁੰਗਲਾੜਾ ਜਿਹੜਾ ਇਹਨੂੰ ਬਦਲ ਦੋ, ਤਾਂ ਕਿਤੇ ਮਾੜਾ ਮੋਟਾ ਸੂਟ ਆਊ ਕੰਮ, ਨਹੀਂ ਤਾਂ ਕੋਈ ਸੰਭਾਵਨਾ ਨੀ ਹੈ ਬਦਲਾਅ ਵਾਲੀ। ਜਦਕਿ ਜੇ ਦੇਖੀਏ ਇਹਨਾਂ ਵਿਧਾਇਕਾਂ ਦੇ ਕੰਮ ਕਾਰ ਵੱਲ ਵੀ ਜੇ ਨਿਗਾਹ ਮਾਰ ਲਈਏ ਤਾਂ ਤਵਾੜਾ ਜੀ ਫਰਕ ਤਾਂ ਇਹਨਾਂ ਦੇ ਵੀ ਕੋਈ ਨੀ ਪਿਆ। ਲੁਧਿਆਣੇ ਜ਼ਿਲ੍ਹੇ ਦੇ ਜਿਹੜੇ 12-13 MLA ਨੇ, ਇੱਕ ਬੀਬੀ ਮਾਣੂਕਿਆਂ ਵਾਲੀ ਜਰੌਂ ਹਲਕੇ ਤੋਂ MLA, ਉਹਨੂੰ ਜੇ ਛੱਡ ਦਈਏ ਤਾਂ ਬਾਕੀ ਦੇ ਜਿੰਨੇ ਨੇ ਇਹ ਬਹੁਤੇ ਕਾਂਗਰਸ ਚੋਂ ਆਏ ਹੋਏ ਨੇ, ਤੇ ਇੱਕ ਦੋ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਸਾਰੀਆਂ ਪਾਰਟੀਆਂ ਦਾ ਸਵਾਦ ਦੇਖਿਆ ਹੋਇਆ, ਜਿਵੇਂ ਗਿਆਸਪੁਰਾ ਸਾਹਿਬ ਨੇ, ਮਨਵਿੰਦਰ ਸਿੰਘ ਗਿਆਸਪੁਰਾ ਜਿਹੜੇ, ਉਹ ਆਪਣੇ ਬੈਂਸਾਂ ਨਾਲ ਵੀ ਜਾਇਆ ਹੈ, ਜਦੋਂ ਉਹ ਬੈਂਸਾਂ ਦੀ ਪਾਰਟੀ ਸੀ, ਲੋਕ ਇਨਸਾਫ਼ ਪਾਰਟੀ ਚ। ਜੇ ਕਿਤੇ ਤੁਸੀਂ ਉਹਨਾਂ ਦਿਨਾਂ ਦੇ ਉਹਨਾਂ ਦੇ ਬਿਆਨ ਪੜ੍ਹ ਲਓ ਤਾਂ ਜਿੰਨੀ ਮਾੜੀ ਸ਼ਬਦਾਵਲੀ ਅਰਵਿੰਦ ਕੇਜਰੀਵਾਲ ਲਈ ਉਹਨੇ ਵਰਤੀ ਆ, ਉਨੀ ਤਾਂ ਸ਼ਾਇਦ ਕਿਸੇ ਨੇ ਵੀ ਨੀ ਵਰਤੀ ਹੈ। ਤੇ ਅੱਜ ਉਹ ਅਰਵਿੰਦ ਕੇਜਰੀਵਾਲ ਨੂੰ ਮਾਈ ਬਾਪ ਦੱਸ ਰਹੇ ਨੇ, ਤੇ ਇਹੀ ਹਾਲ ਬਾਕੀ ਵਿਧਾਇਕਾਂ ਦਾ, ਹਾਂ ਇਹੀ ਹਾਲ ਬਾਕੀਆਂ ਦਾ। ਤੇ ਜੇ ਉਹਨਾਂ ਦੀ ਕਾਰਗੁਜ਼ਾਰੀ ਨੂੰ ਦੇਖੀਏ, ਜਿਹੜੇ ਇਹ ਕਹਿੰਦੇ ਨੇ ਵੀ ਥਾਣਿਆਂ ਦੇ ਮੁਨਸ਼ੀ ਸਾਡੀ ਗੱਲ ਨੀ ਸੁਣਦੇ, ਜੇ ਉਹਨਾਂ ਨੂੰ ਦੇਖ ਲਈਏ ਤਾਂ ਉਹਨਾਂ ਨੇ ਵੀ ਤਾਂ ਕਰਿਆਨਾ ਯੂਨੀਅਨ ਤੋਂ ਲੈ ਕੇ ਦਵਾਈਆਂ ਵਾਲੇ ਕੈਮਿਸਟਾਂ ਦੀ ਯੂਨੀਅਨ ਤੋਂ ਲੈ ਕੇ ਤੇ ਜਿੰਨੀਆਂ ਯੂਨੀਅਨਾਂ ਨੇ ਟਰੱਕ ਯੂਨੀਅਨਾਂ ਤੱਕ ਉਹਨਾਂ ਲੋਕਾਂ ਨੂੰ ਪ੍ਰਧਾਨਗੀ ਦੇ ਅਹੁਦੇ ਦੇ ਦੇ ਕੇ ਨਵਾਜਿਆ, ਜਿਹਨਾਂ ਦੇ ਉੱਤੇ 25-25, 30-30 ਮੁਕੱਦਮੇ ਚੱਲਦੇ ਨੇ। ਕਿਆ ਬਾਤ, ਤੇ ਕਾਰਗੁਜ਼ਾਰੀ ਤਾਂ ਉਹਨਾਂ ਦੀ ਵੀ ਦੇਖਣ ਯੋਗ ਆ, ਜੇ ਉਹਦੇ ਤੇ ਵੀ ਨਿਗਾਹ ਮਾਰੀ ਜਾਵੇ ਤਾਂ ਕੀ ਭਗਵੰਤ ਮਾਨ ਨੂੰ ਉਹ ਨੀ ਦਿਖਾਈ ਦਿੰਦੇ, ਉਹ ਦਿਖਾਈ ਦੇਣੇ ਨੀ ਚਾਹੀਦੇ ਜਿਹਨਾਂ ਨੇ ਆਪ ਰੇਤ ਮਾਫੀਆ ਜਿੰਨੇ ਤਵਾੜਾ ਜੀ ਰੇਤ ਮਾਫੀਆ ਦੇ ਵਿੱਚ ਜੁਟੇ ਹੋਏ ਲੋਕ ਸੀ, ਜਿਹਨਾਂ ਨੇ ਰੱਜ ਕੇ ਅਕਾਲੀਆਂ ਦੇ ਸਮੇਂ ਚ ਲੁੱਟਿਆ,
ਤੇ ਰੱਜ ਕੇ ਕਾਂਗਰਸ ਦੇ ਸ਼ਾਸਨ ਦੇ ਵਿਚ ਲੁੱਟਿਆ। ਅੱਜ ਉਹਨਾਂ ਸਾਰਿਆਂ ਨੇ ਆਮ ਆਦਮੀ ਪਾਰਟੀ ਦੀ ਟੋਪੀ ਸਿਰ ਤੇ ਸਜਾਈ, ਅੱਜ ਉਹ ਸਾਰੇ ਆਮ ਆਦਮੀ ਪਾਰਟੀ ਚ। ਕਿਆ ਬਾਤ! ਤੇ ਬਿਲਕੁਲ ਉਹੀ ਹਾਲ ਜਿਹੜੇ ਕੱਲ ਤੱਕ ਸ਼ਰਾਬ ਦੇ ਸਮਗਲਰ ਜਿਨ੍ਹਾਂ ਨੇ ਚੰਡੀਗੜ੍ਹ ਤੇ ਹਰਿਆਣੇ ਦੀ ਸ਼ਰਾਬ ਢੋ ਢੋ ਕੇ ਪੰਜਾਬ ਨੂੰ ਕੰਗਾਲ ਕੀਤਾ, ਇੱਥੋਂ ਦੇ ਅਰਥਚਾਰੇ ਨੂੰ ਨੁਕਸਾਨ ਪਹੁੰਚਾਇਆ, ਅੱਜ ਉਹ ਸਾਰੇ ਦੇ ਸਾਰੇ ਆਮ ਆਦਮੀ ਪਾਰਟੀ ਚ ਨੇ। ਤੇ ਸਿਰਫ ਆਮ ਆਦਮੀ ਪਾਰਟੀ ਚ ਨੀ ਹੈਗੇ, ਉਹ ਆਮ ਆਦਮੀ ਪਾਰਟੀ ਦੇ ਵਿਚ ਜਿਹੜੇ ਉਹਨਾਂ ਦੇ ਸੁਹਿਰਦ ਵਰਕਰ ਨੇ ਜਿਹੜੇ ਪਿਛਲੇ 8-10 ਸਾਲ ਤੋਂ ਲਗਾਤਾਰ ਸੰਜੀਦਗੀ ਨਾਲ ਕੰਮ ਕਰਦੇ ਸੀ, ਉਹਨਾਂ ਨੂੰ ਲਤਾੜ ਕੇ ਅੱਜ ਉਹ ਮਲਾਈਦਾਰ ਅਹੁਦਿਆਂ ਦੇ ਉੱਤੇ ਬਹਿ ਗਏ ਨੇ ਜਾ ਕੇ। ਕੀ ਉਦੋਂ ਵਧਾਇਕਾਂ ਨੂੰ ਇਹਨਾਂ ਨੂੰ ਦਿਸਦਾ ਨੀ ਹੈ, ਜਾਂ ਕੀ ਭਗਵੰਤ ਮਾਨ ਨੂੰ ਇਹ ਨਹੀਂ ਦਿਸਦੇ? ਸੋ ਇਹਨਾਂ ਦੀਆਂ ਸ਼ਿਕਾਇਤਾਂ ਬੇਹੱਦ ਨੇ। ਇਵੇਂ ਉਹ ਜਿਹੜੀ ਬੀਬੀ ਡਾਕਟਰ ਆ ਜਿਹਨੂੰ ਮੰਤਰੀ ਵੀ ਬਣਾਇਆ ਗਿਆ, ਆਪਣੇ ਸਾਧੂ ਸਿੰਘ ਜਿਹੜੇ ਲੋਕ ਸਭਾ ਦੇ ਮੈਂਬਰ ਰਹੇ ਨੇ, ਉਹ ਉਹਨਾਂ ਦੀ ਬੇਟੀ ਆ ਉਹ, ਤੇ ਉਹਨੂੰ ਮੰਤਰੀ ਬਣਾਇਆ ਗਿਆ ਤੇ ਉਹ ਵੀ ਬਣ ਗਈ। ਅੱਛਾ! ਤੇ ਉਹ ਮੰਤਰੀ ਵੀ ਬਣ ਗਈ, ਬਲਜੀਤ ਕੌਰ ਮੰਤਰੀ ਵੀ ਬਣ ਗਈ। ਤੇ ਹੁਣ ਜਿਹੜੀ ਉਸ ਇਲਾਕੇ ਦੇ ਜਿਨ੍ਹਾਂ ਨੇ ਉਹਨੂੰ ਐਮ ਐਲ ਏ ਬਣਾਇਆ, ਜਿਨ੍ਹਾਂ ਨੇ ਉਹਦੀ ਖਾਤਰ ਵੋਟਾਂ ਮੰਗੀਆਂ, ਘਰ ਘਰ ਗਏ, ਆਪਣੀਆਂ ਜੇਬਾਂ ਚੋਂ ਪੈਸੇ ਖਰਚੇ, ਮੁਹਿੰਮ ਚਲਾਈ, ਅੱਜ ਉਹ ਬੀਬੀ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਤੇ ਸੁਣੀ ਉੱਥੇ ਵੀ ਉਹਨਾਂ ਰਵਾਇਤੀ ਪਾਰਟੀਆਂ ਦੇ ਲੀਡਰਾਂ ਦੀ ਉਹ ਜਾਂਦੀ ਆ, ਜਿਹੜੇ ਉਹਦੇ ਜਾ ਕੇ ਗੋਡੀ ਹੱਥ ਲਾਉਣ ਲੱਗ ਗਏ, ਤੇ ਉਹਨਾਂ ਨੇ ਫਿਰ ਅੱਕਿਆ ਹੋਇਆ ਨੇ ਉਹਦੇ ਦਰਾਂ ਮੂਹਰੇ ਧਰਨਾ ਮਾਰ ਲਿਆ। ਤੇ ਅੱਜ ਉਹਨਾਂ ਨੂੰ ਜਿਹੜਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੈ ਉਹ ਉਹਨਾਂ ਨੂੰ ਸਸਪੈਂਡ ਕਰ ਰਿਹਾ, ਜਿਵੇਂ ਉਹਨਾਂ ਨੂੰ ਪਹਿਲਾਂ ਤਨਖਾਹ ਲਾਈ ਹੁੰਦੀ ਆ, ਵੀ ਹੁਣ ਉਹਨਾਂ ਨੂੰ ਸਸਪੈਂਡ ਕਰਤਾ। ਮਤਲਬ ਜਿਹੜੀ ਆਹ ਵਰਤਾਰਾ ਆਮ ਆਦਮੀ ਪਾਰਟੀ ਚ ਸ਼ੁਰੂ ਹੋਇਆ, ਇਹ ਬੜਾ ਅਜੀਬ ਹੈ। ਇਹ ਇੱਕ ਥਾਂ ਤੇ ਨਹੀਂ, ਸਾਰੇ ਪੰਜਾਬ ਦੇ ਵਿੱਚ, ਹੋਰ ਤਾਂ ਹੋਰ ਛੱਡੋ, ਪੁਰਾਣਾ ਜੀ ਬੜੀ ਚਰਚਾ ਹੋਈ, ਜਿਵੇਂ ਜੇ ਕੱਲ ਨੂੰ ਮੈਂ ਕਹਿੰਦਾ ਮੈਂ ਵੀ ਕਿਤੇ ਉਹ ਬੀਬੀ ਨੂੰ ਬਣਾ ਦਿੰਦੇ ਨਾ, ਜਿਵੇਂ ਕਈ ਲੋਕਾਂ ਨੇ ਕਿਹਾ ਵੀ ਜਿਹੜੀ ਆਪਣੇ ਖਾਲੜਾ ਸਾਹਿਬ ਦੀ ਪਤਨੀ ਆ ਉਹ ਬੀਬੀ ਨੂੰ ਰਾਜ ਸਭਾ ਦੀ ਮੈਂਬਰ ਕਿਉਂ ਨੀ ਬਣਾਇਆ। ਤੇ ਇਵੇਂ ਹੀ ਇਸ ਤੋਂ ਪਹਿਲਾਂ ਇੱਕ ਬੜੀ ਚਰਚਾ ਹੁੰਦੀ ਸੀ ਵੀ ਜਿਹੜੇ ਖੁੱਡੀਆਂ ਸਾਹਿਬ ਉਹਨਾਂ ਦੀ ਮੌਤ ਹੋ ਗਈ ਸੀ, ਤੇ ਹੁਣ ਉਹਨਾਂ ਦਾ ਬੇਟਾ ਜਿਹੜਾ ਉਹ ਵੱਡੇ ਬਾਦਲ ਸਾਹਿਬ ਨੂੰ ਹਰਾ ਕੇ ਵਿਧਾਨ ਸਭਾ ਪਹੁੰਚਿਆ। ਚਰਚਾ ਤਾਂ ਉਸ ਪਰਿਵਾਰ ਦੀ ਵੀ ਬੜੀ ਕੀਤੀ ਜਾਂਦੀ ਆ ਵੀ ਬੜੀ ਕੁਰਬਾਨੀ ਹੈ ਜੀ ਉਹਨਾਂ ਦੀ, ਬੜੇ ਨੇਕ ਦਿਲ ਨੇ ਜੀ, ਬੜੇ ਸਾਊ ਨੇ, ਬੜੇ ਉਹ ਨੇ, ਪਰ ਦੋਸ਼ ਉਹਦੇ ਤੇ ਵੀ ਇਹ ਲੱਗ ਰਹੇ ਨੇ ਵੀ ਟਰੱਕ ਯੂਨੀਅਨ ਦਾ ਪ੍ਰਧਾਨ ਉਹਨਾਂ ਨੇ ਵੀ ਕੋਈ ਮਹਾਂਪੁਰਸ਼ ਹੀ ਬਣਾਤਾ, ਇਹਦੇ ਤੇ ਕਈ ਕਈ ਮੁਕੱਦਮੇ ਨੇ ਜੀ, ਤੇ ਦੋਸ਼ ਤਾਂ ਉਹਨਾਂ ਦੇ ਉੱਤੇ ਵੀ ਇਹੋ ਜਿਹੇ ਲੱਗ ਰਹੇ ਨੇ। ਮੈਂ ਕਹਿੰਦਾ ਜੇ ਕਿਤੇ ਬੀਬੀ ਖਾਲੜਾ ਨੂੰ ਬਣਾ ਦਿੰਦੇ ਸ਼ਾਇਦ ਆਲਾ ਦੁਆਲਾ ਉਹਦਾ ਵੀ ਇਹੋ ਜਿਹਾ ਹੀ ਆ, ਕੱਲ ਨੂੰ ਉਹਦੇ ਤੇ ਵੀ ਦੋਸ਼ ਲੱਗ ਜਾਂਦੇ। ਰਾਜਨੀਤੀ ਚ ਰਹਿ ਕੇ, ਹਾਂ ਰਾਜਨੀਤੀ ਚ ਰਹਿ ਕੇ ਜਦੋਂ ਤੁਹਾਡੇ ਹੱਥ ਚ ਤਾਕਤ ਆਉਂਦੀ ਆ ਤੁਹਾਡਾ ਜੀ, ਜੇ ਤੁਸੀਂ ਉਸ ਤਾਕਤ ਦੀ ਵਰਤੋਂ ਜਿਹੜੀ ਆ ਉਹ ਸੁਚੱਜੇ ਢੰਗ ਨਾਲ ਨਹੀਂ ਕਰਦੇ ਤਾਂ ਇੱਥੇ ਸਾਰਾ ਆਲਾ ਦੁਆਲਾ ਲਿਬੜਿਆ ਹੋਇਆ ਤੇ ਉਸ ਲਿਬੜੇ ਹੋਏ ਆਲਾ ਦੁਆਲੇ ਤੋਂ ਤੁਸੀਂ ਵੀ ਬਚ ਨਹੀਂ ਸਕਦੇ। ਆਮ ਆਦਮੀ ਪਾਰਟੀ ਚ ਅੱਜ ਨੇ 56 ਦੇ ਕਰੀਬ ਵਿਧਾਇਕ ਤਾਂ ਉਹ ਨੇ ਆਮ ਆਦਮੀ ਪਾਰਟੀ ਚ ਜਿਹੜੇ ਦੂਜੀਆਂ ਰਾਜਨੀਤਿਕ ਪਾਰਟੀਆਂ ਤੋਂ ਆਏ ਨੇ, ਖਾਸ ਤੌਰ ਤੇ ਅਕਾਲੀਆਂ ਚੋਂ ਜਾਂ ਕਾਂਗਰਸ ਚੋਂ ਆਏ ਨੇ, ਤੇ ਉਹ ਉਹਨਾਂ ਨੂੰ ਆਪਣੀ ਪੁਰਾਣੀ ਜਿਹੜੀ ਉਹ ਹੈ ਉਹ ਛੱਡ ਨਹੀਂ ਸਕਦੇ ਹੁੰਦੇ। ਉਹ ਫਿਰ ਬਾਰਿਸ਼ ਸ਼ਾਹ ਝੂਠਾ ਹੋ ਜਾਊਗਾ, ਬਾਰਿਸ਼ ਸ਼ਾਹ ਨਾਲ ਆਦਤਾਂ ਜਾਂਦੀਆਂ ਜੀ, ਚਾਹੇ ਕੱਟੀਆਂ ਪੋੜੀਆਂ ਪੋੜੀਆਂ ਜੀ, ਉਹਨਾਂ ਨੇ ਕਿਤੇ ਉਹ ਪੁਰਾਣਾ ਛੱਡਤਾ। ਹੁਣ ਆ ਜਿਹੜੇ ਲੁਧਿਆਣੇ ਵਾਲੇ ਜਿਹੜੇ ਲੁਧਿਆਣੇ ਸ਼ਹਿਰ ਦੇ ਵਿੱਚੋਂ ਜਿੱਤੇ ਨੇ, ਉਹਨਾਂ ਦੀ ਬੋਲਬਾਣੀ ਸੁੱਖ ਨਾਲ ਇੰਨੀ ਕੁ ਚੰਗੀ ਆ ਵੀ ਉਹ ਹਰੇਕ ਦੇ ਗਲ ਪੈਂਦੇ ਨੇ, ਤੇ ਗਾਲੀ ਗਲੋਚ ਤੱਕ ਹੁਣੇ ਉੱਤਰ ਆਏ ਨੇ ਜਿਹੜੇ ਇਹਨਾਂ ਦੇ ਵਿਧਾਇਕ ਨੇ, ਉਹ ਅਫਸਰਾਂ ਨਾਲ ਵੀ ਗੱਲ ਉਸੇ ਤਰੀਕੇ ਨਾਲ ਕਰਦੇ ਨੇ ਤੇ ਵਰਕਰਾਂ ਨਾਲ ਵੀ ਉਸੇ ਤਰੀਕੇ ਨਾਲ ਪੇਸ਼ ਆਉਂਦੇ ਨੇ, ਕਿਉਂਕਿ ਵਰਕਰ ਉਹਨਾਂ ਨੂੰ ਉਹੀ ਪੁਰਾਣੇ ਚੇਤੇ ਆਉਂਦੇ ਨੇ ਜਿਹੜੀ ਪਾਰਟੀ ਚੋਂ ਪਹਿਲਾਂ ਰਹਿ ਕੇ ਆਏ ਨੇ, ਹੁਣ ਉਹਨਾਂ ਦੀ ਫਿਰ ਤੂੰ ਤੀ ਬੋਲਦੀ ਆ। ਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਸੀ ਉਹਨਾਂ ਨੂੰ ਖੂੰਜੇ ਲਾਇਆ ਜਾ ਰਿਹਾ। ਸੋ ਇਹ ਪਾਰਟੀ ਦੇ ਅੰਦਰ ਵੀ ਕਾਫੀ ਕੁਛ ਜਿਹੜਾ ਉਹ ਵਿਗਾੜ ਆਇਆ ਹੋਇਆ ਵਾ, ਤੇ ਹੁਣ ਦੇਖਣਾ ਇਹ ਆ ਵੀ ਭਗਵੰਤ ਮਾਨ ਇਹ ਸਾਰੇ ਨੂੰ ਕਿਵੇਂ ਸਮੇਟੂਗਾ। ਤੇ ਕੱਲ ਜਿਹੜੀ ਮੀਟਿੰਗ ਹੋਈ ਆ ਉਹਦੇ ਚ ਪੈਲ ਤੋਂ ਵਿਧਾਇਕ ਮਨਵਿੰਦਰ ਗਿਆਸਪੁਰਾ, ਜੀਰੇ ਤੋਂ ਵਿਧਾਇਕ ਨਰੇਸ਼ ਕਟਾਰੀਆ, ਅਮਲੋਹ ਤੋਂ ਵਿਧਾਇਕ ਗੁਰਦੇਵ ਸਿੰਘ, ਗੈਰੀ ਬੜਿੰਗ
ਤੇ ਲਖਵੀਰ ਸਿੰਘ ਰਾਏ, ਜਸਵੰਤ ਸਿੰਘ ਗੱਜਣ ਮਾਜਰਾ ਸਣੇ ਹੋਰ ਵੀ ਕਈ ਵਿਧਾਇਕ ਪਹੁੰਚੇ ਹੋਏ ਸੀ ਜਿਹੜੇ ਇਸ ਹਲਕੇ ਤੋਂ ਬਾਹਰਲੇ ਵੀ ਨੇ, ਤੇ ਉਹਨਾਂ ਸਾਰਿਆਂ ਨੇ ਇਹ ਗੱਲ ਬਾਰ ਬਾਰ ਕਹੀ ਆ ਵੀ ਜਿਹੜੇ ਅਧਿਕਾਰੀ ਨੇ ਵੱਖ ਵੱਖ ਪੋਸਟਾਂ ਤੇ ਲੱਗੇ ਨੇ, ਭਾਵੇਂ ਭਗਵੰਤ ਮਾਨ ਵੱਡੇ ਵੱਡੇ ਇਸ਼ਤਿਹਾਰ ਦੇ ਕੇ ਪ੍ਰਚਾਰ ਕਰਨ ਲੱਗਿਆ ਹੋਇਆ, ਤੇ ਗੁਜਰਾਤ ਦੇ ਅਖਬਾਰਾਂ ਚ ਗੁਜਰਾਤੀ ਅਖਬਾਰਾਂ ਚ ਇਸ਼ਤਿਹਾਰ ਛਪ ਰਹੇ ਨੇ ਪੰਜਾਬ ਸਰਕਾਰ ਦੇ ਵੀ ਪੰਜਾਬ ਚ ਭ੍ਰਿਸ਼ਟਾਚਾਰ ਖਤਮ ਹੋ ਗਿਆ। ਪਰ ਆਹ MLA ਉੱਥੇ ਚੀਕਾਂ ਮਾਰ ਕੇ ਆਏ ਨੇ ਕੱਲ ਵੀ ਭ੍ਰਿਸ਼ਟਾਚਾਰ ਕਿੱਥੇ ਖਤਮ ਹੋਇਆ ਜੀ, ਜਿਹੜੀ ਅਫਸਰਸ਼ਾਹੀ ਆ ਉਹ ਤਾਂ ਉਸੇ ਤਰ੍ਹਾਂ ਹੀ ਲੁੱਟਣ ਚ ਲੱਗੀ ਹੋਈ ਆ, ਉੱਥੇ ਤਾਂ ਕੋਈ ਥੱਲੇ ਫਰਕ ਨੀ ਪਿਆ ਹੈ, ਉੱਥੇ ਤਾਂ ਸਭ ਕੁਛ ਉਹੀ ਆ, ਬਸ ਸਿਰਫ ਵਿਚੋਲਿਆਂ ਦਾ ਫਰਕ ਪੈ ਗਿਆ ਤੇ ਝੱਗੀਆਂ ਦਾ ਰੰਗ ਬਦਲ ਗਿਆ। ਬਸ ਫਰਕ ਸਿਰਫ ਇੰਨਾ ਨਾ ਜਿਵੇਂ ਜਦੋਂ ਅਕਾਲੀਆਂ ਦੀ ਸਰਕਾਰ ਹੁੰਦੀ ਆ ਉਦੋਂ ਨੀਲੀਆਂ ਤੇ ਕੇਸਰੀ ਪੱਗਾਂ ਵਾਲੇ ਥਾਣਿਆਂ ਚ ਤੁਹਾਨੂੰ ਆਮ ਦਿਖਾਈ ਦੇਣਗੇ ਤੇ ਸੋਹਣੀ ਝੱਗੀ ਪਾ ਕੇ ਉੱਥੋਂ ਦੀ ਜੈਕਟ ਪਾ ਕੇ ਜਾਂਦੇ ਨੇ, ਤੇ ਜਦੋਂ ਕਾਂਗਰਸ ਦਾ ਸਰਕਾਰ ਹੁੰਦੀ ਆ ਉਦੋਂ ਚਿੱਟੇ ਕੁੜਤਿਆਂ ਪਜਾਮਿਆਂ ਵਾਲੇ ਤੇ ਚਿੱਟੀਆਂ ਜੈਕਟਾਂ ਵਾਲੇ ਤੇ ਕਈ ਚਿੱਟੀਆਂ ਪੱਗਾਂ ਵੀ ਬੰਨ ਲੈਂਦੇ ਨੇ ਤੇ ਉਹ ਜਾ ਕੇ ਥਾਣਿਆਂ ਚ ਵਿਚੋਲਗਿਰੀ ਕਰਦੇ ਨੇ, ਫਰਕ ਕੋਈ ਨੀ ਹੈ। ਸਵਾਲ ਤਾਂ ਟਵਾੜਾ ਜੀ ਇਹ ਆ, ਜੇ ਇਹ ਜਿਹੜਾ ਆਹ ਵਿਚੋਲਗਿਰੀ ਦਾ ਸਿਸਟਮ ਹੈ ਜੇ ਇਹਦੀ ਬਜਾਏ ਇਹ ਬੰਦ ਕਰ ਦੇਣ ਬਈ ਕੋਈ ਬੰਦਾ ਅਰਜੀ ਦੇਣ ਜਾਂਦਾ ਤੇ ਉਹਦੀ ਅਰਜੀ ਦੇ ਉੱਤੇ ਆਪਣੇ ਆਪ ਕੰਮ ਕਿਉਂ ਨੀ ਹੁੰਦਾ? ਤੇ ਜਿਹੜੇ ਲੋਕੀ ਮੈਂ ਹੁਣ ਆਮ ਆਦਮੀ ਪਾਰਟੀ ਦੇ ਕਈ ਵਰਕਰ ਕਈ ਮਿਲਦੇ ਨੇ ਜੀ ਸਾਡਾ ਕੰਮ ਨੀ ਕਰਦਾ ਜੀ ਥਾਣੇਦਾਰ, ਉਹ ਮੈਂ ਕਿਹਾ ਵੀ ਤੁਹਾਡਾ ਕੰਮ ਕਾਹਤੋਂ ਕਰੇ ਉਹ, ਉਹਨੂੰ ਤਨਖਾਹ ਤੁਸੀਂ ਤਾਂ ਨੀ ਦਿੰਦੇ ਹੈ, ਤਨਖਾਹ ਤਾਂ ਉਹਨੂੰ ਸਰਕਾਰ ਦਿੰਦੀ ਆ, ਜੇ ਸਰਕਾਰ ਉਹਨੂੰ ਤਨਖਾਹ ਦਿੰਦੀ ਆ ਤਾਂ ਉਹਦਾ ਫਰਜ਼ ਹੈ ਉਹ ਲੋਕਾਂ ਦਾ ਕੰਮ ਕਰੇ, ਨਾ ਕਿ ਤੁਹਾਡਾ ਜਾਂ ਸਾਡਾ। ਉਹ ਵਿਅਕਤੀਗਤ ਨੀ ਹੈ, ਇਹ ਨੀ ਹੈ ਵੀ ਹੁਣ ਸਿਰਫ ਆਮ ਆਦਮੀ ਪਾਰਟੀ ਦੇ ਕੰਮ ਹੋਣਗੇ, ਅਕਾਲੀਆਂ ਤੇ ਕਾਂਗਰਸੀਆਂ ਦੇ ਕੰਮ ਨੀ ਹੋਣੇ ਜਾਂ ਦੂਜੀਆਂ ਪਾਰਟੀਆਂ ਦੇ ਲੋਕਾਂ ਦੇ ਕੰਮ ਨੀ ਹੋਣੇ, ਐ ਨੀ ਹੈ। ਜੇ ਤੁਸੀਂ ਬਦਲਾਅ ਦੀ ਸੱਚੀ ਮੁੱਚੀ ਗੱਲ ਕਰਦੇ ਹੋ ਤਾਂ ਇੱਕ ਸਿਸਟਮ ਐਸਾ ਬਣਾਓ, ਜੇ ਫਰਕ ਸਿਰਫ ਇੰਨਾ ਹੀ ਪੈਣਾ ਵਾ ਬਈ ਅੱਗੇ ਕਾਂਗਰਸੀ ਵਿਧਾਇਕ ਆਪਦੇ ਘਰੇ 9 ਵਜੇ ਦਰਬਾਰ ਲਾ ਲੈਂਦਾ ਸੀਗਾ ਤੇ ਮੇਰੇ ਵਰਗਾ ਜਾ ਕੇ ਹੱਥ ਜੋੜ ਕੇ ਖੜਦਾ ਸੀ MLA ਸਾਹਿਬ ਮੈਨੂੰ ਜੀ ਅੱਜ ਅਰਜੀ ਦਿੱਤੀ ਨੂੰ 15 ਦਿਨ ਹੋ ਗਏ ਮੇਰਾ ਮੀਟਰ ਨੀ ਲੱਗਿਆ, ਤੇ MLA ਸਾਹਿਬ ਫੋਨ ਚੱਕਦੇ ਨੇ SDO ਨੂੰ ਫੋਨ ਕਰਦੇ, SDO ਸਾਹਿਬ ਆ ਗਿੱਲ ਸਾਹਿਬ ਦਾ ਫੋਨ ਨੀ ਮੀਟਰ ਨੀ ਲੱਗਿਆ, ਉਹ ਕਹਿੰਦੇ ਜਨਾਬ ਅੱਜ ਹੀ ਲਾ ਦਿੰਦੇ ਆ ਤੇ 11 ਵਜੇ ਨੂੰ ਮੀਟਰ ਲੱਗ ਜਾਂਦਾ, ਤੇ ਉਹ ਬੰਦਾ ਖੁਸ਼ ਹੈ ਤੇ MLA ਨੇ ਮੇਰਾ ਮੀਟਰ ਲਵਾਤਾ। ਸਵਾਲ ਤਾਂ ਇਹ ਹੈ ਵੀ ਜੇ ਇੰਨੇ ਮੀਟਰ ਅੱਜ ਵੀ ਲੱਗਣੇ ਨੇ ਤਾਂ ਫਿਰ ਬਦਲਾਅ ਵਾਲੀ ਕਿਹੜੀ ਗੱਲ ਹੋਈ? ਚਾਹੀਦਾ ਤਾਂ ਇਹ ਸੀ ਬਈ ਇਹ ਦੇਖਿਆ ਜਾਵੇ ਜਾਂ ਜਿਹੜੇ ਉਹਨਾਂ ਦੇ ਵਿਧਾਇਕ ਨੇ ਜਾਂ ਜਿਹੜੇ ਉਹਨਾਂ ਦੇ ਮੰਤਰੀ ਨੇ ਉਹ ਇਹ ਦੇਖਣ ਵੀ ਅਰਜੀ ਆਈ ਨੂੰ ਅੱਜ ਕੈਦਨ ਹੋ ਗਏ, ਕਿੰਨਿਆਂ ਦੇ ਮੀਟਰ ਲੱਗ ਗਏ ਤੇ ਕਿੰਨਿਆਂ ਦੇ ਨਹੀਂ ਲੱਗੇ, ਇਹ ਦੇਖ ਕੇ ਨਹੀਂ ਵੀ ਅਕਾਲੀਆਂ ਦੇ ਲੱਗੇ ਜਾਂ ਕਾਂਗਰਸੀਆਂ ਦੇ ਲੱਗੇ, 6-5 ਜਿੰਨਾ ਸਮਾਂ ਮਿਥਿਆ ਵੀ ਜੇ ਜਿਵੇਂ ਬਿਜਲੀ ਬੋਰਡ ਕਹਿੰਦਾ ਵੀ ਤੁਸੀਂ ਅਰਜੀ ਦਿਓ 48 ਘੰਟੇ ਦੇ ਵਿੱਚ ਤੁਹਾਡੇ ਘਰ ਮੀਟਰ ਲੱਗ ਜਾਊਗਾ, ਤੇ ਜੇ 48 ਘੰਟੇ ਦੇ ਵਿੱਚ ਮੀਟਰ ਨਹੀਂ ਲੱਗਿਆ ਤਾਂ ਉਸ ਸਬ ਡਿਵੀਜ਼ਨ ਦਾ ਜਾਂ ਉਸ ਜਿਹੜਾ ਉਹ ਏਰੀਆ ਪੈਂਦਾ ਉੱਥੋਂ ਦਾ SDO ਤੇ ਉੱਥੋਂ ਦਾ ਜਿਹੜਾ ਰੈਵਨਿਊ ਅਫਸਰ ਆ ਜਿਹੜਾ RA ਜਿਹਨੂੰ ਕਹਿੰਦੇ ਨੇ ਉਹ ਦੋਨੋਂ ਸਸਪੈਂਡ ਹੋ ਕੇ ਘਰ ਨੂੰ ਕਿਉਂ ਨੀ ਜਾਂਦੇ? ਜੇ ਉਹ ਹੋ ਜਾਵੇ ਤਾਂ ਫਿਰ ਦੇਖੋ ਤੁਸੀਂ 48 ਘੰਟੇ ਤੇ ਛੱਡੋ, ਮੈਂ ਕਹਿੰਦਾ 24 ਘੰਟੇ ਚ ਮੀਟਰ ਲੱਗਣੇ ਸ਼ੁਰੂ ਹੋ ਜਾਣਗੇ। ਰੌਲਾ ਤਾਂ ਇਸ ਗੱਲ ਦਾ ਵੀ ਅਜੇ ਵੀ MLA ਸੋਚਦੇ ਨੇ ਵੀ ਮੇਰਾ ਫੋਨ ਜਾਣ ਤੋਂ ਬਾਅਦ ਮੀਟਰ ਲੱਗੇ ਤਾਂ ਲੱਗਦਾ ਉਹਨੂੰ ਵੀ ਕੰਮ ਹੋ ਰਿਹਾ ਜੀ। ਬਿਲਕੁਲ ਬਿਲਕੁਲ ਗੱਲ ਸਾਹਿਬ, ਮੈਂ ਇਹਦੇ ਨਾਲ ਇੱਕ ਗੱਲ ਹੋਰ ਵੀ ਜੋੜਨੀ ਚਾਹੁੰਦਾ, ਗੱਲ ਬਹੁਤ ਵਧੀਆ ਤੁਹਾਡੀ ਏ, ਵਿਦੇਸ਼ਾਂ ਦੇ ਵਿੱਚ ਵੀ ਸਾਰੇ ਭਾਰਤ ਦੇ ਵਿੱਚ ਵੀ ਸਾਰੀ ਦੁਨੀਆਂ ਦੇ ਉੱਤੇ ਇਹ ਵਿਸਾਖੀ ਲੋਕਾਂ ਨੇ ਬੜੀ ਹੁਮਾ ਕੇ ਮਨਾਈ ਹੈ। ਵਿਸਾਖੀ ਦਿਹਾੜੇ ਨੂੰ ਖਾਲਸਾ ਸਿਰਜਣਾ ਦੇ ਨਾਲ, ਖਾਲਸੇ ਦੇ ਜਨਮ ਦਿਹਾੜੇ ਦੇ ਨਾਲ ਮਨਾਉਣ ਦੀ ਕੋਸ਼ਿਸ਼ ਕੀਤੀ ਹੈ। ਕਈ ਗੁਰਦੁਆਰਿਆਂ 'ਚ ਰੌਲਾ ਪਿਆ, ਕਈ ਗਰਮ ਖਿਆਲੀ ਧੜਾ ਜਿਹੜਾ ਹੈਗਾ ਕਹਿੰਦਾ ਨਿਸ਼ਾਨ ਸਾਹਿਬ ਦੇ ਜਿਹੜੇ ਵਸਤਰ ਬਦਲਨੇ ਨੇ, ਅਖਰ ਜੀ ਉਹਨਾਂ ਦਾ ਰੰਗ ਜਿਹੜਾ ਕੇਸਰੀ ਨਹੀਂ, ਕੇਸਰੀ ਤਾਂ ਭਾਜਪਾ ਵਾਲਿਆਂ ਦਾ ਰੰਗ ਹੈ, ਇੱਥੇ ਜਿਹੜਾ ਉਹਨਾਂ ਦਾ ਪੀਲਾ ਰੰਗ ਥੋੜਾ ਜਿਹਾ, ਜਿਹੜਾ ਕਿ ਸਿਮਰਜੀਤ ਸਿੰਘ ਮਾਨ ਉਹਨਾਂ ਦੇ ਝੰਡੇ ਦਾ ਰੰਗ ਹੈ ਜਾਂ ਦੀਪ ਸਿੱਧੂ ਦੇ ਝੰਡੇ ਦਾ ਰੰਗ ਆ, ਉਹਨਾਂ ਦੀ ਪਾਰਟੀ ਦਾ ਜੋ ਉਹਨਾਂ ਨੇ ਬਣਾਈ ਜੋਰ ਕਰਿਆ ਉਹਦਾ ਰੰਗ, ਉਹਦੇ ਉੱਤੇ ਤੁਲੇ ਸੀ। ਅਸੀਂ ਕੋਸ਼ਿਸ਼ ਨਹੀਂ ਕਰਦੇ, ਅਸੀਂ ਇਹਨਾਂ ਬਹਿਣਾ ਚ ਬਹਿਣਾ ਨਹੀਂ ਚਾਹੁੰਦੇ, ਪਰ ਮੈਨੂੰ ਗੱਲ ਤਾਂ ਕਰਨੀ ਪਈ ਹੈ ਕਿ ਅੱਜ ਇਹ ਦੀਪ ਸਿੱਧੂ ਨੂੰ ਸ਼ਹੀਦ ਬਣਾ ਕੇ ਜਾਂ ਸਿਮਰਨਜੀਤ ਸਿੰਘ ਮਾਨ ਦੇ ਜਿਹੜੀ ਪਾਰਟੀ ਦੇ ਝੰਡੇ ਦੇ ਰੰਗ ਦੇ ਨਾਲ ਸਾਡੇ ਨਿਸ਼ਾਨ ਸਾਹਿਬ ਦੇ ਵਸਤਰਾਂ ਦਾ ਰੰਗ ਉਹਦੇ ਨਾਲ ਮੇਲਣਾ ਚਾਹੁੰਦੇ ਨੇ, ਇਹ ਭੁਲੇਖੇ ਚ ਪਾਉਣਾ ਚਾਹੁੰਦੇ ਨੇ ਸਿੱਖ ਕੌਮ ਨੂੰ। ਇੰਨੀ ਸਿੱਖ ਕੌਮ ਭੁਲੇਖੇ ਚ ਨਹੀਂ ਪੈਂਦੀ ਛੇਤੀ ਛੇਤੀ, ਕਿਉਂਕਿ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਆ ਕਈ ਗੁਰੂ ਘਰਾਂ ਦੇ ਵਿੱਚ, ਉੱਥੇ ਦੀਆਂ ਕਮੇਟੀਆਂ ਨੇ
ਇਹਨਾਂ ਦੀ ਗੱਲ ਨਹੀਂ ਮੰਨੀ ਗਲਤਾ ਤੁਹਾਡਾ ਜੀ ਜਿਹੜਾ ਸਿੱਖ ਧਰਮ ਆ ਮੈਂ ਵੈਸੇ ਚਾਹੁੰਦਾ ਨੀ ਹੁੰਦਾ ਕਦੇ ਵੀ ਇਹਨਾਂ ਮਾਮਲਿਆਂ ਤੇ ਗੱਲ ਕਰਨੀ ਪਰ ਕਿਉਂਕਿ ਚਲੋ ਤੁਸੀਂ ਛੇੜੀ ਹੈ ਮੈਂ ਥੋੜਾ ਜਿਹਾ ਯੋਗਦਾਨ ਪਾਉਣਾ ਚਾਹੁੰਦਾ ਉਹ ਇਹ ਵੀ ਜਿਹੜਾ ਕੁਛ ਜਥੇਬੰਦੀਆਂ ਜਿਹਨਾਂ ਦੇ ਵਿੱਚ ਦਲ ਖਾਲਸਾ ਵਿਸ਼ੇਸ਼ ਤੌਰ ਤੇ ਮੈਂ ਉਹਦਾ ਜ਼ਿਕਰ ਕਰੂੰਗਾ ਉਹਨਾਂ ਦਾ ਕਹਿਣਾ ਇਹ ਆ ਵੀ ਇਹ ਜਿਹੜਾ ਕੇਸਰੀ ਰੰਗ ਦਾ ਝੰਡਾ ਜਾਂ ਕੇਸਰੀ ਰੰਗ ਜਿਹੜਾ ਲਿਆ ਕੇ ਬਾੜਿਆ ਉਹ ਉਹਨਾਂ ਦਾ ਦੋਸ਼ ਹੈ ਸਿੱਧਾ ਸਿੱਧਾ ਵੀ ਇਹ ਆਰ ਐਸ ਐਸ ਵਾਲਿਆਂ ਨੇ ਸਾਡੇ ਚ ਵਾੜਿਆ ਜਦਕਿ ਸਾਡੇ ਗੁਰੂਆਂ ਦੇ ਜਿਹੜੇ ਝੰਡੇ ਨੇ ਉਹਨਾਂ ਦਾ ਰੰਗ ਤਾਂ ਸੁਰਮਈ ਹੈ ਸੁਰਮਈ ਜਿਹੜੀ ਨੀਲੇ ਵਰਗਾ ਜਿਹੜਾ ਗਾੜਾ ਨੀਲਾ ਜਿਹਨੂੰ ਆਪਾਂ ਕਹਿ ਲਈਏ ਜਾਂ ਸੁਰਮਈ ਰੰਗ ਤੁਸੀਂ ਸਮਝਦੇ ਇੱਕ ਤਾਂ ਹਾਂ ਸੁਰਮਈ ਰੰਗ ਜਿਹੜਾ ਉਹਨਾਂ ਦਾ ਕਹਿਣਾ ਇਹ ਆ ਵੀ ਸਾਡੇ ਤਾਂ ਝੰਡੇ ਸੁਰਮਈ ਸੀਗੇ ਤੇ ਉਹ ਤਾਂ ਇੱਥੋਂ ਤੱਕ ਮੈਂ ਇੱਕ ਉਹਨਾਂ ਦੇ ਸੱਜਣ ਦਾ ਇੱਕ ਆਰਟੀਕਲ ਪੜ੍ਹਿਆ ਜਿਹੜਾ ਅਕਾਲ ਤਖ਼ਤ ਸਾਹਿਬ ਦੇ ਉੱਤੇ ਦੋ ਝੰਡੇ ਇਕੱਠੇ ਲੱਗੇ ਹੋਏ ਨੇ ਉਹ ਇੱਕ ਦੂਜੇ ਦੇ ਨਾਲ ਜੋੜੇ ਨੇ ਉਹਨਾਂ ਨੇ ਤਾਂ ਉਹਦੇ ਬਾਰੇ ਵੀ ਇਹ ਗੱਲ ਕਹੀ ਆ ਹਾਂ ਬਈ ਇਹ ਝੰਡਾ ਤਾਂ ਇੱਥੇ ਇੱਕੋ ਹੀ ਹੁੰਦਾ ਸੀ ਪਹਿਲਾਂ ਉਹ ਤਾਂ ਇੱਕ ਵਾਰ ਪੁਰਾਣੇ ਸਮੇਂ ਚ ਕਹਿੰਦੇ ਨੇਰੀ ਨੂਰੀ ਆਈ ਤੇ ਉਹ ਜਿਹੜਾ ਇੱਕ ਝੰਡਾ ਸੀਗਾ ਉਹ ਕਿਤੇ ਥੋੜਾ ਟੁੱਟ ਗਿਆ ਤੇ ਉਹਨੂੰ ਸਹਾਰਾ ਦੇਣ ਲਈ ਉਹਦੇ ਬਰਾਬਰ ਕਿਉਂਕਿ ਉਹ ਝੰਡਾ ਜਿਹੜਾ ਲਹਿਰਾਉਣ ਦਾ ਦਿਨ ਸੀ ਉਹ ਜਿਵੇਂ ਤੁਸੀਂ ਕਹਿੰਦੇ ਹੋ ਵੀ ਵਿਸਾਖੀ ਵਾਲੇ ਦਿਨ ਲਹਿਰਾਇਆ ਜਾਂਦਾ ਖਾਲਸੇ ਦਾ ਜਨਮ ਹਾਂ ਉੱਥੇ ਮੰਨ ਉਦੋਂ ਮੰਨਿਆ ਜਾਂਦਾ ਤੇ ਉਦੋਂ ਚੜਾਇਆ ਜਾਂਦਾ ਉਹ ਕਹਿੰਦੇ ਵੀ ਉਹਨਾਂ ਨੇ ਕਿਹਾ ਵੀ ਚਲੋ ਉਹ ਆਉਣ ਚ ਅਜੇ ਕੁਛ ਦਿਨ ਰਹਿੰਦੇ ਨੇ ਇਸ ਕਰਕੇ ਉਹਨਾਂ ਨੇ ਬਰਾਬਰ ਇੱਕ ਝੰਡਾ ਇੱਕ ਡੰਡਾ ਖੜਾ ਕਰਕੇ ਤੇ ਉਹਦੇ ਨਾਲ ਉਹਨੂੰ ਸਹਾਰਾ ਦੇਤਾ ਤੇ ਉਹਦੇ ਨਾਲ ਉਹਨੂੰ ਬੰਨਤਾ ਤੇ ਉਹ ਕਹਿੰਦੇ ਉਦੋਂ ਬਾਅਦ ਇਹ ਹੁਣ ਦੋ ਝੰਡਿਆਂ ਦਾ ਰਿਵਾਜ ਪਾਤਾ ਜਦਕਿ ਝੰਡਾ ਤਾਂ ਕਿਸੇ ਵੇਲੇ ਇੱਥੇ ਇੱਕੋ ਹੀ ਹੁੰਦਾ ਸੀਗਾ ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਡੇ ਇੱਥੇ ਮਤਲਬ ਧਿਆਨ ਮੰਗਦੀਆਂ ਨੇ ਤੇ ਉਹਦੇ ਉੱਤੇ ਸਮੇਂ ਸਮੇਂ ਦੇ ਉੱਤੇ ਬੜਾ ਕੁਛ ਕਿਹਾ ਗਿਆ ਬਲਕਿ ਮੈਂ ਤਾਂ ਹੋਰ ਕਹੂੰਗਾ ਟੋੜਾ ਜੀ ਹੁਣ ਜਿਵੇਂ ਜਿਹੜੇ ਸਾਡੇ ਨਿਸ਼ਾਨ ਸਾਹਿਬ ਨੇ ਉਹ ਆਮ ਤੌਰ ਤੇ ਲੋਹੇ ਦੇ ਸਟੀਲ ਦੇ ਜਾਂ ਧਾਤ ਦੇ ਬਣੇ ਹੋਏ ਨੇ ਤੇ ਜਿਹੜੇ ਪੁਰਾਣੇ ਜ਼ਮਾਨੇ ਚ ਹੁੰਦੇ ਸੀ ਜਿਵੇਂ ਮੈਂ ਉਹ ਜਿਹੜਾ ਤੁਹਾਨੂੰ ਦੱਸਿਆ ਨਾ ਮੈਂ ਦਲ ਖਾਲਸਾ ਦੇ ਇੱਕ ਆਗੂ ਦਾ ਉਹ ਆਰਟੀਕਲ ਮੈਂ ਪੜ੍ਹਿਆ ਜਿਹਦੇ ਚ ਉਹਨੇ ਕਿਹਾ ਵੀ ਉਹ ਬਾਂਸ ਦਾ ਉਦੋਂ ਬਾਂਸ ਦੇ ਝੰਡੇ ਉਹਦੇ ਉੱਤੇ ਲਾਏ ਜਾਂਦੇ ਸੀਗੇ ਕਿਉਂਕਿ ਉਹ ਸਟੀਲ ਦੇ ਝੰਡੇ ਆਹ ਪਾਈਪਾਂ ਵਗੈਰਾ ਨਹੀਂ ਹੁੰਦੀਆਂ ਹੋਣੀਆਂ ਜਦੋਂ ਖਾਲਸੇ ਦਾ ਉਹ ਸ਼ੁਰੂਆਤੀ ਦੌਰ ਦੇ ਵਿੱਚ ਉਦੋਂ ਸ਼ਾਇਦ ਇਹ ਪਾਈਪਾਂ ਨਾ ਹੁੰਦੀਆਂ ਹੋਣ ਤਾਂ ਉਦੋਂ ਬਾਂਸ ਦੇ ਉੱਤੇ ਝੰਡੇ ਲਾਏ ਜਾਂਦੇ ਸੀ ਤਾਂ ਉਹ ਬਾਂਸ ਆਮ ਤੌਰ ਤੇ ਆਪਾਂ ਜਾਣਦੇ ਹਾਂ ਵੀ ਬਾਂਸ ਦੇ ਉੱਤੇ ਸ਼ਿਲਤਾਂ ਉੱਠ ਖੜਦੀਆਂ ਨੇ ਜਦੋਂ ਸੁੱਕ ਜਾਂਦਾ ਉਹਦੇ ਉੱਤੇ ਸ਼ਿਲਤਾਂ ਉੱਠ ਜਾਂਦੀਆਂ ਨੇ ਤੇ ਉਹ ਸ਼ਿਲਤਾਂ ਤੋਂ ਬਚਣ ਲਈ ਉਹਦੇ ਉੱਤੇ ਕੱਪੜਾ ਚਾੜਿਆ ਜਾਂਦਾ ਤਾਂ ਕਿ ਉਹ ਹੱਥ ਚ ਨਾ ਲੱਗੇ ਤੁਹਾਡੇ ਕਿਉਂਕਿ ਜਦੋਂ ਉਹ ਝੰਡਾ ਲੈ ਕੇ ਘੋੜੇ ਦੇ ਉੱਤੇ ਤੁਰਦੇ ਨੇ ਤੇ ਉਹ ਹੱਥ ਚ ਫੜਿਆ ਹੁੰਦਾ ਝੰਡਾ ਤੇ ਉਹ ਬਾਂਸ ਦੀ ਸ਼ਿਲਤ ਨਾ ਲੱਗੇ ਇਸ ਕਰਕੇ ਉਹਦੇ ਉੱਤੇ ਕੱਪੜਾ ਚਾੜ ਲਿਆ ਜਾਂਦਾ ਪਰ ਹੁਣ ਤਾਂ ਜਿਹੜੇ ਸਟੀਲ ਦੇ ਲੋਹੇ ਦੇ ਜਾਂ ਉਹ ਬਣੇ ਹੋਏ ਨੇ ਉਹਨਾਂ ਦੇ ਉੱਤੇ ਤਾਂ ਉਹ ਰੰਗ ਕਰ ਦਿੰਦੇ ਨੇ ਸੋਹਣਾ ਤੇ ਉਹ ਸਗੋਂ ਉੱਤੇ ਜਦੋਂ ਕੱਪੜਾ ਚਾੜਦੇ ਨੇ ਉਹਦੇ ਨਾਲ ਤਾਂ ਉਲਟਾ ਉਹਨੂੰ ਜੰਗਾਲ ਲੱਗ ਜਾਂਦਾ ਕਿਉਂਕਿ ਉਹ ਗਿੱਲਾ ਹੋ ਕੇ ਨਾਲ ਚੁਬੜਿਆ ਰਹਿੰਦਾ ਉਹਦੇ ਤਾਂ ਉਲਟਾ ਸਗੋਂ ਜੰਗਾਲ ਲੱਗ ਜਾਂਦਾ ਸੋ ਇਹ ਜਿਹੜੀਆਂ ਗੱਲਾਂ ਨੇ ਇਹ ਮਤਲਬ ਹਾਲਾਂਕਿ ਸਿੱਖ ਧਰਮ ਨੂੰ ਤਾਂ ਵਿਗਿਆਨਕ ਸੋਚ ਵਾਲਾ ਜਾਂ ਵਿਗਿਆਨ ਨੂੰ ਪੜਾਇਆ ਹੋਇਆ ਜਿਹੜਾ ਸਭ ਤੋਂ ਲੇਟੈਸਟ ਕਹੀਏ ਜਿਹੜਾ ਨਵੇਂ ਯੁੱਗ ਦਾ ਧਰਮ ਹੈ ਸੋ ਉੱਥੇ ਜੇ ਕੋਈ ਗੱਲ ਨੂੰ ਬਦਲਣ ਦੀ ਲੋੜ ਹੁੰਦੀ ਹੈ ਤੇ ਉਹ ਬਦਲ ਲੈਣ ਚ ਕੋਈ ਹਰਜ ਨਹੀਂ ਹੁੰਦਾ ਹੈ ਪਰ ਅਜੇ ਵੀ ਅਸੀਂ ਉਹ ਕਈ ਐਸੀਆਂ ਰਵਾਇਤਾਂ ਦੇ ਨਾਂ ਦੇ ਉੱਤੇ ਐਸੇ ਪੁਰਾਣੇ ਉਹਨਾਂ ਗੱਲਾਂ ਨਾਲ ਜੁੜੇ ਹੋਏ ਆ ਤੇ ਜਿਹਨਾਂ ਦੀ ਸਮਝ ਮੈਨੂੰ ਤਾਂ ਅਜੇ ਤਾਈਂ ਆਈ ਨੀ ਗੀ ਜੀ ਕੱਲ ਟਵਾਣਾ ਜੀ ਇੱਕ ਸੱਜਣ ਨੇ ਫੇਸਬੁੱਕ ਦੇ ਉੱਤੇ ਦੋ ਲਾਈਨਾਂ ਲਿਖੀਆਂ ਮੈਂ ਉਹਦਾ ਜ਼ਿਕਰ ਵੀ ਕਰ ਹੀ ਲਿਆ ਉਹਨੇ ਕਿਹਾ ਵੀ ਜਿਹੜੀ ਜਿਹੜੀ ਕੌਮ ਗਿੱਦੜਾਂ ਤੋਂ ਸ਼ੇਰ ਬਣਾਈ ਸੀ ਕਹਿੰਦਾ ਅੱਜ ਉਹੀ ਸ਼ੇਰ ਮੁੜ ਕੇ ਬਾਜ ਉਡੀਕਦੇ ਨੇ ਓ ਅੱਛਾ ਇੱਕੋ ਲਾਈਨ ਸ਼ੇਰ ਆਪ ਲੜਨ ਦੀ ਕਹਿੰਦਾ ਉਹ ਸ਼ੇਰ ਆਪ ਲੜਨ ਦੀ ਬਜਾਏ ਹੁਣ ਗਾਣੇ ਗਾਉਂਦੇ ਆ ਬਾਜਾ ਮਾਰੇ ਆ ਬਾਜ ਨੂੰ ਭੇਜ ਮੁੜ ਕੇ ਕਿਆ ਬਾਤ ਹੈ ਕਿਆ ਬਾਤ ਹੈ ਜਦੋਂ ਉਹ ਬਾਜ ਫੇਰ ਉਡੀਕਦੇ ਨੇ ਤੇ ਉਹ ਸ਼ੇਰ ਕਾਹਦੇ ਨੇ ਬਣਾਏ ਸੀ ਜੀ ਬਿਲਕੁਲ ਬਿਲਕੁਲ ਗੱਲ ਤਾਂ ਤਕੜੀ ਹੈ ਇਹ ਚ ਕੋਈ ਸ਼ੱਕ ਗਿੱਲ ਸਾਹਿਬ ਦੇਖੋ ਸਾਡਾ ਅਸੀਂ ਜਾਣਾ ਨਹੀਂ ਚਾਹੁੰਦੇ ਇਧਰਲੇ ਰਸਤੇ ਨੂੰ
ਕਿਉਂਕਿ ਸਾਡਾ ਵਿਸ਼ਾ ਨਹੀਂ ਹੁੰਦਾ, ਨਾ ਅਸੀਂ ਇਸ ਲਾਈਨ ਵਾਲੇ ਬੰਦੇ ਹਾਂ। ਸਾਡੇ ਰੇਡੀਓ ਚੰਨ ਪ੍ਰਦੇਸ਼ ਦੀ ਟੀਮ ਚ ਕਾਫੀ ਸੋਹਣੇ ਸੁਹਿਰਦ ਬੰਦੇ ਹੈਗੇ ਨੇ, ਜਿਹੜੇ ਕਾਫੀ ਵਧੀਆ ਤਰੀਕੇ ਦੇ ਨਾਲ ਇਸ ਗੱਲ ਦੇ ਉੱਤੇ ਬਹਿਸ ਵੀ ਕਰ ਸਕਦੇ ਨੇ, ਹੁਣ ਨੌਲੇਜ ਵੀ ਆ, ਸਾਰੀ ਗੱਲ ਕਰ ਸਕਦੇ। ਪਤਾ ਨੀ ਮੇਰਾ ਤੇ ਤੁਹਾਡਾ ਸੁਭਾਅ ਕਿੱਦਾਂ ਦਾ, ਅਸੀਂ ਇਧਰਲੇ ਪਾਸੇ ਨੂੰ ਜਾਣਾ ਹੀ ਨਹੀਂ ਚਾਹੁੰਦੇ, ਧਾਰਮਿਕ ਗੱਲਾਂ ਭਾਵੇਂ ਨੌਲੇਜ ਹੋਵੇ ਵੀ ਹੁਣ ਗੱਲ ਪਤਾ ਕੀ ਗੱਲ ਇਹ ਆ, ਉਹ ਮੈਂ ਤਾਂ ਕਹਿੰਦਾ ਮੈਂ ਕਿਉਂ ਨੀ ਜਾਣਾ ਚਾਹੁੰਦਾ, ਮੈਂ ਇਸ ਕਰਕੇ ਨੀ ਜਾਣਾ ਚਾਹੁੰਦਾ, ਸਾਡੇ ਗੁਰੂ ਸਾਹਿਬਾਨ ਨੇ ਤਾਂ ਗੋਸ਼ਟੀਆਂ ਦਾ ਮੁੱਢ ਬੰਨਿਆ, ਉਹ ਤਾਂ ਇਹ ਕਹਿੰਦੇ ਨੇ ਵੀ ਵਿਚਾਰ ਚਰਚਾ ਹੋਣੀ ਚਾਹੀਦੀ ਤੇ ਉਹਦੇ ਵਿਚੋਂ ਚੰਗੇ ਵਿਚਾਰ ਉਭਰ ਕੇ ਸਾਹਮਣੇ ਆਉਣੇ ਚਾਹੀਦੇ, ਇਹ ਤਾਂ ਸਾਡੇ ਗੁਰੂ ਸਾਹਿਬਾਨ ਨੇ ਮੁੱਢ ਬੰਨਿਆ ਇਸ ਗੱਲ ਦਾ। ਉਹ ਗੁਰੂ ਨਾਨਕ ਦੇਵ ਜਿਹੜੀਆਂ ਉਦਾਸੀਆਂ ਦੀ ਗੱਲ ਅਸੀਂ ਕਰਦੇ ਹਾਂ ਵੀ ਉਹ ਚਾਰ ਉਦਾਸੀਆਂ ਜਿਹੜੀਆਂ ਉਹਨਾਂ ਨੇ ਕੀਤੀਆਂ ਨੇ, ਉਹ ਇੱਕ ਤੋਂ ਦੂਜੀ ਥਾਂ, ਦੂਜੀ ਤੋਂ ਤੀਜੀ ਥਾਂ ਪੈਦਲ ਹੀ ਤੁਰ ਕੇ ਲੰਬਾ ਲੰਬਾ ਸਫ਼ਰ ਕਰਕੇ ਉੱਥੇ ਜਿਹੜੇ ਵਿਦਵਾਨ ਲੋਕ ਸੀ ਦੂਜੇ ਧਰਮਾਂ ਦੇ ਉਹਨਾਂ ਦੇ ਨਾਲ ਜਾ ਕੇ ਬਹਿਸ ਵਿਵਸਥਾ ਕਰਕੇ ਉਹਨਾਂ ਦੇ ਨਾਲ ਚਰਚਾ ਕਰਦੇ ਸੀ। ਪਰ ਅੱਜ ਤੁਸੀਂ ਚਰਚਾ ਕਰਨ ਦਾ ਨਾਂ ਲਓ ਸਹੀ, ਜੇ ਉਹ ਗੰਡਾਸਾ ਲੈ ਕੇ ਤੁਹਾਡਾ ਗੱਲ ਨਾ ਲਾ ਦੇਣ ਤਾਂ ਕਿਰਪਾਨ ਤਿੱਖੀ ਕਰੀ ਬੈਠੇ ਨੇ, ਅੱਜ ਉਹ ਬਹਿਸ ਲਈ ਤਾਂ ਕੋਈ ਥਾਂ ਹੀ ਨੀ ਛੱਡੀ ਹੈ ਜਿਹੜੀ, ਮਤਲਬ ਗੋਸ਼ਟੀਆਂ ਦੀ ਤਾਂ ਹੁਣ ਗੱਲ ਮੁੱਕ ਗਈ, ਹੁਣ ਤਾਂ ਇੱਥੇ ਇੱਕੋ ਗੱਲ ਕਹਿੰਦੇ ਨੇ। ਅੱਗੇ ਸੀ ਸਾਡੇ ਗੁਰੂ ਸਾਹਿਬ ਕਹਿੰਦੇ ਸੀ ਕਿਛ ਸੁਣੀਏ ਕਿਛ ਕਹੀਏ, ਪਹਿਲਾਂ ਸੁਣਨ ਦੀ ਗੱਲ ਕਰਦੇ ਸੀ, ਕਹਿਣ ਦੀ ਗੱਲ ਬਾਅਦ ਚ ਕਰਦੇ ਸੀ, ਪਰ ਹੁਣ ਤਾਂ ਇੱਥੇ ਸਿਰਫ ਕਿਹਾ ਜਾਂਦਾ, ਕਹਿੰਦੇ ਤੁਸੀਂ ਸਿਰਫ ਸੁਣਨਾ ਹੈ, ਸਾਨੂੰ ਤਾਂ ਸਿਰਫ ਸੁਣਨ ਦਾ ਹੁਕਮ ਹੈ, ਇਸ ਕਰਕੇ ਅਸੀਂ ਤਾਂ ਭਾਈ ਸੁਣੀਓ ਜਾਂਦੇ ਹਾਂ, ਕੁਛ ਕਹਿਣਾ ਅਸੀਂ ਤਾਂ ਬੰਦ ਹੀ ਕਰਤਾ, ਕਿਉਂਕਿ ਸਿਆਣਿਆਂ ਨੇ ਐਵੇਂ ਨਹੀਂ ਕਿਹਾ ਬਈ ਮਜਬੂਰੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ। ਗੱਲ ਸਾਹਿਬ ਇੱਕ ਗੱਲ ਹੋਰ ਦੱਸਿਓ, ਮੇਰਾ ਇੱਕ ਮੇਰੇ ਇੱਥੇ ਵਿਚਾਰ ਨੇ, ਮੈਂ ਗਲਤ ਹੋ ਸਕਦਾ ਸਾਰੀਆਂ ਗੱਲਾਂ ਦੇ ਉੱਤੇ, ਪਤਾ ਨੀ ਕਿਉਂ ਤੁਸੀਂ ਮੂਵਮੈਂਟਾਂ ਦੀ ਦੇ ਜਿਹੜੀਆਂ ਚੱਲੀਆਂ ਨੇ ਪੁਰਾਣੇ ਸਮਿਆਂ ਦੇ ਵਿੱਚ ਆਜ਼ਾਦੀ ਤੋਂ ਮਗਰੋਂ, ਬਹੁਤ ਚੀਜ਼ਾਂ ਦੇ ਨਾਲ ਤੁਸੀਂ ਜਾਣਕਾਰੀ ਰੱਖਦੇ ਹੋ, ਥੋੜੀ ਮੋਟੀ ਮੈਨੂੰ ਵੀ ਹੈ। ਨੈਕਸਲਾਈਡ ਮੂਵਮੈਂਟ ਚੱਲੀ, ਕਮਿਊਨਿਜ਼ਮ ਚੱਲਿਆ, ਕਮਿਊਨਿਸਟ ਪਾਰਟੀ ਦੇ ਕਮਿਊਨਿਸਟ ਪਾਰਟੀ ਦੋ ਤਿੰਨ ਧਰਾਵਾਂ ਵੱਖਰੀਆਂ ਪਾਰਟੀਆਂ, ਵਿਚਾਰਧਾਰਾ ਇੱਕੋ ਹੀ ਸੀ। ਜਦੋਂ ਭਾਰਤ ਦੇ ਵਿੱਚ ਇਨਕਲਾਬ ਦੀ ਗੱਲ ਆਉਂਦੀ ਹੈ, ਇਨਕਲਾਬ ਦੀ ਗੱਲ ਆਉਂਦੀ ਉੱਥੇ ਫਿਰ ਉਹ ਕਮਿਊਨਿਸਟ ਵਿਚਾਰਧਾਰਾ ਦੇ ਤਹਿਤ ਜਾਂ ਮਾਓ ਦੀ ਵਿਚਾਰਾ ਦੇ ਤਹਿਤ ਉਹਨਾਂ ਨੇ ਧਰਮ ਨੂੰ ਇੱਕ ਪਾਸੇ ਛੱਡ ਕੇ ਇਨਕਲਾਬ ਲਿਆਉਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਦਿਨਾਂ ਦੇ ਵਿੱਚ ਕਹੀ ਸੀ ਵੀ ਜਿਹੜਾ ਧਰਮ ਹੈ ਅੜਿੱਕਾ ਹੈ ਇਨਕਲਾਬ ਦੇ ਵਿੱਚ, ਚਲੋ ਉਹਨਾਂ ਦੀ ਹੋਣੀ ਹੈ, ਆਪਾਂ ਉਹਦੇ ਪਾਸੇ ਨਹੀਂ ਜਾਂਦੇ। ਪਰ ਜੇ ਕਿਤੇ ਜਿਸ ਤਰੀਕੇ ਦੇ ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜੇ ਭਾਰਤ ਦੇ ਕਮਿਊਨਿਸਟ ਨੇ, ਮੈਂ ਕਹੂੰਗਾ ਭਾਵੇਂ ਕਿਸੇ ਜਗ੍ਹਾ ਦੇ ਵੀ ਹੋਣ, ਕਿਤੇ ਨਾ ਕਿਤੇ ਆ ਕੇ ਹੁਣ ਸਿੱਖ ਧਰਮ ਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਖਾਸ ਕਰਕੇ ਬਹੁਤ ਵਿਸ਼ਵਾਸ ਰੱਖਣ ਲੱਗ ਗਏ ਨੇ, ਪੱਕਾ ਅਸਲੀ ਬਦਲਾਅ ਜਿਹਨੂੰ ਬਦਲਾਅ ਕਹਿੰਦੇ ਆ, ਇਨਕਲਾਬ ਕਹਿੰਦੇ ਆ, ਉਹ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਵਿੱਚ ਸਾਰਾ ਕੁਛ ਪਿਆ, ਉਹਨੂੰ ਅਪਣਾ ਕੇ ਇੱਕ ਇਨਕਲਾਬ ਲਿਆਂਦਾ ਜਾ ਸਕਦਾ, ਇੱਕ ਬਦਲਾਅ ਲਿਆਂਦਾ ਜਾ ਸਕਦਾ ਮਨੁੱਖੀ ਜੀਵਨ ਦੇ ਵਿੱਚ ਹਰ ਚੀਜ਼ ਦੇ ਵਿੱਚ। ਜੇ ਕਿਤੇ ਅੱਜ ਤੋਂ 50-60 ਸਾਲ ਪਹਿਲਾਂ ਇਸ ਵਿਚਾਰਧਾਰਾ ਨੂੰ ਥੋੜਾ ਜਿਹਾ ਅਪਣਾ ਲਿਆ ਜਾਂਦਾ ਤਾਂ ਅੱਜ ਥੋੜਾ ਜਿਹਾ ਫਰਕ ਹੋਣਾ ਸੀ ਆਮ ਲੋਕਾਂ ਦੀ ਸੋਚ ਦੇ ਵਿੱਚ, ਜਾਂ ਆਪਾਂ ਇਹ ਕਹਿ ਦਈਏ ਬਦਲਾਅ ਹੋਣ ਨਹੀਂ ਕਾਫੀ ਚਿਰ ਪਹਿਲਾਂ ਆ ਜਾਣਾ ਚਾਹੀਦਾ ਸੀ। ਕਿਵੇਂ ਲੱਗਦਾ ਤੁਹਾਨੂੰ ਇਹਦੇ ਉੱਤੇ? ਥੋੜਾ ਜੀ ਕੱਟੜਵਾਦ ਜਿਹੜਾ ਥਾ, ਕੱਟੜਵਾਦ ਕੱਟੜਪੁਣਾ, ਉਹ ਚਾਹੇ ਕਿਸੇ ਵੀ ਵਿਚਾਰਧਾਰਾ ਦੇ ਵਿੱਚ ਆ ਜਾਵੇ ਉਹ ਹਮੇਸ਼ਾ ਨੁਕਸਾਨਦਾਇਕ ਹੁੰਦਾ, ਚਾਹੇ ਉਹ ਸਿੱਖ ਧਰਮ ਚ ਆ ਜਾਵੇ, ਚਾਹੇ ਉਹ ਕਮਿਊਨਿਸਟਾਂ ਚ ਆ ਜਾਵੇ, ਚਾਹੇ ਉਹ ਕਿਸੇ ਹੋਰ ਚ ਆ ਜਾਵੇ, ਜਦੋਂ ਵੀ ਤੁਸੀਂ ਕੱਟੜਵਾਦ ਵਾਲੀ ਗੱਲ ਕਰੋਗੇ ਤਾਂ ਉਦੋਂ ਫਿਰ ਤੁਸੀਂ ਬਾਕੀਆਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ, ਉਹਨਾਂ ਦਾ ਸਤਿਕਾਰ ਉਹਨਾਂ ਨਹੀਂ ਕਰਦੇ। ਜਿਵੇਂ ਅੱਜ ਸਾਡੇ ਦੇਸ਼ ਚ ਹਿੰਦੂ ਧਰਮ ਦਾ ਜਿਹੜਾ ਏਜੰਡਾ ਚੱਲ ਰਿਹਾ ਉਹ ਬਾਕੀ ਧਰਮਾਂ ਨੂੰ ਪੂੰਜੇ ਲਾ ਕੇ ਉਹਨਾਂ ਨੂੰ ਦੂਜੇ ਦਰਜੇ ਦੇ ਸ਼ਹਿਰੀ ਸਾਬਤ ਕਰਨ ਲੱਗੇ ਹੋਏ ਨੇ, ਤੇ ਰਾਮਨੌਮੀ ਤਾਂ ਅੱਗੇ ਵੀ ਹਰ ਸਾਲ ਮਨਾਈ ਜਾਂਦੀ ਆ, ਹਨੂਮਾਨ ਜਯੰਤੀ ਅੱਗੇ ਵੀ ਹਰ ਸਾਲ ਮਨਾਈ ਜਾਂਦੀ ਆ, ਪਰ ਆਹ ਜਿਹੜਾ ਚੰਦ ਦਿੱਲੀ ਚ ਚਾੜਿਆ ਤੇ ਜਿਹੜਾ ਕਰਨਾਟਕਾ ਦੇ ਵਿੱਚ ਜੋ ਕੁਛ ਹੋਇਆ, ਜਿਹੜਾ ਕੁਛ ਮੱਧ ਪ੍ਰਦੇਸ਼ ਚ ਹੋਇਆ, ਜਿਹੜਾ ਕੁਛ ਰਾਜਸਥਾਨ ਦੇ ਕਰੌਲੀ ਚ ਹੋਇਆ ਤੇ ਜਿਹੜਾ ਕੁਛ ਗੁਜਰਾਤ ਦੇ ਦੋ ਤਿੰਨ ਸ਼ਹਿਰਾਂ ਚ ਹੋਇਆ, ਇਹ ਤਾਂ ਕਦੇ ਨੀ ਸੀ ਹੋਇਆ, ਇਹ ਕੱਟੜਵਾਦ ਆ। ਅਸਲ ਚ ਹਿੰਦੂ ਧਰਮ ਦੇ ਵਿੱਚ ਵੀ ਕੱਟੜਵਾਦ ਲਈ ਕੋਈ ਥਾਂ ਨੀ ਸੀ ਤੇ ਅੱਜ ਉੱਥੇ ਵੀ ਕੱਟੜਵਾਦ ਆ ਗਿਆ, ਤੇ ਉਸੇ ਕੱਟੜਵਾਦ ਦਾ ਨਤੀਜਾ ਇਹ ਆ। ਇਵੇਂ ਜਿਹੜੀ ਕਮਿਊਨਿਸਟਾਂ ਦੀ ਵਿਚਾਰਧਾਰਾ ਸੀ ਉਹਦੇ ਚ ਵੀ ਜਿਹੜਾ ਇਹ ਮਤਲਬ ਰੱਬ ਨੂੰ ਨਾ ਮੰਨਣ ਦਾ ਜਿਹੜਾ ਕੱਟੜ ਵਿਸ਼ਵਾਸ ਹੈ ਉਸ ਗੱਲ ਨੇ, ਤੇ ਜਿਹੜੇ ਹੁਣ ਆਪਦੇ ਆਪ ਨੂੰ ਵੱਡੇ ਇਨਕਲਾਬੀ ਕਹਾਉਣ ਲੱਗੇ ਹੋਏ ਨੇ, ਜਿਹੜੇ
ਭਗਤ ਸਿੰਘ ਦੀ ਗੱਲ ਕਰਦੇ ਨੇ ਤਾਂ ਦੀਪ ਸਿੱਧੂ ਵਰਗੇ ਗੱਲ ਕਰਦੇ ਨੇ ਤਾਂ ਜੇ ਉਹ ਉਹ ਗੱਲ ਨਾਲ ਦਸ ਗਾਲਾਂ ਕਮਿਊਨਿਸਟਾਂ ਨੂੰ ਕੱਢਦੇ ਆ ਜਦਕਿ ਉਹ ਇਹ ਭੁੱਲ ਜਾਂਦੇ ਨੇ ਬਈ ਭਗਤ ਸਿੰਘ ਵੀ ਕਮਿਊਨਿਸਟ ਸੀ ਉਹਨੇ ਤਾਂ ਕਿਤਾਬ ਵੀ ਲਿਖੀ ਆ ਵੀ ਮੈਂ ਨਾਸਤਕ ਕਿਉਂ ਤਾਂ ਰੱਬ ਨੂੰ ਮੰਨਦਾ ਨੀ ਮੈਂ ਤਾਂ ਇੱਕ ਦਿਨ ਕਿਤੇ ਲਿਖ ਬੈਠਾ ਤੇ ਮੇਰੇ ਮਗਰ ਅਲੀ ਅਲੀ ਕਰਕੇ ਪੈ ਗਏ ਮੈਂ ਕਿਤੇ ਇੱਕ ਦਿਨ ਲਿਖਤਾ ਵੀ ਜੇ ਕਿਤੇ ਭਗਤ ਸਿੰਘ ਨੇ ਉਹ ਕਿਤਾਬ ਨਾ ਲਿਖੀ ਹੁੰਦੀ ਵੀ ਮੈਂ ਨਾਸਤਕ ਕਿਉਂ ਆ ਤਾਂ ਸ਼ਾਇਦ ਉਹਦੇ ਹੁਣ ਨੂੰ ਸੋਹਣੀ ਪੱਗ ਸਜਾ ਕੇ ਸ਼ਾਇਦ ਉਹਦੇ ਗਾਤਰਾ ਵੀ ਪਾਉਣ ਦੇ ਕਿਸੇ ਤਸਵੀਰ ਕਿਉਂਕਿ ਮੈਨੂੰ ਇੰਨਾ ਪਤਾ ਮੈਂ ਇਸ ਗੱਲ ਦਾ ਖੁਦ ਮਤਲਬ ਚਸ਼ਮੇ ਦੀ ਗਵਾਹ ਤਾਂ ਨਹੀਂ ਕਹਿ ਸਕਦਾ ਲੇਕਿਨ ਮੈਂ ਉਹਨਾਂ ਸਾਰੇ ਮਿੱਤਰਾਂ ਨੂੰ ਮਿਲਿਆ ਜਿਹਨਾਂ ਨੇ ਇਸ ਗੱਲ ਦੇ ਵਿੱਚ ਭੂਮਿਕਾ ਨਿਭਾਈ ਆ ਸਾਡੇ ਕੋਲੇ ਸਰਾਭਾ ਪਿੰਡ ਆ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜੱਦੀ ਪਿੰਡ ਆ ਤੇ ਮੇਰੇ ਦੋਸਤ ਵੀ ਨੇ ਪੱਤਰਕਾਰ ਨੇ ਅਜੀਤ ਦੇ ਜਸਵਿੰਦਰ ਗਰੇਵਾਲ ਉਹਨਾਂ ਦੇ ਪਿਤਾ ਜੀ ਮਾਸਟਰ ਸੁਰਜੀਤ ਸਿੰਘ ਗਰੇਵਾਲ ਉਹ ਸੀਗੇ ਉਹਨਾਂ ਨੂੰ ਗਿਆਨੀ ਜੀ ਵੀ ਕਹਿੰਦੇ ਸੀਗੇ ਤੇ ਮਾਸਟਰ ਜੀ ਵੀ ਕਹਿੰਦੇ ਸੀਗੇ ਤੇ ਉਹ ਪੱਗ ਡੇਲੀ ਬੰਨੀ ਸਾਰੀ ਉਮਰ ਗਾਤਰਾ ਵੀ ਪਾ ਕੇ ਰੱਖਿਆ ਪਰ ਸਾਰੀ ਉਮਰ ਗੌਰਮੈਂਟ ਟੀਚਰ ਯੂਨੀਅਨ ਦੇ ਲੀਡਰ ਵੀ ਰਹੇ ਉਹ ਜਣਦੀ ਵਿਚਾਰਧਾਰਾ ਕਾਮਰੇਡਾਂ ਦੀ ਨੂੰ ਮੰਨਦੇ ਰਹੇ ਤੇ ਉਹਨੂੰ ਗਾਤਰਾ ਵੀ ਪਾਇਆ ਹੋਇਆ ਸੀ ਤੇ ਗੁਰਭਜਨ ਗਿੱਲ ਨੂੰ ਤੁਸੀਂ ਸਾਰੇ ਜਾਣਦੇ ਹੋ ਆਪਣੇ ਵੀ ਕਈ ਵਾਰੀ ਪ੍ਰੋਗਰਾਮਾਂ ਦੇ ਵਿੱਚ ਉਹ ਬੋਲਦੇ ਨੇ ਆਉਂਦੇ ਨੇ ਖਾਸ ਤੌਰ ਤੇ ਮਾਨ ਸਾਹਿਬ ਉਹਨਾਂ ਨੂੰ ਅਕਸਰ ਆਪਣੇ ਪ੍ਰੋਗਰਾਮਾਂ ਦੇ ਵਿੱਚ ਬੁਲਾਉਂਦੇ ਰਹਿੰਦੇ ਨੇ ਤੇ ਉਹ ਉੱਗੇ ਸ਼ਾਇਰ ਨੇ ਨਾਮਵਰ ਤੇ ਸਾਡੇ ਮਿੱਤਰ ਵੀ ਨੇ ਬੜੇ ਪਿਆਰੇ ਮਿੱਤਰ ਨੇ ਉਹਨਾਂ ਦਾ ਬੇਟਾ ਸਾਡਾ DPRO ਆ ਪੁਨੀਤ ਗਿੱਲ ਤੇ ਉਹਨਾਂ ਨੇ ਮੈਨੂੰ ਦੱਸਿਆ ਆਪਣੇ ਪਹਿਲਾਂ ਸੁਰਜੀਤ ਸਿੰਘ ਉਹਨਾਂ ਦੇ ਵੀ ਕੋਲੇ ਜਾ ਕੇ ਮੈਂ ਬਹਿੰਦਾ ਰਿਹਾ ਉਹਨਾਂ ਦੀ ਬੜੀ ਨਿੱਘ ਮਾਣਿਆ ਉਹਨਾਂ ਦਾ ਉਹਨਾਂ ਦੀ ਬੁੱਕਣ ਦਾ ਕਿਉਂਕਿ ਉਹਨਾਂ ਦਾ ਬੇਟਾ ਪੱਤਰਕਾਰ ਸੀ ਤੇ ਮੈਂ ਵੀ ਉਹਨਾਂ ਦੇ ਘਰ ਜਾਂਦਾ ਹੁੰਦਾ ਸੀ ਅਕਸਰ ਤੇ ਮੈਨੂੰ ਬੜਾ ਪਿਆਰ ਵੀ ਕਰਦੇ ਸੀ ਤੇ ਉਹਨਾਂ ਨੇ ਦੱਸਿਆ ਵੀ ਜਦੋਂ ਭਗਤ ਜਿਹੜਾ ਕਰਤਾਰ ਸਿੰਘ ਸਰਾਭੇ ਦਾ ਬੁੱਤ ਲੱਗਿਆ ਤੇ ਜਿਹੜੀਆਂ ਆਹ ਤਸਵੀਰਾਂ ਅੱਜ ਕੱਲ੍ਹ ਕਰਤਾਰ ਸਿੰਘ ਸਰਾਭੇ ਦੀਆਂ ਪੱਗ ਵਾਲੀਆਂ ਜਿਹੜੀਆਂ ਤਸਵੀਰਾਂ ਨੇ ਇਹ ਜਦੋਂ ਆਈਆਂ ਮਾਰਕੀਟ ਦੇ ਵਿੱਚ ਤਾਂ ਉਹਨਾਂ ਨੇ ਮੈਨੂੰ ਆਪ ਦੱਸਿਆ ਵੀ ਇਹ ਤਸਵੀਰ ਅਸਲੀ ਤਸਵੀਰ ਨਹੀਂ ਹੈਗੀ ਅੱਛਾ ਜਿਹੜੀ ਪੱਗ ਵਾਲੀ ਤਸਵੀਰ ਦਿਖਾਈ ਜਿਹੜੀ ਇਸ ਵੇਲੇ ਪ੍ਰਚਲਿਤ ਆ ਜਿਹੜੀ ਕਰਤਾਰ ਸਿੰਘ ਸਰਾਭੇ ਦਾ ਬੁੱਤ ਵੀ ਲੱਗਿਆ ਹੋਇਆ ਸਰਾਭੇ ਪਿੰਡ ਦੇ ਵਿੱਚ ਤੇ ਲੁਧਿਆਣੇ ਵੀ ਬੁੱਤ ਲੱਗਿਆ ਹੋਇਆ ਉਹਨਾਂ ਦਾ ਉਹ ਜਿਹੜੀ ਬੁੱਤ ਦੇ ਉੱਤੇ ਬੰਨੀ ਹੋਈ ਪੱਗ ਹੈ ਉਹ ਅਸਲ ਚ ਅਸਲੀ ਤਸਵੀਰ ਨਹੀਂ ਹੈ ਜਿਹੜੀ ਅਸਲ ਤਸਵੀਰ ਇੱਕੋ ਇੱਕ ਉਹਨਾਂ ਦੀ ਮਿਲਦੀ ਆ ਕੈਮਰੇ ਨਾਲ ਖਿੱਚੀ ਹੋਈ ਉਹ ਦੇਸ਼ ਭਗਤ ਹਾਲ ਦੇ ਵਿੱਚ ਲੱਗੀ ਹੋਈ ਆ ਤੇ ਉਹ ਉਹਨਾਂ ਦੀ ਮੋਲੇ ਦੀ ਤਸਵੀਰ ਆ ਵਾਲ ਕੱਟੇ ਹੋਏ ਨੇ ਕਰਤਾਰ ਸਿੰਘ ਸਰਾਭੇ ਦੇ ਤੇ ਉਹ ਤਸਵੀਰ ਜਿਹੜੀ ਆ ਉਹ ਬਰਕਲੇ ਯੂਨੀਵਰਸਿਟੀ ਦੇ ਜਿਹੜਾ ਲਾਇਬ੍ਰੇਰੀ ਦਾ ਕਾਰਡ ਸੀਗਾ ਉਸ ਕਾਰਡ ਦੇ ਉੱਤੋਂ ਮਿਲੀ ਹੋਈ ਆ ਉਹ ਤਸਵੀਰ ਉਹ ਓਰਿਜਿਨਲ ਤਸਵੀਰ ਆ ਕੈਮਰੇ ਨਾਲ ਖਿੱਚੀ ਹੋਈ ਤਸਵੀਰ ਆ ਪਰ ਉਹ ਕਹਿੰਦੇ ਵੀ ਜਦੋਂ ਇੱਥੇ ਪਿੰਡ ਉਹ ਤਸਵੀਰ ਬਣਾਉਣੀ ਸੀ ਤਾਂ ਪਿੰਡ ਵਾਲਿਆਂ ਨੇ ਜਾ ਕੇ ਮਾਸਟਰ ਸੁਰਜੀਤ ਸਿੰਘ ਤੇ ਗੁਰਭਜਨ ਗਿੱਲ ਤੇ ਹੋਰ ਦੋ ਚਾਰ ਸੱਜਣ ਜਿਹੜੇ ਸੀ ਉਹ ਜਾਂਦੇ ਆ ਤੇ ਜਾ ਕੇ ਸੋਭਾ ਸਿੰਘ ਨੂੰ ਕਹਿੰਦੇ ਨੇ ਵੀ ਤਸਵੀਰ ਤਾਂ ਆਹ ਹੈ ਪਰ ਤੂੰ ਇਹਦੇ ਪੱਗ ਬੰਨ ਦੇ ਪੱਗ ਬੰਨ ਕੇ ਤਸਵੀਰ ਬਣਾ ਦੇ ਤੇ ਉਹ ਪੱਗ ਬੰਨੇ ਵਾਲੀ ਤਸਵੀਰ ਸੋਭਾ ਸਿੰਘ ਦੀ ਬਣਾਈ ਹੋਈ ਆ ਉਹ ਅਸਲੀ ਤਸਵੀਰ ਨਹੀਂ ਹੈ ਤੇ ਇਵੇਂ ਹੀ ਬੜਾ ਰੌਲਾ ਪੈਂਦਾ ਰਿਹਾ ਵੀ ਜਿਹੜੀ ਜਿਹੜੀ ਗੁਰੂ ਨਾਨਕ ਦੇਵ ਜੀ ਦੀ ਇੱਕ ਤਸਵੀਰ ਸਹਿਲੀ ਟੋਪੀ ਵਾਲੀ ਆ ਪਹਿਲਾਂ ਸੋਭਾ ਸਿੰਘ ਨੇ ਉਹ ਬਣਾਤੀ ਸੀ ਤੇ ਮੁੜ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੇ ਡੰਡਾ ਚੱਕ ਲਿਆ ਤੇ ਮੁੜ ਕੇ ਉਹ ਤੋਂ ਫਿਰ ਉਹਦੀ ਉਹ ਤਸਵੀਰ ਵਾਪਸ ਕਰਵਾਈ ਤੇ ਫਿਰ ਗੁਰੂ ਨਾਨਕ ਦੇਵ ਜੀ ਦੇ ਸਿਰ ਤੇ ਵੀ ਪੱਗ ਸਜਾ ਤੀ ਸੋ ਇਸ ਕਰਕੇ ਇਹ ਇਹੋ ਜਿਹਾ ਕੁਛ ਹੁੰਦਾ ਰਹਿੰਦਾ ਵਾ ਤੇ ਇਹ ਜਿਹੜੀ ਕੱਟੜਵਾਦ ਆ ਮੈਂ ਫਿਰ ਉਹੀ ਗੱਲ ਕਹਿੰਦਾ ਤੁਹਾਡਾ ਜੀ ਜਿਹੜਾ ਕੱਟੜਵਾਦ ਆ ਬੇਸਿਕਲੀ ਉਹ ਸਾਰੇ ਲਈ ਉਹ ਮਾੜਾ ਚਾਹੇ ਉਹ ਸਿੱਖ ਧਰਮ ਚ ਆ ਜਾਵੇ ਉੱਥੇ ਵੀ ਮਾੜਾ ਜੇ ਉਹ ਹਿੰਦੂ ਧਰਮ ਚ ਆ ਜਾਵੇ ਤੇ ਉੱਥੇ ਵੀ ਮਾੜਾ ਜੇ ਕਮਿਊਨਿਸਟਾਂ ਚ ਆ ਜਾਵੇ ਤੇ ਉੱਥੇ ਵੀ ਮਾੜਾ ਕਿਆ ਬਾਤ ਬਹੁਤ ਵਧੀਆ ਕਮਾਲ ਕੀਤੀ ਆ ਤੁਸੀਂ ਬਹੁਤ ਸੋਹਣੇ ਤਰੀਕੇ ਦੇ ਨਾਲ ਵਿਸ਼ੇ ਛੋਹਿਆ ਗਿੱਲ ਸਾਹਿਬ ਇੱਕ ਛੋਟੀ ਜਿਹੀ ਬ੍ਰੇਕ ਤੋਂ ਮਗਰੋਂ ਫਿਰ ਇੱਕ ਮੁੱਦਾ ਮੁੱਦੇ ਦੇ ਨਾਲ ਚੱਲਦੀਆਂ ਖਬਰਾਂ ਤੇ ਮੁੱਦਾ ਇਕੱਠੇ ਚੱਲੂਗਾ ਪਰ ਅਗਲੇ ਮੁੱਦੇ ਤੋਂ ਮਗਰੋਂ ਆਪਾਂ ਛੋਟੀ ਜਿਹੀ ਬ੍ਰੇਕ ਲਵਾਂਗੇ ਪਾ ਇਸ ਤੋਂ ਮਗਰੋਂ ਮਿਲਦੇ ਹਾਂ ਇੱਕ ਮਿੰਟ ਦੇ ਵਕਫੇ ਤੋਂ ਮਗਰੋਂ ਰੇਡੀਓ ਚੰਨ ਪਰਦੇਸੀ ਤੇ ਡੀਜੇ ਸੋਨੀ ਐਂਟਰਟੇਨਮੈਂਟ ਵਾਲੇ ਕਰਾ ਰਹੇ ਨੇ ਇੰਡੀਅਨ ਐਪਲਸ ਇੰਡੀਆਨਾ ਦੇ ਵਿੱਚ ਕਰਨ ਔਜਲਾ ਦਾ ਸ਼ੋਅ ਯਾਦ ਰੱਖਣਾ 14 ਮਈ ਵਧੇਰੀ ਜਾਣਕਾਰੀ ਲਈ ਕਾਲ ਕਰੋ ਦਰਸ਼ਨ ਬਸਰਾਓ 815-557-4999 ਡੀਜੇ ਸੋਨੀ 513-600-4447 ਜਾਂ ਫਿਰ ਜਸਪ੍ਰੀਤ ਗੋਲੇਵਾਲਾ ਜੀ ਨੂੰ 317-410-9173 ਗੱਲ ਸਾਹਿਬ ਅਗਲੀ ਗੱਲ ਕਰਨੀ ਗੱਲ ਲਖੀਮਪੁਰ ਖੀਰੀ ਕਾਂਡ ਦੀ ਹੈ
ਗ੍ਰਹਿ ਮੰਤਰੀ ਦੇ ਪੁੱਤਰ ਉਹਨਾਂ ਦੇ ਉੱਤੇ ਦੋਹਰੀ ਮਾਰ ਪੈਣ ਦੇ ਆਸਾਰ ਲੱਗ ਰਹੇ ਨੇ, ਕੀ ਕਹੋਗੇ ਇਹਦੇ ਬਾਰੇ? ਹਾਂ ਜੀ, ਪਰ ਮੈਨੂੰ ਲੱਗਦਾ ਆਪਣਾ ਫੋਨ ਵਿੱਚ ਕੱਟਿਆ ਜਾਣਾ, ਕਿਉਂਕਿ ਮਿੰਟ ਸਾਢੇ ਚਾਰ ਨਹੀਂ ਕੱਟੇ, ਗੱਲ ਨਿਬੜੀ ਏਦਾਂ ਕਰਦੇ, ਸਾਢੇ ਚਾਰ ਮਿੰਟ ਰਹੇ, ਇਸ ਗੱਲ ਨੂੰ ਅਸੀਂ ਮਗਰੋਂ ਲੈ ਲਾਂਗੇ, ਇਹ ਤੋਂ ਪਹਿਲਾਂ ਤੁਸੀਂ ਇੱਕ ਗੱਲ ਦੱਸ ਦਿਓ ਉਹਨੂੰ, ਰਾਏਬਰੇਲੀ ਚ ਦਸਵੀਂ ਦੇ ਵਿਦਿਆਰਥੀ ਨੂੰ ਉੱਚ ਜਾਤੀ ਦੇ ਲੋਕਾਂ ਨੇ ਪੈਰ ਚੱਟਣ ਲਈ ਮਜਬੂਰ ਕਰ ਦਿੱਤਾ। ਹਾਂ ਜੀ, ਇਹ ਕੱਲ ਦੀ ਬੜੀ ਭਿਆਨਕ ਔਰ ਬੜੀ ਦਰਦਨਾਕ ਖਬਰ ਹੈ। ਇਹ ਰਾਏਬਰੇਲੀ ਦੇ ਵਿੱਚ ਵਾਪਰੀ ਹੈ ਘਟਨਾ, ਉੱਥੇ ਦਸਵੀਂ ਜਮਾਤ ਦਾ ਇੱਕ ਵਿਦਿਆਰਥੀ, ਉਹਦੇ ਬਾਰੇ ਦੋ ਗੱਲਾਂ ਆ ਰਹੀਆਂ ਨੇ ਮੀਡੀਆ ਦੇ ਵਿੱਚ। ਇੱਕ ਤਾਂ ਇਹ ਬਈ ਉਹ ਜਿਹੜਾ ਬੱਚਾ ਸੀ ਉਹਨੇ ਜਿਹੜੇ ਆਪਦੇ ਕਲਾਸ ਦੇ ਵਿੱਚ ਸੀਨੀਅਰ ਸੀ ਜਾਂ ਸਕੂਲ ਦੇ ਵਿੱਚ ਸੀਨੀਅਰ ਸੀ, ਉਹਨਾਂ ਦੇ ਮੂਹਰੇ ਸਿਰ ਝੁਕਾਉਣ ਤੋਂ ਨਾ ਕੀਤੀ ਸੀ, ਤੇ ਦੂਸਰਾ ਉਹ ਬਿਨਾਂ ਬਾਪ ਦਾ ਬੱਚਾ, ਉਹਦੇ ਪਿਤਾ ਦੀ ਮੌਤ ਹੋਈ ਹੋਈ ਆ, ਤੇ ਉਹਦੀ ਮਾਂ ਲੋਕਾਂ ਦੇ ਘਰਾਂ ਚ ਕੰਮ ਕਾਰ ਕਰਕੇ, ਖੇਤਾਂ ਚ ਕੰਮ ਕਾਰ ਕਰਕੇ ਆਪਣੇ ਇਸ ਬੱਚੇ ਨੂੰ ਪੜ੍ਹਾਉਂਦੀ ਆ, ਤੇ ਉਹਦੀ ਮਾਂ ਨੇ ਪਿੰਡ ਦੇ ਇੱਕ ਜ਼ਿਮੀਂਦਾਰ ਦੇ ਖੇਤਾਂ ਚ ਕੰਮ ਕੀਤਾ, ਤੇ ਇਹ ਮੁੰਡੇ ਨੇ ਗੁਸਾਖੀ ਇਹ ਕੀਤੀ ਵੀ ਇਹ ਉਹਨਾਂ ਦੇ ਘਰ ਪੈਸੇ ਮੰਗਣ ਚਲਿਆ ਗਿਆ ਵੀ ਮੈਨੂੰ ਪੈਸੇ ਦੇ ਦੋ, ਮੇਰੀ ਮਾਂ ਤੁਹਾਡੇ ਘਰੇ ਦਿਹਾੜੀਆਂ ਲਾ ਕੇ ਗਈ ਆ ਤੁਹਾਡੇ ਖੇਤ ਚ, ਤੇ ਇਸ ਗੱਲ ਨੂੰ ਮੁੱਦਾ ਬਣਾ ਕੇ ਉਹ ਜਿਹੜੇ ਉਸ ਪਰਿਵਾਰ ਦਾ ਮੁੰਡਾ ਸੀ ਤੇ ਨਾਲ ਉਹਦੇ ਅੱਠ ਦੋਸਤ ਹੋਰ ਸੀ ਜਿਹੜੇ ਉਹਦੇ ਜ਼ਿਆਦਾਤਰ ਨਾਬਾਲਗ ਨੇ ਇਹਨਾਂ ਚ, ਕਿਉਂਕਿ ਇਹ ਦਸਵੀਂ ਦਾ ਬੱਚਾ ਵਾ, ਇਹ ਵੀ ਪੰਦਰਾਂ ਸਾਢੇ ਪੰਦਰਾਂ ਸਾਲ ਦਾ ਹੀ ਹੋਊਗਾ, ਤੇ ਉਹ ਵੀ ਇਸੇ ਉਮਰ ਦੇ ਹੋਣੇ, ਪੰਦਰਾਂ ਨੀ ਸੋਲਾਂ ਸਾਲ ਦੇ ਹੋਣਗੇ, ਸੋਲਾਂ ਨੀ ਸਤਾਰਾਂ ਸਾਲ ਦੇ ਹੋਣਗੇ, ਪਰ ਅਠਾਰਾਂ ਸਾਲ ਦੇ ਨੀ ਹੈਗੇ ਉਹ, ਤੇ ਨਾਬਾਲਗ ਨੇ। ਉਹਨਾਂ ਨੇ ਉਹਨੂੰ ਘੇਰ ਲਿਆ, ਘੇਰ ਕੇ ਟਵਾਣਾ ਜੀ ਉਹਨੂੰ ਇੰਨਾ ਕੁ ਕੁੱਟਿਆ, ਬੈਲਟਾਂ ਨਾਲ ਉਹਨੂੰ ਕੁੱਟਿਆ ਜਾ ਰਿਹਾ, ਔਰ ਵੀਡੀਓ ਵੀ ਖੁਦ ਹੀ ਬਣਾ ਲਈ ਆਪਦੇ ਗਲ ਚ, ਸਾਫਾ ਵੀ ਆਪ ਹੀ ਪਾ ਲਿਆ ਉਹਨਾਂ ਨੇ। ਹਾਂ, ਉਹਨਾਂ ਚੋਂ ਇੱਕ ਜਣੇ ਨੇ ਵੀਡੀਓ ਆਪ ਹੀ ਬਣਾ ਲਈ, ਤੇ ਉਹ ਵੀਡੀਓ ਬਣਾ ਲਈ, ਤੇ ਉਹ ਬਣਾਉਂਦੇ ਤਾਂ ਵੀਡੀਓ ਉਹਨੂੰ ਨੀਵਾਂ ਦਿਖਾਉਣ ਲਈ ਸੀ, ਤੇ ਉਹਨੂੰ ਕੁੱਟ ਰਹੇ ਨੇ, ਤੇ ਉਹ ਵਿਚਾਰਾ ਅੱਠ ਜਣਿਆਂ ਦੇ ਮੂਹਰੇ ਹੱਥ ਜੋੜੀ ਖੜਾ, ਕਦੇ ਕੰਨ ਫੜਦਾ, ਕਦੇ ਉਹਨੂੰ ਜ਼ਮੀਨ ਤੇ ਬਿਠਾ ਲੈਂਦੇ ਨੇ, ਤੇ ਉਹ ਕੰਬ ਰਿਹਾ, ਉਹਦਾ ਇੰਨਾ ਸਟਾਪਾ ਕੀਤਾ ਵੀ ਉਹ ਬੈਠਾ ਬੱਚਾ ਕੰਬ ਰਿਹਾ, ਤੇ ਉਹਨੂੰ ਗੰਦੀਆਂ ਗਾਲਾਂ, ਉਹਦੀ ਜਾਤੀ ਦਾ ਨਾਂ ਲੈ ਕੇ ਉਹਦੇ ਉੱਤੇ ਜਿੰਨਾ ਜ਼ੁਲਮ ਕੀਤਾ ਉਹ ਬਹੁਤ ਭਿਆਨਕ ਸੀ, ਤੇ ਅਖੀਰ ਉਹ ਜਿਹੜਾ ਉਸ ਪਰਿਵਾਰ ਦਾ ਮੁੰਡਾ ਉਹ ਮੋਟਰਸਾਈਕਲ ਦੇ ਉੱਤੇ ਮਤਲਬ ਪਿੱਛੇ ਨੂੰ ਮੂੰਹ ਕਰਕੇ ਬੈਠਾ, ਮੋਟਰਸਾਈਕਲ ਖੜਾ ਕੀਤਾ ਹੋਇਆ ਸਟੈਂਡ ਦੇ ਉੱਤੇ ਲਾ ਕੇ, ਤੇ ਪਿੱਠ ਕਰਕੇ ਉਧਰ ਨੂੰ ਸਟੀਅਰਿੰਗ ਵੱਲ ਨੂੰ ਪਿੱਠ ਕਰਕੇ ਪਿੱਛੇ ਨੂੰ ਮੂੰਹ ਕਰਕੇ ਉਹਦੇ ਉੱਤੇ ਉਹ ਬੈਠਾ, ਤੇ ਉਹਨੇ ਧਰਤੀ ਦੇ ਉੱਤੇ ਪੈਰ ਰੱਖੇ ਹੋਏ ਨੇ, ਤੇ ਉਹਨੂੰ ਇਸ ਗੱਲ ਲਈ ਮਜਬੂਰ ਕੀਤਾ ਵੀ ਤੂੰ ਉਹਦੇ ਪੈਰ ਚੱਟ, ਤੇ ਉਹ ਬੱਚਾ ਜਿਹੜਾ ਪਹਿਲਾਂ ਕੰਨ ਫੜ ਕੇ ਨੱਕ ਨਾਲ ਲਕੀਰਾਂ ਵੀ ਕੱਢਦਾ, ਕਢਾਉਂਦੇ ਨੇ ਉੱਥੋਂ ਉਹਦੇ ਮਤਲਬ ਉਹ ਬਿਰਤਾ ਵੀ ਕਰਦਾ, ਰੋਂਦਾ ਵੀ ਆ, ਪਰ ਅਖੀਰ ਉਹਨੂੰ ਉਹਦੇ ਪੈਰ ਚੱਟਣ ਲਈ ਮਜਬੂਰ ਕੀਤਾ ਜਾਂਦਾ, ਤੇ ਹਾਲਾਂਕਿ ਉਹਨੇ ਇਹਦੀ ਸ਼ਿਕਾਇਤ ਥਾਣੇ ਦੇ ਵਿੱਚ ਦੇਤੀ ਸੀ, ਪਰ ਪੁਲਿਸ ਨੇ ਕਾਰਵਾਈ ਕੋਈ ਨੀ ਕੀਤੀ, ਤਾਂ ਉਦੋਂ ਬਾਅਦ ਆਹ ਜਿਹੜੀ ਵੀਡੀਓ ਸੀ ਜਿਹੜੀ ਉਹਨਾਂ ਨੇ ਖੁਦ ਹੀ ਬਣਾਈ ਸੀ, ਉਹ ਉੱਚ ਜਾਤੀ ਦੇ ਲੋਕਾਂ ਨੇ, ਮੁੰਡਿਆਂ ਨੇ, ਮੰਡੀਰ ਨੇ ਕਹੋ, ਉਹਨਾਂ ਨੇ ਆਪ ਹੀ ਉਹ ਵੀਡੀਓ ਬਣਾਈ ਤੇ ਖੁਦ ਹੀ ਉਹ ਸੋਸ਼ਲ ਮੀਡੀਆ ਤੇ ਪਾਤੀ, ਜਦੋਂ ਉਹ ਸੋਸ਼ਲ ਮੀਡੀਆ ਤੇ ਪਾਈ ਤਾਂ ਇੱਕ ਮਤਲਬ ਹੈ ਉੱਥੇ ਦਲਿਤ ਬੋਇਸ ਕਰਕੇ ਇੱਕ ਕੋਈ ਨਿਊਜ਼ ਪੋਰਟਲ ਚੱਲਦਾ, ਉਹਨਾਂ ਨੇ ਉਹ ਉਸ ਵੀਡੀਓ ਨੂੰ ਚੱਕ ਲਿਆ, ਉਦੋਂ ਬਾਅਦ ਉਹ NDTV ਤੇ ਚੱਲ ਗਈ, ਤੇ ਜਦੋਂ ਉਹ ਅਖਬਾਰਾਂ ਦੇ ਸੋਰੀ ਮੀਡੀਆ ਦਾ ਸ਼ਿੰਗਾਰ ਬਣ ਗਈ ਤਾਂ ਫਿਰ ਜਿਹੜੇ ਰਾਏਬਰੇਲੀ ਦੇ SP ਸੀਗੇ ਉਹਨਾਂ ਨੇ ਸ਼ਲੋਕ ਕੁਮਾਰ, ਉਹਨਾਂ ਨੇ ਫਿਰ ਇਸ ਮਾਮਲੇ ਦੀ ਜਿਹੜਾ ਉਹਨੂੰ ਆਪਦੇ ਗਿਆਨ ਚ ਲਿਆਂਦਾ, ਤੇ ਪੰਜ ਟੀਮਾਂ ਦਾ ਗਠਨ ਕਰਕੇ ਸਾਰਿਆਂ ਨਾਲੋਂ ਪਹਿਲਾਂ ਤਾਂ ਉਸ ਜਿਹੜਾ ਪੀੜਤ ਵਿਦਿਆਰਥੀ ਆ ਉਹਦੀ ਭਾਲ ਕੀਤੀ ਵੀ ਉਹ ਹੈ ਕੌਣ ਆ, ਕਿੱਥੋਂ ਦਾ ਵਾ ਰਹਿਣ ਵਾਲਾ, ਤਾਂ ਫਿਰ ਪਤਾ ਲੱਗਿਆ ਵੀ ਉਹਦੀ ਤਾਂ ਸ਼ਿਕਾਇਤ ਪਹਿਲਾਂ ਹੀ ਪਈ ਆ ਥਾਣੇ ਦੇ ਵਿੱਚ, ਤਾਂ ਫਿਰ SP ਸਾਹਿਬ ਨੇ ਉਸ ਥਾਣੇ ਦੇ ਜਿਹੜੇ ਪੁਲਿਸ ਅਧਿਕਾਰੀ ਸੀ ਉਹਨਾਂ ਦੀ ਭੂਮਿਕਾ ਪੱਬੀ ਕੀਤੀ, ਤੇ ਫਿਰ ਉਹਨੂੰ ਉਹਦੇ ਉੱਤੇ ਮੁਕੱਦਮਾ ਦਰਜ ਕਰਨ ਦੇ ਹੁਕਮ ਕੀਤੇ, ਹੁਣ ਉਹ ਅੱਠ ਜਣਿਆਂ ਦੇ ਉੱਤੇ ਮੁਕੱਦਮਾ ਜਿਹੜਾ ਵਾ ਉਹ ਦਰਜ ਹੋ ਚੁੱਕਿਆ ਵਾ, ਤੇ ਉਹਦੇ ਚ ਇਹ ਸਾਰੀਆਂ ਧਾਰਾਵਾਂ ਜਿਹੜੀਆਂ SC ST ਐਟ੍ਰੋਸਿਟੀ ਐਕਟ
ਜਿਹੜਾ ਦਲਿਤਾਂ ਵਿਰੁੱਧ ਅਤਿਆਚਾਰ ਰੋਕੂ ਕਾਨੂੰਨ 1999 ਬਣਿਆ ਹੋਇਆ, ਉਹਦੀਆਂ ਕਈ ਧਾਰਾਵਾਂ ਲਾ ਕੇ ਜਿਹੜੇ ਉਹ ਗ੍ਰਿਫ਼ਤਾਰ ਕੀਤੇ ਨੇ ਤੇ ਉਹਨਾਂ ਚੋਂ ਕੁਛ ਨੂੰ ਜੁਵੇਨਾਈਲ ਜਿਹੜੀ ਕੋਰਟ ਹੈ ਉਹਦੇ ਸਾਹਮਣੇ ਪੇਸ਼ ਕੀਤਾ ਕਿਉਂਕਿ ਇਹ ਨਾਬਾਲਗ ਨੇ। ਹਾਂ, ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਕਿ ਉਹ ਛੋਟੇ ਨੇ ਉਮਰ ਚ, ਇਸ ਕਰਕੇ ਉਹਨਾਂ ਨੂੰ ਹੁਣ ਪੁਲਿਸ ਜਿਹੜੀ ਆ ਹੁਣ ਹਰਕਤ ਚ ਆਈ ਆ ਉਹ ਵੀ ਜਦੋਂ ਸਿਰੋਂ ਪਾਣੀ ਵਰਤਿਆ, ਤੇ ਜੇ ਕਿਤੇ ਪਹਿਲਾਂ ਹੀ ਇਸ ਗੱਲ ਵੱਲ ਤਵੱਜੋ ਦੇ ਦਿੱਤੀ ਜਾਂਦੀ ਤਾਂ ਸ਼ਾਇਦ ਉਸ ਬੱਚੇ ਨਾਲ ਇੰਨੀ ਜ਼ਿਆਦਤੀ ਨਾ ਹੁੰਦੀ ਤੇ ਉਹ ਬੱਚਾ ਵਿਚਾਰਾ ਦੋ ਹੀ ਗਲਤੀਆਂ ਸੀ ਉਹਦੀਆਂ, ਇੱਕ ਤਾਂ ਉਹਨੇ ਜਿਹੜੇ ਪਾਸ ਆਊਟ ਹੋਏ ਸੀਨੀਅਰ ਸੀ ਉਹਨਾਂ ਦੇ ਮੂਹਰੇ ਸਿਰ ਝੁਕਾਉਣ ਤੋਂ ਨਾ ਕੀਤਾ ਸੀ, ਤੇ ਦੂਜਾ ਆਪਦੀ ਮਾਂ ਦਾ ਜਿਹੜੇ ਦਿਹਾੜੀ ਦੇ ਜਾਂ ਮਿਹਨਤ ਮਜ਼ਦੂਰੀ ਦੇ ਪੈਸੇ ਸੀ ਉਹਦੇ ਪੈਸੇ ਮੰਗਣ ਦੀ ਗੁਸਤਾਖੀ ਜੀ ਕਰਾਂ। ਬਹੁਤ ਕਮਾਲ ਦੀਆਂ ਘਟਨਾਵਾਂ ਹੁੰਦੀਆਂ ਨੇ। ਸਾਡਾ ਸਮਾਜ ਕਿਵੇਂ ਜਾਗੂਗਾ, ਕਿਵੇਂ ਬਦਲਾਅ ਆਉਣਗੇ, ਕਿਵੇਂ ਸਾਡਾ ਦੇਸ਼ ਡਿਜੀਟਲ ਇੰਡੀਆ ਬਣੂਗਾ, ਕਿਵੇਂ ਤਰੱਕੀਆਂ ਕਰੂਗਾ, ਇਹ ਗੱਲਾਂ ਸਾਡੇ ਪ੍ਰਧਾਨ ਮੰਤਰੀ ਜਾਂ ਜਿਹੜੇ ਸੂਬਿਆਂ 'ਚ ਇਹ ਗੱਲਾਂ ਵਾਪਰਦੀਆਂ ਨੇ ਉਹ ਸੂਬੇ ਦੇ ਮੁੱਖ ਮੰਤਰੀਆਂ ਨੂੰ ਇਹਨਾਂ ਦੇ ਉੱਤੇ ਬਿਆਨ ਦੇਣੇ ਚਾਹੀਦੇ ਨੇ। ਕਿਉਂ ਨਹੀਂ ਬਿਆਨ ਦਿੰਦੇ, ਇਹ ਵੀ ਗੱਲ ਆਪਾਂ ਅੱਗੇ ਜ਼ਿਕਰ ਕਰਾਂਗੇ। ਕੇਜਰੀਵਾਲ ਦੀ ਵੀ ਗੱਲ ਕਰਾਂਗੇ ਕਿਉਂਕਿ ਮੇਰੇ ਕੋਲ ਖ਼ਬਰ ਅਜਿਹੀ ਪਈ ਹੈ ਜਿਹੜੀ ਕੇਜਰੀਵਾਲ ਦੇ ਉੱਤੇ ਵੀ ਹੁਣ ਸਵਾਲ ਉੱਠਦੇ ਨੇ, ਉਹ ਵੀ ਆਪਾਂ ਗੱਲ ਕਰਾਂਗੇ। ਇੱਕ ਛੋਟੀ ਜਿਹੀ ਬ੍ਰੇਕ ਤੁਹਾਨੂੰ ਗਿੱਲ ਸਾਹਿਬ ਕੀ ਗੱਲ ਬਈ, ਬੜਾ ਮੂਡ ਜਿਹਾ ਆਫ ਕਰੀ ਬੈਠਾ ਹੈ। ਉਹ ਬਸ ਕੀ ਦੱਸਾਂ ਯਾਰ, ਜਦੋਂ ਦੇ ਅਟਲਾਂਟਾ ਆਏ ਆ ਪੰਜਾਬ ਦੀਆਂ ਕਈ ਚੀਜ਼ਾਂ ਨੂੰ ਬੜਾ ਮਿਸ ਕਰਦੇ ਆ। ਇਹੋ ਜਿਹੀਆਂ ਕਿਹੜੀਆਂ ਚੀਜ਼ਾਂ ਹੈ ਜਿਹੜਾ ਮੇਰਾ ਭਰਾ ਇੱਥੇ ਬੈਠਾ ਮਿਸ ਕਰੀ ਜਾਂਦਾ ਹੈ? ਉਹ ਜਿਵੇਂ ਹੁਣ ਵਿਸਾਖੀ ਆਉਣ ਵਾਲੀ ਹੈ, ਪੰਜਾਬ 'ਚ ਬੜੀਆਂ ਰੌਣਕਾਂ ਹੁੰਦੀਆਂ ਸੀ, ਮੇਲੇ ਲੱਗਦੇ ਸੀ, ਖਾਣ ਪੀਣ ਨੂੰ ਖੁੱਲਾ ਮਿਲਦਾ ਸੀ, ਚੋਟੀ ਦੇ ਗਾਇਕ ਸੁਣਨ ਨੂੰ ਮਿਲਦੇ ਸੀ। ਲੈ ਬਾਈ ਕੀ ਗੱਲ ਕਰਦਾ ਹੈ, ਹੁਣ ਅਟਲਾਂਟਾ 'ਚ ਵੀ ਪੰਜਾਬ ਵਾਲੀ ਫੀਲਿੰਗ ਆਊ। ਉਹ ਕਿੱਦਾਂ? ਪੰਜਾਬ ਸਪੋਰਟਸ ਤੇ ਸੋਸ਼ਲ ਕਲੱਬ ਅਟਲਾਂਟਾ ਵਾਲੇ ਵਿਸਾਖੀ ਮੇਲਾ ਜੋ ਕਰਾ ਰਹੇ ਹੈ, ਜਿੱਥੇ ਲਾਈਵ ਕਬੱਡੀ ਟੂਰਨਾਮੈਂਟ, ਵਾਲੀਬਾਲ ਦੇ ਟੂਰਨਾਮੈਂਟ ਤੇ ਰਣਜੀਤ ਬਾਵਾ ਹੁਣਾਂ ਦੀ ਲਾਈਵ ਪਰਫਾਰਮੈਂਸ ਤੇ ਨਾਲ ਫ੍ਰੀ ਮੈਡੀਕਲ ਚੈੱਕਅਪ ਤੇ ਫ੍ਰੀ ਫੂਡ ਵੀ ਹੈ। ਸੋ ਤਰੀਕ ਯਾਦ ਰੱਖ, 24 ਅਪ੍ਰੈਲ 2022, ਸਟਿਲ ਫੈਮਿਲੀ ਫਾਰਮ, ਪਾਊਡਰ ਸਪ੍ਰਿੰਗਸ, ਜਾਰਜੀਆ। ਲੈ ਬਾਈ ਆਹ ਗੱਲ ਦੱਸ ਕੇ ਤਾਂ ਯਾਰ ਤੂੰ ਮਨ ਖੁਸ਼ ਕਰਤਾ। ਵਧੇਰੀ ਜਾਣਕਾਰੀ ਲਈ ਸੰਪਰਕ ਕਰੋ ਮੈਕੀ ਪੰਨੂ, ਮਨਪ੍ਰੀਤ ਮੂਸਾਪੁਰ, ਕਰਨੈਲ ਸਿੰਘ, ਜੀਵਨ ਗਰੇਵਾਲ, ਸੁਰਜੀਤ ਸਿੰਘ ਮਿੰਟਾ, ਮੀਨਾ ਗੁਪਤਾ, ਲਾਡੀ ਰੰਧਾਵਾ, ਮਲਕੀਤ ਮਾਨ, ਗਗਨ ਸਿੰਘ, ਬੱਬੂ ਪਾਬਲਾ। ਕਾਲ ਕਰੋ ਲਾਡੀ ਰੰਧਾਵਾ ਜੀ ਨੂੰ 770-633-4741, ਜਾਂ ਫਿਰ ਪੰਜਾਬ ਸਪੋਰਟਸ ਅਤੇ ਸੋਸ਼ਲ ਕਲੱਬ ਅਟਲਾਂਟਾ, 470-662-3628। ਬਾਈ ਬਹੁਤ ਭੁੱਖ ਲੱਗੀ ਆ, ਆਪਾਂ ਹਾਈਵੇ 70 ਤੇ ਜਾ ਰਹੇ ਹਾਂ ਤੇ ਉੱਥੋਂ 465 ਲੈ ਕੇ ਐਗਜ਼ਿਟ 4 ਤੇ ਰੁਕਾਂਗੇ। ਬਾਈ ਉੱਥੇ ਕੀ ਖਾਸ ਹੈ ਜਾ? ਉੱਥੇ ਮਿੱਤਰਾਂ ਦਾ ਢਾਬਾ, ਨਾ ਤੈਨੂੰ ਪੰਜਾਬ ਯਾਦ ਕਰਾਤਾ ਤਾਂ ਮੈਨੂੰ ਕਹਿ ਦੀ। ਬਾਈ ਪਹਿਲਾਂ ਨਾ ਕਰਿਓ, 2 ਦਿਨ ਬਹੁਤ ਪੇਟ ਖਰਾਬ ਰਿਹਾ ਮੇਰਾ। ਨਾ ਨਾ ਨਾ, ਉੱਥੇ ਪੂਰੀ ਹਾਈਜੀਨ ਦਾ ਧਿਆਨ ਰੱਖਿਆ ਜਾਂਦਾ ਹੈ, ਨਾਲੇ ਉੱਥੇ ਆਪਾਂ ਬਹਿ ਕੇ ਰੋਟੀ ਖਾਈਏ ਜਾਂ ਪੈਕ ਕਰਾ ਕੇ ਨਾਲ ਲੈ ਲਈਏ, ਮਰਜ਼ੀ ਆਪਣੀ ਹੈ। ਚਲੋ ਬਾਈ ਚੱਲੀਏ ਫਿਰ ਆਪਾਂ। ਮਿੱਤਰਾਂ ਦਾ ਢਾਬਾ, ਜਿੱਥੇ ਤੁਸੀਂ ਇੰਜੋਏ ਕਰ ਸਕਦੇ ਹੋ ਹਰ ਤਰ੍ਹਾਂ ਦਾ ਇੰਡੀਅਨ ਫੂਡ। ਟਰੱਕਾਂ ਵਾਲੇ ਵੀਰਾਂ ਲਈ ਇੱਥੇ ਰੁਕਣ ਦਾ ਵੀ ਪ੍ਰਬੰਧ ਹੈ, ਨਾਲ ਹੀ ਤੁਸੀਂ ਇੱਥੇ ਹਰ ਤਰ੍ਹਾਂ ਦਾ ਡਰਿੰਕ ਇੰਜੋਏ ਵੀ ਕਰ ਸਕਦੇ ਹੋ ਤੇ ਨਾਲ ਵੀ ਕੈਰੀ ਕਰ ਸਕਦੇ ਹੋ। 465 ਐਗਜ਼ਿਟ 4 ਪਾਇਲਟ ਟਰੱਕ ਸਟਾਪ ਦੇ ਨਾਲ ਵਿਜ਼ਟਰ ਫਿਊਲ ਦੇ ਸਾਹਮਣੇ, ਚਾਹੇ ਤੁਸੀਂ ਹਾਈਵੇ 70, 69, 65 ਜਾਂ 74 ਤੇ ਆ ਰਹੇ ਹੋ, ਤੁਸੀਂ ਆਣਾ ਹੈ 465 ਐਗਜ਼ਿਟ 4 ਮਿੱਤਰਾਂ ਦਾ ਢਾਬਾ, ਇੰਡੀਅਨ ਐਪਲਸ ਇੰਡੀਆਨਾ, ਹਾਈਵੇ 70। ਵਧੇਰੀ ਜਾਣਕਾਰੀ ਲਈ ਕਾਲ ਕਰੋ ਸਰਬ ਅਤੇ ਦੀਪ ਨੂੰ 317-786-1022, 317-786-1022। ਗਿਰ ਸਾਹਿਬ ਇੱਕ ਖਬਰ ਬੜੀ ਰੌਚਕ ਜੀ ਹੈ, ਖਬਰ ਹੈਗੀ ਹੈ ਹਾਕੀ ਵਾਲੇ ਪ੍ਰਗਟ ਸਿੰਘ ਉਹਨਾਂ ਦੇ ਉੱਤੇ। ਹਾਕੀ ਵਾਲੇ ਪ੍ਰਗਟ ਸਿੰਘ ਉਹਨਾਂ ਨੇ ਕਈ ਵਾਰੀ ਸਿਆਸੀ ਸੂਝ ਬੂਤੇ ਸਿਆਸਤ ਦੀ ਗੱਲ ਦਿਖਾਈ ਹੈ, ਅੱਜ ਉਹਨਾਂ ਨੇ ਕੇਜਰੀਵਾਲ ਨੂੰ ਲੈ ਕੇ ਪਤੇ ਦੀ ਗੱਲ ਕੀਤੀ ਕਿ ਹਿਮਾਚਲ ਪ੍ਰਦੇਸ਼, ਗੁਜਰਾਤ ਚ ਸਿਰਫ ਚੋਣਾਂ ਕਰਕੇ ਸ਼ਾਂਤੀ ਮਾਰਚ ਦੀ ਥਾਂ ਦਿੱਲੀ ਦੇ ਜਹਾਂਗੀਰਪੁਰੀ ਚ ਅਜਿਹਾ ਕਰਨ ਜਿੱਥੇ ਸਖ਼ਤ ਲੋੜ ਹੈ। ਹਿਮਾਚਲ ਚ ਤਾਂ ਸ਼ਾਂਤੀ ਮਾਰਚ ਕਰਦੇ ਨੇ, ਗੁਜਰਾਤ ਚ ਕਰਦੇ ਨੇ, ਦਿੱਲੀ ਚ ਕਿਉਂ ਨਹੀਂ ਕਰਦੇ ਜਿੱਥੇ ਉਨ੍ਹਾਂ ਦੀ ਆਪਣੀ ਜਿਹਨੂੰ ਆਪ ਮੁੱਖ ਮੰਤਰੀ ਨੇ ਜਹਾਂਗੀਰ ਦੇ ਇਲਾਕੇ ਚ, ਵੀ ਉੱਥੇ ਵੀ ਸ਼ਾਂਤੀ ਮਾਰਚ ਨੂੰ ਕੱਢਣਾ ਚਾਹੀਦਾ। ਉਥੋਂ ਕੇਜਰੀਵਾਲ ਦੇ ਗਾਇਬ ਹੋਣ ਉਪਰ ਵੀ ਉਨ੍ਹਾਂ ਨੇ ਹੈਰਾਨਗੀ ਪ੍ਰਗਟ ਕਰੀ ਹੈ, ਕਿਵੇਂ ਲਾਉਂਗੇ ਤੁਸੀਂ ਇਹਨੂੰ? ਹਾਂ ਬਿਲਕੁਲ,
ਟਵਾਣਾ ਜੀ, ਗੱਲ ਇਹ ਆ ਵੀ ਕੁਛ ਦਿਨ ਪਹਿਲਾਂ ਭਗਵੰਤ ਮਾਨ ਨੂੰ ਨਾਲ ਲੈ ਕੇ ਉਹ ਹਿਮਾਚਲ ਦੇ ਮੰਡੀ ਇਲਾਕੇ ਦੇ ਵਿੱਚ ਸ਼ਾਂਤੀ ਮਾਰਚ ਕੱਢਦੇ ਨੇ, ਰੋਡ ਸ਼ੋਅ ਕੱਢਦੇ ਨੇ। ਇਸੇ ਤਰ੍ਹਾਂ ਹੀ ਫਿਰ ਸੂਰਤ ਦੇ ਇਲਾਕੇ ਜਾ ਕੇ ਫਿਰ ਉੱਥੇ ਉਹ ਰੋਡ ਸ਼ੋਅ ਕੱਢਦੇ ਨੇ। ਅਹਿਮਦਾਬਾਦ ਦੇ ਵਿੱਚ ਭਗਵੰਤ ਮਾਨ ਨੂੰ ਨਾਲ ਲਿਜਾ ਕੇ ਦੋ ਦਿਨ ਦਾ ਦੌਰਾ ਕਰਦੇ ਨੇ ਤੇ ਉੱਥੇ ਵੀ ਰੋਡ ਸ਼ੋਅ ਕੱਢਦੇ ਨੇ ਤੇ ਪੰਜਾਬ ਦੀ ਸਰਕਾਰ ਦੀਆਂ ਪ੍ਰਾਪਤੀਆਂ ਦੇ ਗੁਣਗਾਨ ਕਰਦੇ। ਵੱਡੇ ਵੱਡੇ ਇਸ਼ਤਿਹਾਰ ਹਿਮਾਚਲ ਦੇ ਅਖਬਾਰਾਂ ਚ ਵੀ ਛਪਦੇ ਨੇ ਤੇ ਗੁਜਰਾਤ ਦੇ ਅਖਬਾਰਾਂ ਚ ਵੀ ਛਪਦੇ ਨੇ ਤੇ ਬਿਲਕੁਲ ਪ੍ਰਗਟ ਸਿੰਘ ਹੋਰੀ ਸੱਚੀ ਮੁੱਚੀ ਇੱਕ ਸੰਜੀਦਾ ਜਿੱਥੇ ਉਹ ਇੱਕ ਉੱਚ ਕੋਠੀ ਦੇ ਖਿਡਾਰੀ ਨੇ, ਭਾਰਤ ਦੀ ਟੀਮ ਦੇ ਕਪਤਾਨ ਰਹੇ ਨੇ ਤੇ ਮੈਂ ਤਾਂ ਵੈਸੇ ਵੀ ਦੇਖਿਆ ਤੁਹਾਡਾ ਜੀ ਉਹ ਬਹੁਤ ਹੀ ਉਹਨਾਂ ਦੇ ਬਿਆਨ ਹਮੇਸ਼ਾ ਸੰਜੀਦਗੀ ਵਾਲੇ ਹੁੰਦੇ ਨੇ। ਕਦੇ ਵੀ ਬੇਥਵੀਆਂ ਨੀ ਮਾਰਦੇ, ਕਦੇ ਬੇਥਵੀਆਂ ਨੀ ਮੈਂ ਮਾਰਦਾ ਉਹਨੂੰ, ਜਿਵੇਂ ਨਵਜੋਤ ਕਈ ਵਾਰੀ ਕਮਲ ਕੁੱਟਦਾ ਬੇਲੋੜਾ ਤੇ ਐਵੇਂ ਠਹਾਕੇ ਮਾਰਦਾ ਤੇ ਥੋਕੋ ਤਾੜੀ ਫਲਾਨਾ, ਮੈਂ ਨੀ ਕਦੇ। ਜਦੋਂ ਵੀ ਗੱਲ ਕਰੇਗਾ ਪ੍ਰਗਟ ਹਮੇਸ਼ਾ ਬਹੁਤ ਹੀ ਦਲੀਲ ਨਾਲ ਔਰ ਬੜੇ ਸੁਚੱਜੇ ਵਿਚਾਰ ਉਹਦੇ ਹੁੰਦੇ ਨੇ। ਹਾਂ, ਤੇ ਇਹ ਬਿਲਕੁਲ ਉਹਨਾਂ ਨੇ ਜਿਹੜਾ ਸਵਾਲ ਪਾਇਆ ਤੇ ਬੜਾ ਪਾਏ ਦਾ ਸਵਾਲ ਆ, ਉੱਚ ਪਾਏ ਦਾ ਸਵਾਲ ਹੈ ਤੇ ਅੱਜ ਜਦੋਂ ਇਹ ਕਦੇ ਹੁਣ ਦੀ ਗੱਲ ਥੋੜੀ ਆ, ਜਦੋਂ ਟਰੰਪ ਆਇਆ ਸੀ 2 ਸਾਲ ਪਹਿਲਾਂ 2020 ਦੇ ਵਿੱਚ, ਉਦੋਂ ਵੀ ਤਾਂ ਦਿੱਲੀ ਦੇ ਵਿੱਚ ਪੂਰਾ ਹਫ਼ਤਾ ਲਗਾਤਾਰ ਜੋ ਕੁਛ ਤਾਂਡਵ ਦਿੱਲੀ ਦੀਆਂ ਸੜਕਾਂ ਤੇ ਹੋਇਆ, ਜਿਵੇਂ ਘਰਾਂ ਨੂੰ ਅੱਗਾਂ ਲਾਈਆਂ, ਲੋਕ ਮਾਰੇ ਗਏ, ਨੁਕਸਾਨ ਹੋਇਆ, ਵਪਾਰ ਦਾ ਨੁਕਸਾਨ ਹੋਇਆ, ਗੱਡੀਆਂ ਫੂਕੀਆਂ ਗਈਆਂ ਤੇ ਕਈ ਬੇਗੁਨਾਹਾਂ ਨੂੰ ਚੱਕ ਕੇ ਜੇਲ੍ਹਾਂ ਚ ਤੁਲਤਾ ਇੱਕ ਤਰਫਾ, ਤੇ ਹੁਣ ਵੀ ਉੱਥੇ ਇੱਕ ਪਾਸੜ ਜਾਂਚ ਜਿਹੜੀ ਆ ਉਹਦੇ ਨਾਂ ਦੇ ਉੱਤੇ ਜੋ ਕੁਛ ਹੁਣ ਹੋ ਰਿਹਾ ਜਹਾਂਗੀਰਪੁਰੀ ਦੇ ਮਾਮਲੇ ਚ, ਤੇ ਉਹਦੇ ਉੱਤੇ ਅੱਜ ਤਾਈ ਜਿਹੜੇ ਕੇਜਰੀਵਾਲ ਸਾਹਿਬ ਨੇ ਉਹਨਾਂ ਨੇ ਕੋਈ ਬਿਆਨ ਤੱਕ ਆਇਆ, ਛੋਟਾ ਜਿਹਾ ਬਿਆਨ ਆਇਆ, ਤੋ ਬਿਆਨ ਵੀ ਗਲੋਂ ਗਲਾਵਾ ਲਾਉਣ ਵਾਲਾ ਬਈ ਦਿੱਲੀ ਦੀ ਸ਼ਾਂਤੀ ਬਣਾਈ ਰੱਖਣ ਦੀ ਜ਼ਿੰਮੇਵਾਰੀ, ਅਮਨ ਕਾਨੂੰਨ ਦੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ। ਇਹ ਬਿਆਨ ਆਇਆ ਵੀ ਕੇਂਦਰ ਸਰਕਾਰ ਤੇ ਕੇਂਦਰ ਸਰਕਾਰ ਦੀਆਂ ਏਜੰਸੀਆਂ ਜਿਹੜੀਆਂ ਨੇ ਉਹ ਨਿਰਪੱਖਤਾ ਨਾਲ ਕੰਮ ਕਰਨ ਤੇ ਦਿੱਲੀ ਦੀ ਜਿਹੜੀ ਉਹ ਇੱਥੇ ਸ਼ਾਂਤੀ ਬਣਾ ਕੇ ਰੱਖਣ, ਤੇ ਆ ਹੁਣ ਇੱਕ ਉਹ ਜਿਹੜਾ ਉਹਨਾਂ ਦਾ MLA ਆ ਉਹ ਜ਼ਰੂਰ ਬਿਆਨਬਾਜ਼ੀ ਕਰ ਰਿਹਾ ਕਿਉਂਕਿ ਉਹਦਾ ਏਰੀਆ ਵਾ ਉਸ ਏਰੀਏ ਦੇ ਵਿੱਚੋਂ। ਤਾਂ ਪਰ ਤੁਹਾਡਾ ਜੀ ਮੈਂ ਯਾਦ ਕਰਾਵਾਂ ਤੁਹਾਨੂੰ, ਮੈਂ ਕੱਲ ਵੀ ਇਸ ਗੱਲ ਦੀ ਗੱਲ ਕੀਤੀ ਸੀ, ਪਰਸੋਂ ਵੀ ਕੀਤੀ ਸੀ, ਜੇ ਤੁਹਾਡੇ ਯਾਦ ਹੋਵੇ ਤਾਂ 1984 ਦੇ ਵਿੱਚ ਜਦੋਂ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਹੁੰਦਾ ਤਾਂ ਦੇਸ਼ ਦੇ ਵੱਡੇ ਸ਼ਹਿਰਾਂ ਦੇ ਵਿੱਚ, ਕਈਆਂ ਦੇ ਵਿੱਚ, ਵੱਖ ਵੱਖ ਸੂਬਿਆਂ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਤੇ ਲੁੱਟਮਾਰ ਹੋਈ ਬਹੁਤ ਵੱਡੀ ਪੱਧਰ, ਤਾਂ ਬੰਗਾਲ ਦੇ ਵਿੱਚ ਵੀ ਇਹੋ ਜਿਹਾ ਸਭ ਕੁਛ ਹੋਇਆ। ਪਰ ਜਦੋਂ ਉੱਥੇ ਇਹ ਸਭ ਕੁਛ ਹੋਇਆ ਤਾਂ ਉੱਥੇ 13-14 ਬੰਦੇ ਜਿਹੜੇ ਸੀ ਉਹ ਮਾਰੇ ਗਏ ਸੀ, ਪਰ ਉਹਨਾਂ ਚ ਸਿੱਖ ਕੇਵਲ 2 ਸੀ ਜਿਹੜੇ ਦੰਗਾ ਕਰਨ ਵਾਲਿਆਂ ਨੇ ਉਹਨਾਂ ਦਾ ਨੁਕਸਾਨ ਕੀਤਾ ਸੀ ਤੇ ਉਹਨਾਂ ਦੀ ਮੌਤ ਹੋਈ, ਤੇ ਬਾਕੀ ਦੇ ਜਿਹੜੇ ਮਾਰੇ ਗਏ ਸੀ ਉਹ ਪੁਲਿਸ ਦੀ ਗੋਲੀ ਨਾਲ ਮਾਰੇ ਗਏ ਸੀ, ਉਹ ਦੰਗਾਕਾਰੀ ਸੀ। ਕਿਉਂਕਿ ਜੋਤੀ ਬਾਸੂ ਉਸ ਵੇਲੇ ਮੁੱਖ ਮੰਤਰੀ ਸੀ ਬੰਗਾਲ ਦੇ, ਉਹ ਦਿੱਲੀ ਤੋਂ ਬਾਈ ਏਅਰ ਪੌੜੀ ਗਏ ਔਰ ਜਾਂਦੇ ਹੋਏ ਦੇਸ਼ ਦੇ ਰਾਸ਼ਟਰਪਤੀ ਨੂੰ ਵੀ ਕਹਿ ਕੇ ਗਏ ਤੇ ਰਾਜੀਵ ਗਾਂਧੀ ਨੂੰ ਵੀ ਕਿਹਾ ਉਹਨਾਂ ਨੇ ਬਈ ਤੁਸੀਂ ਆਪਣੇ ਕਾਂਗਰਸੀਆਂ ਨੂੰ ਸਮਝਾ ਲਓ, ਇਹ ਨਾ ਕਹੋ ਵੀ ਮੈਂ ਹੁਣ ਉੱਥੇ ਚੱਲਿਆ। ਤੇ ਉਹਨਾਂ ਨੇ ਉੱਥੇ ਜਾ ਕੇ, ਮੈਂ ਕਈ ਵਾਰ ਤੁਹਾਡੇ ਨਾਲ ਗੱਲ ਕਰ ਚੁੱਕਿਆ, ਮੇਰੇ ਕਈ ਮਿੱਤਰ ਨੇ ਜਿਹੜੇ ਕਲਕੱਤੇ ਤੋਂ ਅੱਜ ਵੀ ਇੱਥੇ, ਪੱਪੂ ਬਾਈ ਸਾਡਾ ਇੱਥੇ ਰਹਿੰਦਾ ਉਹਨਾਂ ਪਰ, ਉਹ ਵੀ ਦੱਸਦੇ ਹੁੰਦੇ ਨੇ ਬਈ ਜੋਤੀ ਬਾਸੂ ਖੁਦ ਲੱਖਾਂ ਦੀ ਗਿਣਤੀ ਚ ਲੋਕਾਂ ਨੂੰ ਲੈ ਕੇ ਲਾਲ ਝੰਡੇ ਚੱਕ ਕੇ ਪਾਰਟੀ ਦੇ ਲੋਕ ਸੜਕਾਂ ਦੇ ਉੱਤੇ ਨਿਕਲੇ ਔਰ ਉਹਨਾਂ ਨੇ ਐਲਾਨ ਇਹ ਕਰਤਾ ਵੀ ਤੁਹਾਨੂੰ ਆਹ 3 ਜਾਂ 4 ਘੰਟੇ ਦਾ ਸਮਾਂ ਦਿੱਤਾ, ਜੇ ਤੁਸੀਂ ਕਿਸੇ ਸਿੱਖ ਦੇ ਘਰੋਂ ਕੋਈ ਸਮਾਨ ਚੱਕਿਆ ਤਾਂ ਕੱਢ ਕੇ ਸੜਕ ਦੇ ਉੱਤੇ ਰੱਖ ਦਿਓ, ਇਦੂ ਬਾਅਦ ਜੇ ਤਲਾਸ਼ੀ ਹੋਈ ਤੇ ਕਿਸੇ ਦੇ ਘਰੋਂ ਮਿਲ ਗਿਆ ਨਾ ਸਮਾਨ ਤੇ ਉਹ ਆਪਦਾ ਪੜਿਆ ਵਿਚਾਰ ਲਿਓ, ਤੇ ਫਿਰ ਲੋਕਾਂ ਨੇ ਜਿਹੜਾ ਸਮਾਨ ਚੱਕ ਲਿਆਂਦਾ ਸੀ ਉਹ ਆਪ ਹੀ ਰੱਖਤਾ ਸੜਕਾਂ ਦੇ ਉੱਤੇ ਤੇ ਲੋਕ ਆਪਦਾ ਸਮਾਨ ਪਛਾਣ ਕੇ ਘਰਾਂ ਨੂੰ ਲੈ ਗਏ। ਇਹਨੂੰ ਕਹਿੰਦੇ ਨੇ ਜ਼ਿੰਮੇਵਾਰੀ। ਮੁੱਖ ਮੰਤਰੀ ਤੈਨੂੰ ਚੁੜਿਆ ਲੋਕਾਂ ਨੇ ਉੱਥੋਂ, ਉਹ ਸਰਕਾਰ ਤੁਹਾਡੀ ਬਣਾਈ ਆ, ਠੀਕ ਹੈ ਪੁਲਿਸ ਤੁਹਾਡੇ ਅਧਿਕਾਰ ਖੇਤਰ ਚ ਨਹੀਂ ਹੈ, ਪਰ ਲੋਕਾਂ ਨੂੰ ਤੁਸੀਂ ਅਪੀਲ ਕਰਨ ਲਈ ਸੜਕਾਂ ਦੇ ਉੱਤੇ ਤਾਂ ਨਿਕਲ ਸਕਦੇ ਹੋ ਨਾ, ਸੜਕਾਂ ਦੇ ਉੱਤੇ ਤਾਂ ਕੋਈ ਪਾਬੰਦੀ ਨਹੀਂ ਲੱਗੀ ਹੋਈ ਆਮ ਆਦਮੀ ਪਾਰਟੀ ਤੇ, ਕਿਉਂ ਨੀ ਕੇਜਰੀਵਾਲ ਸੜਕ ਦੇ ਉੱਤੇ ਝੰਡਾ ਚੱਕ ਕੇ ਨਿਕਲਦਾ ਵੀ ਭਾਈ ਸ਼ਾਂਤੀ ਬਣਾ ਕੇ ਰੱਖੋ, ਇਹ ਜੋ ਕੁਛ ਆ ਹੋ ਰਿਹਾ ਗਲਤ ਹੋ ਰਿਹਾ ਵਾ, ਇਹਦੇ ਲਈ ਕਿਉਂ ਨੀ ਨਿਕਲਦਾ? ਤੇ ਪ੍ਰਗਟ ਸਿੰਘ ਦਾ ਸਵਾਲ ਤਾਂ ਬਿਲਕੁਲ ਵਾਜਬ ਆ ਜੀ, ਇਹ ਚ ਕੋਈ ਸ਼ੱਕ ਨੀ, ਬਹੁਤ ਸੋਹਣਾ ਸਵਾਲ ਉਹਨਾਂ ਨੇ ਕੀਤਾ ਤੇ ਇਹ ਗੱਲ ਆਮ ਬੰਦੇ ਦੇ ਦਿਮਾਗ ਚ ਬਹਿੰਦੀ ਵੀ ਹੈ ਔਰ ਹੋਣੀ ਵੀ ਚਾਹੀਦੀ ਹੈ। ਦੇਖਦਾ ਇਹਦਾ ਇਹਦੇ ਬਾਰੇ ਕੀ ਸੋਚੂਗਾ ਕੇਜਰੀਵਾਲ। ਮੈਂ ਇੱਕ ਵਾਰੀ ਫੇਰ ਕਹਿਣਾ, ਚਲਾਕ ਬਾਣੀ ਹੈ, ਬਹੁਤ ਚਲਾਕ ਬਾਣੀ ਹੈ, ਥੋੜਾ ਨਹੀਂ।
ਇਹ ਆਉਣ ਵਾਲੇ ਸਮੇਂ ਚ ਹੌਲੀ ਹੌਲੀ ਭਾਰਤ ਵਾਸੀਆਂ ਨੂੰ ਪਤਾ ਲੱਗ ਜਾਊਗਾ। ਅਸਲੀ ਗੱਲ ਦੇ ਪਿੱਛੇ ਆਉਂਦੇ ਹਾਂ ਗਿੱਲ ਸਾਹਿਬ, ਲਖੀਮਪੁਰ ਖੀਰੀ ਕਾਂਡ ਦੀ। ਗ੍ਰਹਿ ਮੰਤਰੀ ਦੇ ਪੁੱਤਰ ਨੇ ਉਹਨਾਂ ਦੇ ਉੱਪਰ ਦੋਹਰੀ ਮਾਰ, ਆਸ਼ੀਸ਼ ਮਿਸਰਾ ਜੀ ਦੇ ਪੁੱਤਰ, ਕੀ ਕਹੋਗੇ ਅਜੇ ਮਿਸਰਾ ਦਾ ਪੁੱਤਰ ਆਸ਼ੀਸ਼ ਮਿਸਰਾ ਦਾ ਮੁੰਡੇ ਦਾ ਨਾਂ, ਜਿਹੜਾ ਲਖੀਮਪੁਰ ਖੀਰੀ ਦੇ ਟਕੋਲੀਆਂ ਕਾਂਡ ਦੇ ਵਿਚ ਮੁੱਖ ਮੁਲਜ਼ਮ ਦੇ ਤੌਰ ਤੇ ਗ੍ਰਹਿ ਰਾਜ ਮੰਤਰੀ ਦਾ ਪੁੱਤਰ ਆਸ਼ੀਸ਼ ਮਿਸਰਾ, ਉਹਨੂੰ ਇਸ ਵੇਲੇ ਦੂਰਾ ਝਟਕਾ ਲੱਗਿਆ, ਕਿਉਂਕਿ ਦੋ ਦਿਨ ਪਹਿਲਾਂ ਹੀ ਉਹਨਾਂ ਦੀ ਜ਼ਮਾਨਤ ਸੁਪਰੀਮ ਕੋਰਟ ਨੇ ਰੱਦ ਕੀਤੀ ਹੈ। ਇਹ ਸੀ ਵੱਡਾ ਝਟਕਾ। ਪਰ ਨਾਲ ਹੀ ਅਗਰ 25 ਤਰੀਕ ਤੱਕ ਉਹਨਾਂ ਨੂੰ ਪੇਸ਼ ਹੋਣ ਦੇ ਹੁਕਮ ਵੀ ਕਰਦੇ ਤੇ 25 ਤਰੀਕ ਤੱਕ ਉਹ ਸਰੈਂਡਰ ਕਰਦੇ, ਉਧਰੋਂ ਤਾਂ 25 ਤਰੀਕ ਨੂੰ ਉਹਨਾਂ ਦੇ ਸਿਲੰਡਰ ਦਾ ਆਖਰੀ ਦਿਨ, ਤੇ ਨਾਲ ਹੀ ਜਿਹੜੀ ਜ਼ਿਲ੍ਹਾ ਅਦਾਲਤ ਹੈ ਟਵਾੜਾ ਜੀ, ਉਹਨੇ 26 ਤਰੀਕ ਤੈਅ ਕਰਤੀ ਬਈ ਉਸ ਦਿਨ ਜਿਹੜੇ ਚਾਰਜ ਨੇ ਉਹ ਫਰੇਮ ਹੋਣਗੇ, ਚਾਰਜ ਦੋਸ਼ ਲੱਗਣੇ ਆ ਜਿਹੜੇ ਲਖੀਮਪੁਰ ਕਾਂਡ ਦੇ, ਉਹਦੀ ਡੇਟ ਵੀ 26 ਅਪ੍ਰੈਲ। ਹਾਂਜੀ, ਇਕੱਠੇ ਹੀ ਹੋ ਗਿਆ ਦੋ ਕੰਮ। ਤੇ ਜਦੋਂ ਟਵਾੜਾ ਜੀ ਮੈਂ ਤੁਹਾਨੂੰ ਯਾਦ ਕਰਾਵਾਂ, ਜਦੋਂ ਟਕੋਲੀਆ ਮਾਮਲੇ ਦੇ ਵਿੱਚ ਹਾਈਕੋਰਟ ਨੇ ਆਸ਼ੀਸ਼ ਮਿਸ਼ਰਾ ਨੂੰ, ਜਿਹਨੂੰ ਮੋਨੂ ਵੀ ਕਹਿੰਦੇ ਨੇ, ਮੋਨੂ ਭਈਆ ਵੀ ਕਹਿੰਦੇ ਨੇ, ਉਹਦੀ ਜਦੋਂ ਜ਼ਮਾਨਤ ਦਿੱਤੀ ਉਹਨੂੰ, ਤਾਂ ਨਾਲ ਦੀ ਨਾਲ ਹੀ ਇਹ ਵੀ ਚਰਚਾ ਸ਼ੁਰੂ ਹੋ ਗਈ ਤੇ ਬਈ ਹੁਣ, ਕਿਉਂਕਿ ਉਹਨਾਂ ਨੇ ਆਪਦੇ ਆਰਡਰ ਦੇ ਜਿਹੜੇ ਕੀਤੇ ਜ਼ਮਾਨਤ ਦੇਣ ਵੇਲੇ, ਉਹਦੇ ਚ ਕਈ ਉਹ ਪੱਕ ਵੀ ਉਭਾਰ ਕੇ ਲਿਆਂਦੇ ਸਾਹਮਣੇ, ਜਿਹਦੀ ਬਾਅਦ ਚ ਸੁਪਰੀਮ ਕੋਰਟ ਨੇ ਨਿੰਦਾ ਕੀਤੀ ਹੈ ਵੀ ਹਾਈਕੋਰਟ ਦਾ ਇਹ ਕੰਮ ਨਹੀਂ ਹੈਗਾ ਵੀ ਉਹ ਪੋਸਟਮਾਰਟਮ ਨੂੰ ਡਿਸਕਸ ਕਰੇ, ਉਹ FIR ਨੂੰ ਡਿਸਕਸ ਕਰੇ। ਹਾਈਕੋਰਟ ਦਾ ਕੰਮ ਸਿਰਫ ਜ਼ਮਾਨਤ ਵਾਲੀਆਂ ਸ਼ਰਤਾਂ ਦੇ ਉੱਤੇ ਜ਼ਿਕਰ ਕਰਨਾ ਬਣਦਾ ਸੀ, ਪਰ ਉਹਨਾਂ ਨੇ ਉਹਦੀ ਬਜਾਏ ਪੋਸਟਮਾਰਟਮ ਵਿੱਚ ਖਿੱਚ ਲਿਆਂਦਾ ਤੇ ਜਿਹੜੀ FIR ਆ ਉਹ ਵਿੱਚ ਘੜੀਸ ਲਿਆਂਦੀ, ਉਹਦੇ ਉੱਤੇ ਉਹ ਚਰਚਾ ਕਰਦੇ ਨੇ। ਉਹਦੀ ਚਰਚਾ ਤੇ ਉਹ ਜਿਹੜੀਆਂ ਉਹਦੇ ਚ ਜ਼ਿਕਰ ਕੀਤਾ ਅਦਾਲਤ ਨੇ, ਹਾਈਕੋਰਟ ਨੇ, ਰਾਜੀਵ ਸਿੰਘ ਜਿਹੜੇ ਜੱਜ ਸੀਗੇ ਹਾਈਕੋਰਟ ਦੇ, ਉਹਨਾਂ ਨੇ ਜਦੋਂ ਉਹਦੇ ਵਿੱਚ ਉਹਦਾ ਜ਼ਿਕਰ ਕੀਤਾ ਤਾਂ ਥੱਲੇ ਇੱਕ ਗੱਲ ਚੱਲ ਪਈ ਬਈ ਹੁਣ ਜਿਹੜੀ ਹੇਠਲੀ ਅਦਾਲਤ ਹੈ ਉਹ ਆਸ਼ੀਸ਼ ਮਿਸ਼ਰੇ ਨੂੰ ਦੋਸ਼ ਮੁਕਤ ਕਰ ਦੂਗੀ, ਕਿਉਂਕਿ ਆਮ ਗੱਲ ਚੱਲ ਪਈ ਸੀ ਉੱਥੇ ਤੇ ਉਹਨੇ ਅਰਜੀ ਵੀ ਦਿੱਤੀ। ਕਹਿੰਦਾ ਜੀ ਕਮਾਲ ਦੇਖੋ ਤੁਸੀਂ, ਜ਼ਮਾਨਤ ਮਿਲਣ ਤੋਂ ਬਾਅਦ ਆਸ਼ੀਸ਼ ਮਿਸ਼ਰੇ ਨੇ ਹੇਠਲੀ ਅਦਾਲਤ ਜਿਹੜੀ ਜਿਹਨੂੰ ਜ਼ਿਲ੍ਹਾ ਸੈਸ਼ਨ ਜੱਜ ਦੀ ਅਦਾਲਤ ਕਹਿੰਦੇ ਆ, ਜਿੱਥੇ ਉਹ ਕੇਸ ਚੱਲ ਰਿਹਾ, ਉੱਥੇ ਅਦਾਲਤ ਦੇ ਵਿੱਚ ਅਰਜੀ ਦਿੱਤੀ ਵੀ ਆਹ ਦੇਖੋ ਜੀ ਹਾਈਕੋਰਟ ਨੇ ਕਹਿਤਾ ਬਈ ਨਾ ਤਾਂ ਪੋਸਟਮਾਰਟਮ ਦੇ ਵਿੱਚ ਆਹ ਗੱਲਾਂ ਸਾਹਮਣੇ ਆਈਆਂ, ਨਾ ਹੀ ਜਿਹੜੀ FIR ਆ ਉਹਦੇ ਚ ਆਹ ਗੱਲਾਂ ਸਾਹਮਣੇ ਆਈਆਂ ਨੇ, ਇਸ ਕਰਕੇ ਮੇਰੇ ਤੇ ਤਾਂ ਦੋਸ਼ ਹੀ ਝੂਠੇ ਲਾਏ ਨੇ, ਮੈਨੂੰ ਦੋਸ਼ ਮੁਕਤ ਕਰਾਰ ਦਿੱਤਾ ਜਾਵੇ। ਇਹ ਅਰਜੀ ਉਹਨਾਂ ਨੇ ਦੇਤੀ। ਔਰ ਹੈਰਾਨੀ ਦੀ ਗੱਲ ਦੇਖੋ ਤੁਸੀਂ ਬਈ, ਯੂਪੀ ਦੀ ਸਰਕਾਰ ਨੇ, ਯੂਪੀ ਦੀ ਪੁਲਿਸ ਨੇ ਇਹਦਾ ਵਿਰੋਧ ਹੀ ਨਹੀਂ ਕੀਤਾ, ਇਹਦੇ ਖਿਲਾਫ਼ ਆਪਣਾ ਅਪਰਾਧ ਦਾਖਲ ਹੀ ਨਹੀਂ ਕੀਤਾ, ਚੁੱਪ ਹੀ ਕਰ ਗਈ। ਤੇ ਜਿਹੜੇ ਲੱਗਣ ਇਹ ਲੱਗ ਗਿਆ ਸੀ ਵੀ ਪਹਿਲਾਂ ਇਹਨੂੰ ਦੋਸ਼ ਮੁਕਤ ਕਰਾਰ ਦੇ ਦੇਣਗੇ ਤੇ ਉਸ ਤੋਂ ਬਾਅਦ ਜਿਹੜੇ ਬਾਕੀ ਦੇ ਮੁਲਜ਼ਮ ਨੇ ਹੌਲੀ ਹੌਲੀ ਫਿਰ ਅਗਲੀ ਤਰੀਕ ਤੇ ਉਹਨਾਂ ਨੂੰ ਵੀ ਦੋਸ਼ ਮੁਕਤ ਕਰਾਰ ਦੇ ਦੇਣਗੇ। ਤੇ ਪਰ ਜਿਹੜੀ ਗਵਾਹਾਂ ਦੇ ਉੱਤੇ ਹਮਲੇ ਹੋਏ ਪਿਛਲੇ ਦਿਨਾਂ ਚ ਤੁਹਾਡਾ ਜੀ, ਉਹਨਾਂ ਨੇ ਆਸ਼ੀਸ਼ ਮਿਸ਼ਰੇ ਦੀਆਂ ਦਿੱਕਤਾਂ ਚ ਵਾਧਾ ਕਰਤਾ, ਉਹਨਾਂ ਨੇ ਉਹਨਾਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ। ਕਿਉਂ? ਕਿਉਂਕਿ ਜਿਹੜਾ ਸਭ ਤੋਂ ਪਹਿਲਾਂ ਜਿਹੜੀ ਅਪ੍ਰੈਲ ਮਹੀਨੇ ਚ ਹਰਦੀਪ ਸਿੰਘ ਜਿਹੜਾ, ਉਹਦੇ ਤੇ 10 ਮਾਰਚ ਨੂੰ ਹਮਲਾ ਹੋਇਆ, ਉਹ ਗੰਨੇ ਦੀ ਟਰਾਲੀ ਲੈ ਕੇ ਮਿੱਲ ਨੂੰ ਜਾ ਰਿਹਾ ਸੀ ਤੇ ਉਧਰੋਂ ਚੋਣਾਂ ਦਾ ਨਤੀਜਾ ਆਇਆ ਸੀਗਾ ਯੂਪੀ ਦੀਆਂ ਦਾ, ਤੇ ਤਾਜ਼ੀ ਤਾਜ਼ੀ ਜਿੱਤ ਹੋਈ ਸੀ, ਇਸ ਇਲਾਕੇ ਦੀਆਂ 8 ਸੀਟਾਂ ਬੀਜੇਪੀ ਜਿੱਤ ਚੁੱਕੀ ਸੀਗੀ ਤੇ ਇਸ ਕਰਕੇ ਉਹਨਾਂ ਨੇ ਆਪਰਿਆ ਹੋਇਆ ਨੇ ਇਹ ਜਿਹੜਾ ਮੁੰਡਾ ਹਰਦੀਪ ਸੀਗਾ ਉਹਦੀ ਟਰਾਲੀ ਘੇਰ ਲਈ, ਉਹਦੀ ਟਰਾਲੀ ਘੇਰ ਕੇ ਉਹਨੂੰ ਬਹੁਤ ਮੰਦਾ ਚੰਗਾ ਬੋਲਿਆ ਤੇ ਉਹਦੇ ਤੇ ਬਿਲਟਰਾਂ ਨਾਲ ਹਮਲਾ ਵੀ ਕੀਤਾ, ਜਦੋਂ ਉਹਨੇ ਮੂਹਰੇ ਵਿਰੋਧ ਕੀਤਾ ਉਹਦੇ ਨਾਲ ਬਦਸਲੂਕੀ ਕੀਤੀ, ਉਹਦੇ ਸੱਟਾਂ ਵੀ ਮਾਰੀਆਂ ਤੇ ਨਾਲ ਇਹ ਵੀ ਧਮਕੀ ਦਿੱਤੀ ਵੀ ਹੁਣ ਮੋਨੂ ਭਾਈ ਜ਼ਮਾਨਤ ਤੇ ਵਾਪਸ ਆ ਗਏ ਨੇ ਤੇ ਗਵਾਹਾਂ ਨੂੰ ਵੀ ਹੁਣ ਸਬਕ ਸਿਖਾਵਾਂਗੇ। ਇਹ ਗੱਲ ਜਿਹੜੀ ਆ ਫਿਰ ਉਹਨੇ ਜਾ ਕੇ ਅਦਾਲਤ ਦੇ ਵਿੱਚ ਵੀ ਦੱਸੀ ਤੇ ਸੁਪਰੀਮ ਕੋਰਟ ਦੇ ਵਿੱਚ ਪ੍ਰਸ਼ਾਂਤ ਭੂਸ਼ਣ ਜੀ ਨੇ ਇਹ ਮਾਮਲਾ ਵੀ ਉਠਾਇਆ। ਇਸੇ ਤਰ੍ਹਾਂ ਹੀ ਇੱਕ ਦਲਜੋਤ ਸਿੰਘ ਜਿਹੜਾ ਗਵਾਹ ਹੈ ਉਹਦੇ ਉੱਤੇ ਹਮਲਾ, ਉਹਨੂੰ ਵੀ ਮਤਲਬ ਹੈ ਘੇਰ ਕੇ ਉਹਦੇ ਵੀ ਸੱਟਾਂ ਮਾਰੀਆਂ, ਉਹਨੇ ਵੀ ਜਾ ਕੇ ਥਾਣੇ ਚ ਅਰਜੀ ਦਿੱਤੀ ਪਰ ਉਹਦੀ ਵੀ ਕਿਸੇ ਨੇ ਨਹੀਂ ਸੁਣੀ। ਹਾਲਾਂਕਿ ਸੁਪਰੀਮ ਕੋਰਟ ਨੇ ਪਹਿਲਾਂ ਹੀ ਜਿਹੜੇ ਗਵਾਹ ਨੇ ਉਹਨਾਂ ਦੀ ਪੁਖਤਾ ਸੁਰੱਖਿਆ ਇੰਤਜ਼ਾਮ ਕਰਨ ਦੇ
ਆਰਡਰ ਜਿਹੜੇ ਨੇ ਉੱਥੋਂ ਦੀ ਪੁਲਿਸ ਨੂੰ ਦਿੱਤੇ ਹੋਏ ਸੀ। ਤਾਂ ਇਹੀ ਗੱਲ ਜਿਹੜੀ ਸੀ ਉਹ ਇਹ ਆਸ਼ੀਸ਼ ਮਿਸ਼ਰੇ ਦੀ ਜ਼ਮਾਨਤ ਰੱਦ ਕਰਾਉਣ ਲਈ ਇੱਕ ਮੁੱਖ ਕਾਰਨ ਬਣੀ ਆ ਵੀ ਗਵਾਹਾਂ ਨੂੰ, ਕਿਉਂਕਿ ਜਦੋਂ ਜ਼ਮਾਨਤ ਦਿੱਤੀ ਜਾਂਦੀ ਹੈ ਨਾ ਟਵਾੜਾ ਜੀ, ਉਹਦੇ ਚ ਦੋ ਗੱਲਾਂ ਕਰਨੀਆਂ ਹੁੰਦੀਆਂ ਨੇ। ਇੱਕ ਵੀ ਜਿਹੜਾ ਜ਼ਮਾਨਤ ਤੇ ਛੱਡਿਆ ਜਾ ਰਿਹਾ ਬੰਦਾ ਉਹ ਭੱਜੂਗਾ ਨੀ, ਦੂਸਰਾ ਉਹ ਗਵਾਹਾਂ ਨੂੰ ਡਰਾਉ ਧਮਕਾਊਗਾ ਨੀ ਤੇ ਜਾਂਚ ਨੂੰ ਪ੍ਰਭਾਵਿਤ ਨੀ ਕਰੂਗਾ। ਇਹ ਤਿੰਨ ਗੱਲਾਂ ਮੁੱਖ ਆਧਾਰ ਬਣਦੀਆਂ ਨੇ ਕਿਸੇ ਦੀ ਜ਼ਮਾਨਤ ਦਾ। ਪਰ ਇੱਥੇ ਇਹ ਤਿੰਨੇ ਗੱਲਾਂ ਦੇ ਵਿੱਚ ਜਿਹੜਾ ਸੀ ਗਵਾਹਾਂ ਨੂੰ ਵੀ ਡਰਾਇਆ ਧਮਕਾਇਆ ਗਿਆ, ਉਹਨਾਂ ਦੀ ਕੁੱਟਮਾਰ ਵੀ ਕੀਤੀ ਗਈ ਤੇ ਜਾਂਚ ਨੂੰ ਪ੍ਰਭਾਵਿਤ ਕਰਨ ਦਾ ਵੀ ਪੱਖ ਸਾਹਮਣੇ ਆ ਗਿਆ ਵੀ ਜਦੋਂ ਉਹਨੇ ਅਰਜੀ ਦਿੱਤੀ ਵੀ ਮੈਨੂੰ ਦੋਸ਼ ਮੁਕਤ ਕਰਾਰ ਦੇ ਦਿਓ ਤੇ ਯੂਪੀ ਦੀ ਸਰਕਾਰ ਤੇ ਯੂਪੀ ਦੀ ਪੁਲਿਸ ਜਿਹੜੀ ਆ ਉਹਦਾ ਵਿਰੋਧ ਹੀ ਨੀ ਕਰ ਰਹੀ, ਤਾਂ ਇੱਥੋਂ ਸਾਫ਼ ਪਤਾ ਲੱਗ ਗਿਆ ਸੀ ਵੀ ਹੁਣ ਸੁਪਰੀਮ ਕੋਰਟ ਦਾ ਦਖਲ ਦੇਣਾ ਬਣਦਾ। ਔਰ ਸੁਪਰੀਮ ਕੋਰਟ ਨੇ ਬਿਲਕੁਲ ਬਾਜਰ ਸਮੇਂ ਤੇ ਔਰ ਸਹੀ ਫੈਸਲਾ ਸੁਣਾ ਕੇ ਜਿਹੜਾ ਇਹ ਇੱਕ ਚੰਗਾ ਪੱਖ ਸਾਹਮਣੇ ਲਿਆਂਦਾ ਤੇ ਲੋਕਾਂ ਦਾ ਵਿਸ਼ਵਾਸ ਮੁੜ ਕੇ ਕਾਨੂੰਨ ਦੇ ਵਿੱਚ ਬੱਝਿਆ ਤੇ ਹੁਣ ਜਿਹੜੀ ਆਹ 26 ਤਰੀਕ ਨੂੰ ਦੋਸ਼ ਆਇਦ ਕਰਨ ਤੋਂ ਜਿਹੜੀ ਉਹਨੂੰ ਮੁਕਤੀ ਮਿਲਣ ਦੀ ਸੰਭਾਵਨਾ ਸੀ ਵੀ ਸ਼ਾਇਦ ਉਹਨੂੰ ਦੋਸ਼ ਮੁਕਤੀ ਕਰਾਰ ਦੇ ਦੇਣ ਆਸ਼ੀਸ਼ ਮਿਸ਼ਰੇ ਨੂੰ, ਹੁਣ ਉਹਦੀਆਂ ਸੰਭਾਵਨਾਵਾਂ ਵੀ ਮੱਧਮ ਪੈ ਗਈਆਂ ਨੇ। ਇਸ ਕਰਕੇ ਇਹ ਦੋਹਰੀ ਮਾਰ ਜਿਹੜੀ ਆ ਹੁਣ ਆਸ਼ੀਸ਼ ਮਿਸ਼ਰੇ ਨੂੰ ਝੱਲਣੀ ਪੈ ਰਹੀ। ਗੱਲ ਸਾਹਿਬ, ਉਧਰ ਦੂਜੇ ਪਾਸੇ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਦੀ ਨਿਆਇਕ ਹਰਾਸ ਵੀ 4 ਮਈ ਤੱਕ ਵਧ ਗਈ। ਹੁਣ ਬਹਾਨਾ ਉਹਨਾਂ ਕੋਲ ਕੋਈ ਨੀ ਹੈਗਾ, ਨਾਲ ਦੀ ਨਾਲ ਹੁਣ ਘਰੋਂ ਪਿੰਨੀਆਂ ਮੰਗਾਉਣੀਆਂ ਸ਼ੁਰੂ ਕਰ ਲੈਣ, ਕਹਿੰਦੇ ਵੀ ਉਹ ਯਾਦ ਆਉਂਦੀ ਹੈ। ਥੋੜਾ ਜੀ ਬਿਲਕੁਲ 24 ਫਰਵਰੀ ਨੂੰ ਉਹਨਾਂ ਨੇ ਮੋਹਾਲੀ ਦੀ ਅਦਾਲਤ ਦੇ ਵਿੱਚ ਆਤਮ ਸਮਰਪਣ ਕੀਤਾ ਸੀ। ਉਹ ਪਿਛਲੇ ਤਕਰੀਬਨ 2 ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਨੇ, ਕਈ ਵਾਰ ਆਪਣੀ ਸੁਰੱਖਿਆ ਨੂੰ ਲੈ ਕੇ ਦਰਖਾਸਤਾਂ ਦੇ ਚੁੱਕੇ ਨੇ ਤੇ ਉਹਦੇ ਲਈ ਅਦਾਲਤ ਵੱਲੋਂ ਹੁਕਮ ਵੀ ਹੋਏ ਨੇ ਤੇ ਉਹਨਾਂ ਨੂੰ ਉਹਨਾਂ ਦੀਆਂ ਬੈਰਕਾਂ 2-2 ਵਾਰ ਬਦਲੀਆਂ ਜਾ ਚੁੱਕੀਆਂ ਨੇ, ਪਰ ਇਹਦੇ ਬਾਵਜੂਦ ਜਿਹੜੀ ਉਹਨਾਂ ਨੂੰ ਜ਼ਮਾਨਤ ਮਿਲਣ ਦੀਆਂ ਸੰਭਾਵਨਾਵਾਂ ਕਾਫੀ ਮੱਧਮ ਪੈ ਗਈਆਂ ਨੇ ਤੇ ਹੁਣ ਫਿਰ 4 ਮਈ ਤੱਕ ਜਿਹੜੀ ਉਹਨਾਂ ਦੀ ਹਿਰਾਸਤ ਹੈ ਉਹਨੂੰ ਵਧਾ ਦਿੱਤਾ ਗਿਆ। ਤਾਂ ਉਹ ਲੋਕੀ ਫਿਰ ਵਾਰ ਵਾਰ ਇਹਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਬੜੀ ਵਾਰ ਵਾਰ ਚਰਚਾ ਹੋ ਰਹੀ ਆ, ਉਹ ਬੀਬੀ ਹਰਸਿਮਰਤ ਬਾਦਲ ਦੀ ਹੱਥ ਜੋੜੀ ਖੜੀ ਦੀਆਂ ਤਸਵੀਰਾਂ ਲੱਗ ਰਹੀਆਂ ਨੇ, ਕਹਿੰਦੇ ਵੀ ਰੱਬ ਨੇ ਉਹਦੀ ਬਹੁਤ ਨੇੜੇ ਹੋ ਕੇ ਸੁਣ ਲਈ ਆ ਜੀ ਥੋੜਾ, ਕਿਉਂਕਿ ਉਹਨਾਂ ਨੇ ਅਰਦਾਸ ਕੀਤੀ ਸੀ ਨਾ ਰੱਬ ਦੇ ਅੱਗੇ ਭਾਈ ਜਿਹੜਾ ਮਾੜਾ ਮੋਟਾ ਦੋਸ਼ੀ ਹੈ ਜਾਂ ਹੱਥ ਹੈ ਜੀ ਉਹਨਾਂ ਨੂੰ ਮਾਰਦੀਆਂ। ਮੈਂ ਇੱਕ ਗੱਲ ਕਮਾਲ ਮੰਨ ਗਿਆ, ਉਹ ਜਦੋਂ ਸੱਚੇ ਦਿਲੋਂ ਅਰਦਾਸ ਕਰਦੇ ਨੇ ਨਾ ਬੀਬੀ ਹਰਸਿਮਰਤ ਕੌਰ, ਰੱਬ ਸੁਣਦਾ ਉਹਨਾਂ ਦੀ ਬਹੁਤ ਚੇਤੀ ਹੈ ਫਿਰ। ਬਿਲਕੁਲ ਇਹੀ ਤਾਂ ਮੈਂ ਕਿਹਾ ਵੀ ਰੱਬ ਦੇ ਬਹੁਤ ਨੇੜੇ ਹੋ ਕੇ ਸੁਣ ਲਈ। ਉਧਰ ਦੂਜੇ ਪਾਸੇ ਸੜਕ ਹਾਦਸੇ ਭਾਵੇਂ ਵੱਡੇ ਹੋਣ, ਹੁਣ ਤਾਂ ਇਹ ਵੀ ਪਤਾ ਲੱਗਿਆ ਮਾਮੂਲੀ ਜਾਂ ਸੜਕ ਹਾਦਸਾ ਹੋਵੇ, ਤੁਹਾਡੀ ਗੱਡੀ ਨਾਲ ਕੋਈ ਬੰਦਾ ਟਕਰਾ ਗਿਆ ਜਾਂ ਕੁਛ ਵੀ ਹੋ ਗਿਆ, ਹੁਣ ਧਾਰਮਿਕ ਹਿੰਸਾ ਦਾ ਰੂਪ ਧਾਰ ਰਹੇ ਨੇ, ਜਾਣੀ ਉਹਨੂੰ ਉਸ ਤਰੀਕੇ ਦੇ ਨਾਲ ਨੀ ਵੀ ਭਾਈ ਰੌਲਾ ਰੱਪਾ ਪੈ ਗਿਆ ਇਹ ਹੋ ਗਿਆ, ਹਰ ਗੱਲ ਦੇ ਵਿੱਚ ਧਾਰਮਿਕ ਹਿੰਸਾ ਧਰਮ ਜਿਹੜਾ ਮੂਹਰੇ ਆ ਜਾਂਦਾ ਕਿਉਂ? ਹਾਂ ਥੋੜਾ ਜੀ, ਅੱਜ ਜਦੋਂ ਤੋਂ ਦੇਸ਼ ਦੇ ਵਿੱਚ ਚਾਹੇ ਉਹ ਰਾਮਨੌਮੀ ਦਾ ਸਵਾਲ ਹੋਵੇ ਚਾਹੇ ਉਹ ਹਨੂਮਾਨ ਜਯੰਤੀ ਦੇ ਸਵਾਲ ਦੇ ਉੱਤੇ ਜਿਹੜੀਆਂ ਸ਼ੋਭਾ ਯਾਤਰਾ ਵਾ ਉਹਦੇ ਉੱਤੇ ਥਾਂ ਥਾਂ ਤੇ ਅੱਗਾਂ ਲੱਗਣੀਆਂ, ਰੋੜੇ ਪੱਥਰ ਚੱਲਣੇ, ਕਿਰਪਾਨਾਂ ਗੰਡਾਸੇ ਚੱਲਣੇ, ਗੋਲੀ ਚੱਲ ਜਾਣੀ, ਅੱਗਾਂ ਲੱਗ ਜਾਣੀਆਂ, ਗੱਡੀਆਂ ਦਾ ਨੁਕਸਾਨ, ਧਾਰਮਿਕ ਸਥਾਨਾਂ ਦੇ ਉੱਤੇ ਪਥਰਾ, ਇਹ ਜਿਹੜਾ ਆਮ ਹੋ ਗਿਆ। ਤੇ ਪਿੱਛੇ ਜੇ ਉਹ ਜਿਹੜਾ ਤ੍ਰਿਪੁਰਾ ਦੇ ਇਲਾਕੇ ਚ, ਤ੍ਰਿਪੁਰਾ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਬੰਗਲਾਦੇਸ਼ ਦੇ ਵਿੱਚ ਮਾਮੂਲੀ ਜਿਹੀ ਘਟਨਾ ਵਾਪਰੀ, ਉਹਦੇ ਰਿਐਕਸ਼ਨ ਵਜੋਂ ਉੱਥੇ ਬੜਾ ਕੁਛ ਹੋ ਗਿਆ, ਉੱਥੇ ਮਸੀਤਾਂ ਜਿਹੜੀਆਂ ਸੀ ਉਹਨਾਂ ਦੇ ਉੱਤੇ ਪੱਥਰਬਾਜ਼ੀ ਹੋ ਗਈ। ਤੇ ਹੁਣ ਮਹਾਰਾਸ਼ਟਰ ਦੇ ਵਿੱਚ ਆ ਜਿਹੜਾ ਉਹ ਰਾਜ ਠਾਕਰੇ ਦਾ ਦੂਜਾ ਭਰਾ ਹੈਗਾ ਉਹ ਸੋਰੀ ਉਧਮ ਠਾਕਰੇ ਦਾ ਜਿਹੜਾ ਰਾਜ ਠਾਕਰੇ, ਉਹਨੇ ਆਹ ਨਵਾਂ ਯੱਬ ਖੜਾ ਕੀਤਾ ਵਾ, ਕਹਿੰਦਾ ਅਸੀਂ ਮਸਜਿਦਾਂ ਦੇ ਉੱਤੇ ਸਪੀਕਰ ਨਹੀਂ ਲੱਗਣ ਦੇਣੇ, ਕਹਿੰਦੀ ਮੰਦਰਾਂ ਦੇ ਉੱਤੇ ਗੁਰਦੁਆਰੇ ਤਾਂ ਲੱਗਣ, ਮਸੀਤ ਦੇ ਉੱਤੇ ਅਸੀਂ ਲੱਗਣ ਨੀ ਦੇਣਾ ਹੈ। ਤਾਂ ਉਹਦੇ ਉੱਤੇ ਵੀ ਬੜਾ ਰੌਲਾ ਪਿਆ ਹੈ ਇਹ। ਹੁਣ ਜੇ ਕੋਈ ਰਾਹ ਚ ਤੁਰੇ ਜਾਂਦੇ, ਜੇ ਮੋਟਰਸਾਈਕਲ ਸਕੂਟਰ ਆਪਸ ਵਿੱਚ ਟੱਕਰ ਗਏ ਤਾਂ ਉਹ ਵੀ ਇਸ ਗੱਲ ਦਾ ਬਹਾਨਾ ਬਣ ਜਾਂਦਾ ਵੀ ਇਸ ਨਾਂ ਤੇ ਵੀ ਜਿਹੜਾ ਦੋ ਫਿਰਕਿਆਂ ਦੇ ਵਿੱਚ ਕਦੋਂ ਇੱਟਾਂ ਪੱਥਰ ਚੱਲ ਜਾਣੇ ਆ ਤੇ ਕਦੋਂ ਕੀ ਹੋ ਜਾਣਾ। ਇੰਨੀ ਨਫ਼ਰਤ ਜਿਹੜੀ ਆ ਦੇਸ਼ ਦੇ ਵਿੱਚ ਉਹ ਵਧਾ ਦਿੱਤੀ ਗਈ ਆ। ਤੇ ਬੀਤੇ ਦਿਨ ਗੁਜਰਾਤ ਦੇ ਰਾਓਪੁਰਾ ਇਲਾਕੇ ਦੇ ਵਿੱਚ ਇੱਕ ਮਾਮੂਲੀ ਸੜਕ ਹਾਦਸੇ ਤੋਂ ਬਾਅਦ ਦੋ ਫਿਰਕਿਆਂ ਦੇ ਵਿੱਚ ਝੜਪ ਹੋ ਗਈ। ਐਤਵਾਰ ਦੇਰ ਰਾਤ ਨੂੰ
ਪੁਰਾਣਾ ਜੀ ਇੱਕ ਧਾਰਮਿਕ ਸਥਾਨ ਚ ਪਹਿਲਾਂ ਲੋਕਾਂ ਨੇ ਪੱਥਰਬਾਜ਼ੀ ਕੀਤੀ ਤੇ ਫਿਰ ਉੱਥੇ ਭੰਨ ਤੋੜ ਕੀਤੀ, ਗੱਡੀਆਂ ਨੂੰ ਨੁਕਸਾਨ ਪਹੁੰਚਾਇਆ ਤੇ ਕਰੇਲੀ ਬਾਗ ਪੁਲਿਸ ਥਾਣੇ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਅਨੁਸਾਰ ਦੋ ਫਿਰ ਜਿਹੜੇ ਰਾਊ ਵਾਲਾ ਦੇ ਵਿੱਚ ਦੋ ਮੋਟਰਸਾਈਕਲ ਆਪਸ ਚ ਕਿਤੇ ਖਹਿ ਗਏ ਸੜਕ ਦੇ ਉੱਤੇ ਜਾਂਦੇ ਤੇ ਹੋਇਆ ਇਹ ਵੀ ਉੱਥੇ ਰਾਤ ਨੂੰ ਜਿਹੜੀ ਦੇਰ ਰਾਤ ਹੁੰਦੀ ਆ ਨਮਾਜ਼, ਉਸ ਨਮਾਜ਼ ਤੋਂ ਕੁਛ ਮੁਸਲਮਾਨ ਜਿਹੜੇ ਸੀ ਨਮਾਜ਼ ਪੜ੍ਹ ਕੇ ਘਰਾਂ ਨੂੰ ਵਾਪਸ ਜਾ ਰਹੇ, ਉਹ ਮੋਟਰਸਾਈਕਲ ਤੇ ਸਵਾਰ ਸੀ ਤੇ ਦੂਜੇ ਪਾਸੇ ਉਹ ਕੋਈ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਮੋਟਰਸਾਈਕਲ ਵਾਲਾ ਸੀ, ਉਹ ਕਿਤੇ ਆਪਸ ਵਿੱਚ ਹੀ ਖਹਿ ਗਏ ਤੇ ਉਹ ਬਸ ਸਿਰ ਤੇ ਟੋਪੀ ਦੇਖ ਕੇ ਉੱਥੇ ਜਦੇ ਰੌਲਾ ਪੈ ਗਿਆ, ਕੁੱਟ ਕਟਾਪਾ ਸ਼ੁਰੂ ਹੋ ਗਿਆ। ਤਾਂ ਉਦੋਂ ਬਾਅਦ ਪਹਿਲਾਂ ਉਹਨਾਂ ਨੇ ਜਿਹੜੇ ਉਹ ਨਮਾਜ਼ੀ ਵਾਪਸ ਜਾ ਰਹੇ ਸੀ ਉਹਨਾਂ ਦੀ ਕੁੱਟਮਾਰ ਉੱਥੇ ਦੱਬ ਕੇ ਕੀਤੀ ਇੱਕ ਸਰਕੇ ਦੇ ਲੋਕਾਂ ਨੇ, ਹਿੰਦੂ ਭਾਈਚਾਰੇ ਦੇ ਲੋਕਾਂ ਨੇ। ਉਸ ਤੋਂ ਬਾਅਦ ਫਿਰ ਉਹਨਾਂ ਨੇ ਫੋਨ ਫਾਨ ਕਰਕੇ ਬੰਦੇ ਸੱਦ ਲਏ ਤੇ ਮੁੜ ਕੇ ਉੱਥੇ ਦੇਖਦੇ ਹੀ ਦੇਖਦੇ ਦੋਨੋਂ ਪਾਸੇ ਜਿਹੜਾ ਸੀਗਾ ਉਹ ਕੰਮ ਸ਼ੁਰੂ ਹੋ ਗਿਆ ਤੇ ਫਿਰ ਸੜਕ ਦੇ ਕਿਨਾਰੇ ਜਿਹੜਾ ਮੰਦਰ ਸੀ ਉੱਥੇ ਉਹਦੇ ਉੱਤੇ ਭੀੜ ਨੇ ਹਮਲਾ ਕਰਤਾ, ਦੋ ਆਟੋ ਰਿਕਸ਼ਾ ਤੇ ਮੋਟਰਸਾਈਕਲ ਸਕੂਟਰ ਕਾਰਾਂ ਉਹ ਭੰਨਤੀਆਂ, ਉਹਨਾਂ ਨੂੰ ਅੱਗੇ ਲਾਤੀਆਂ। ਤੇ ਵਡੋਦਰਾ ਸ਼ਹਿਰ ਦੇ ਪੁਲਿਸ ਕਮਿਸ਼ਨਰ ਸ਼ਮਸ਼ੇਰ ਸਿੰਘ ਨੇ ਕਿਹਾ ਵੀ ਇਹਦੇ ਚ ਤਿੰਨ ਬੰਦੇ ਜ਼ਖਮੀ ਹੋਏ ਨੇ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ ਤੇ ਹੁਣ ਸ਼ਹਿਰ ਦੇ ਵਿੱਚ ਪੁਲਿਸ ਗਸ਼ਤ ਕਰ ਰਹੀ ਹੈ ਤੇ ਕੁੱਲ 19 ਬੰਦੇ ਗ੍ਰਿਫ਼ਤਾਰ ਕੀਤੇ ਜਾ ਚੁੱਕੇ ਨੇ ਇਸ ਮਾਮਲੇ ਚ। ਤੇ ਹੁਣ ਜਾ ਕੇ ਦੇਰ ਰਾਤ ਉਹਨਾਂ ਨੇ ਕਹਿੰਦੇ ਵੀ ਉਹਦੇ ਉੱਤੇ ਕਾਬੂ ਪਾ ਸਕੇ ਨੇ ਤੇ ਗੱਲ ਇਹ ਬਿਲਕੁਲ ਠੀਕ ਆ ਵੀ ਜਿਹੜੇ ਇਹ ਦੋ ਭਾਈਚਾਰਿਆਂ ਦੇ ਵਿੱਚ ਦੋ ਸ਼ਹਿਰਾਂ ਦੇ ਵਿੱਚ ਵੀ ਪਹਿਲਾਂ ਖੰਬਾਤ ਤੇ ਹਿੰਮਤ ਨਗਰ ਇਹਨਾਂ ਦੇ ਵਿੱਚ ਵੀ ਝੜਪਾਂ ਹੋ ਚੁੱਕੀਆਂ ਨੇ ਤੇ ਆਏ ਦਿਨ ਕੋਈ ਨਾ ਕੋਈ ਬਹਾਨਾ ਲੱਭ ਕੇ ਜਿਹੜਾ ਇਹ ਇੱਕ ਨਵਾਂ ਟ੍ਰੈਂਡ ਸ਼ੁਰੂ ਹੋ ਗਿਆ ਵੀ ਇੱਥੋਂ ਤੱਕ ਵੀ ਦੋ ਲੰਘੇ ਜਾਂਦੇ ਬੰਦੇ ਜੇ ਇੱਕ ਦੂਜੇ ਨੂੰ ਦੇਖ ਕੇ ਘੂਰੀ ਵੱਟਦੇ ਆ ਤਾਂ ਵੀ ਉੱਥੇ ਦੰਗੇ ਹੋਣ ਦੀ ਸੰਭਾਵਨਾ ਬਣ ਜਾਂਦੀ ਆ। ਭਾਣਾ ਜੀ ਇੰਨੀ ਨਫ਼ਰਤ ਜਿਹੜੀ ਆ ਉਹ ਦੇਸ਼ ਦੀ ਫਿਜ਼ਾ ਦੇ ਵਿੱਚ ਭਰ ਦਿੱਤੀ ਗਈ। ਪਰ ਇੱਕ ਗੱਲ ਦੀ ਹੈਰਾਨਗੀ ਅੱਜ ਸਾਡੇ ਅਖਬਾਰਾਂ ਦੀਆਂ ਸੁਰਖੀਆਂ ਬਣੀ ਹੋਈ ਆ ਖਬਰ ਆਪ ਪਾਰਟੀ ਦੇ ਵੱਲੋਂ, ਆਪ ਪਾਰਟੀ ਦੀ ਹੈਗੀ ਇੱਕ ਆਗੂ ਆਤਸ਼ੀ ਉਹਦੇ ਵੱਲੋਂ ਅਨਸਾਰ ਨਾਂ ਦਾ ਜਿਹੜਾ ਬੰਦਾ ਜਿਹੜਾ ਹੁਣ ਗ੍ਰਿਫ਼ਤਾਰ ਕੀਤਾ ਹੈ ਜਹਾਂਗੀਰ ਮਾਮਲੇ ਦੇ ਵਿੱਚ ਉਹਦੀਆਂ ਤਸਵੀਰਾਂ ਭਾਜਪਾ ਆਗੂਆਂ ਦੇ ਨਾਲ ਜਾਰੀ ਕੀਤੀਆਂ ਨੇ, ਅਖਬਾਰਾਂ ਦੇ ਵਿੱਚ ਫੋਟੋਆਂ ਲੱਗੀਆਂ ਨੇ। ਬੰਦਾ ਭਾਜਪਾ ਦਾ, ਉਸ ਨੂੰ ਗ੍ਰਿਫ਼ਤਾਰ ਕੀਤਾ, ਇੱਕ ਦੋ ਹੋਰ ਨੂੰ ਵੀ ਕੀਤਾ, ਪਰ ਇਹ ਕਹਿ ਕੇ ਵੀ ਇਹ ਬੰਦੇ ਨੇ ਭੜਕਾਊ ਜਿਹੜੇ ਕੰਮ ਨੇ ਉਹ ਕੀਤੇ ਨੇ, ਇਹ ਮੁਸਲਮਾਨ ਭਾਈਚਾਰੇ ਨਾਲ ਸੰਬੰਧ ਰੱਖਦਾ, ਪਰ ਹਾਲਾਂਕਿ ਬੰਦਾ ਭਾਜਪਾ ਵਾਲਿਆਂ ਤੇ ਜਾਂ ਫੋਟੋਆਂ ਉਹਨਾਂ ਦੇ ਨਾਲ ਵੀ ਲੱਗੀਆਂ ਹੋਈਆਂ। ਜੀ ਤੁਹਾਡਾ ਜੀ ਇਹ ਤਾਂ ਨਾ ਹੁਣ ਦੋਨੋਂ ਧਿਰਾਂ ਜਿਵੇਂ ਜੇ ਤਾਂ ਕੋਈ ਚੰਗੀ ਗੱਲ ਹੋਵੇ ਫਿਰ ਤਾਂ ਕਹਿਣਗੇ ਮੇਰਾ ਮੇਰਾ, ਜੇ ਹੋਵੇ ਮਾੜੀ ਫਿਰ ਕਹਿੰਦੇ ਤੇਰਾ ਤੇਰਾ। ਹੁਣ ਇਹ ਤੇਰਾ ਤੇਰਾ ਤੇ ਉੱਤਰੇ ਹੋਏ ਨੇ। ਪਰਸੋਂ ਜਿਹੜਾ ਮਨੋਜ ਤਿਵਾੜੀ ਆ ਮੈਂਬਰ ਪਾਰਲੀਮੈਂਟ ਦਾ ਬੀਜੇਪੀ ਦਾ, ਉਹਨੇ ਤਸਵੀਰਾਂ ਜਾਰੀ ਕੀਤੀਆਂ ਤਾਂ ਇਸੇ ਅਨੁਸਾਰ ਜਿਹਨੂੰ ਮੁੱਖ ਦੋਸ਼ੀ ਸਮਝਿਆ ਜਾ ਰਿਹਾ ਜਹਾਂਗੀਰਪੁਰੀ ਵਾਲੀ ਘਟਨਾ ਦਾ ਜਿਹੜਾ ਮੁੱਖ ਸਾਜਿਸ਼ ਘਾੜਾ ਦੱਸਿਆ ਜਾ ਰਿਹਾ ਅਨਸਾਰ, ਤੇ ਉਹਦੇ ਕੋਲੋਂ ਆਹ ਪਿਸਤੌਲ ਵਗੈਰਾ ਵੀ ਹਥਿਆਰ ਵੀ ਬਰਾਮਦ ਹੋਏ ਨੇ, ਤੇ ਉਹਨੂੰ ਮੁੱਖ ਦੋਸ਼ੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿਹਾ ਜਾ ਰਿਹਾ ਵਾ। ਪਹਿਲਾਂ ਮਨੋਜ ਤਿਵਾੜੀ ਨੇ ਆਮ ਆਦਮੀ ਦੀ ਪਾਰਟੀ ਦੀ ਟੋਪੀ ਵਾਲੀਆਂ ਅਨਸਾਰ ਦੀਆਂ ਤਸਵੀਰਾਂ ਜਾਰੀ ਕੀਤੀਆਂ ਦੋ ਦਿਨ ਪਹਿਲਾਂ, ਵੀ ਆਹ ਦੇਖੋ ਜੀ ਆਮ ਆਦਮੀ ਪਾਰਟੀ ਦਾ ਬੰਦਾ ਅਨਸਾਰ ਜਿਹਨੇ ਆਹ ਦਿੱਲੀ ਦੇ ਵਿੱਚ ਅੱਗ ਲਾਈ ਆ, ਵੀ ਆਹ ਸਾਰਾ ਕੁਛ ਇੱਥੇ ਹੋਇਆ, ਹਿੰਦੂਆਂ ਦੇ ਉੱਤੇ ਹਮਲੇ ਹੋਏ ਨੇ ਤੇ ਆਹ ਹੋਇਆ, ਇਹ ਅਨਸਾਰ ਆ। ਤੇ ਉਹਨਾਂ ਦੇ ਨਾਲ ਇਹ ਵੀ ਦੋਸ਼ ਲਾਇਆ ਵੀ ਜਿਹੜੀ 2020 ਦੇ ਵਿੱਚ ਜਦੋਂ ਟਰੰਪ ਸਾਹਿਬ ਆਏ ਹੋਏ ਸੀ ਉਦੋਂ ਜਿਹੜੇ ਦਿੱਲੀ ਚ ਦੰਗੇ ਹੋਏ ਸੀ ਉਦੋਂ ਵੀ ਜਿਹੜਾ ਉਹ ਅਨਾਇਤ ਸੀਗਾ ਉਹ ਆਮ ਆਦਮੀ ਪਾਰਟੀ ਦਾ ਕੌਂਸਲਰ ਸੀ ਉਸ ਇਲਾਕੇ ਦਾ, ਤੇ ਉਹ ਅੱਜ ਵੀ ਜੇਲ੍ਹ ਚ ਆ। ਤੇ ਉਹ ਕਹਿੰਦੇ ਵੀ ਇਹ ਜਿਹੜੇ ਦੰਗੇ, ਮਨੋਜ ਤਿਵਾੜੀ ਨੇ ਤਾਂ ਇੱਥੋਂ ਤੱਕ ਕਿਹਾ ਵੀ ਆਮ ਆਦਮੀ ਪਾਰਟੀ ਦੰਗਾ ਫੈਕਟਰੀ ਚਲਾ ਰਹੀ ਹੈ, ਦੰਗਾ ਫੈਕਟਰੀ ਚਲਾ ਰਹੀ ਆ। ਪਰ ਨਾਲ ਹੀ ਆਹ ਹੁਣ ਕੱਲ ਜਿਹੜੀ ਉਹ ਆਤਸ਼ੀ ਆ ਤੇ ਇੱਕੋ ਜਿਹੜੇ ਵਿਧਾਇਕ ਨੇ ਉਸ ਹਲਕੇ ਦੇ ਉਹਨਾਂ ਨੇ ਤਸਵੀਰਾਂ ਜਿਹੜੀਆਂ ਨੇ ਇਸੇ ਅਨੁਸਾਰ ਦੀਆਂ ਜਾਰੀ ਕੀਤੀਆਂ ਨੇ, ਜਿਹਦੇ ਚ ਉਹਦੇ ਗਲ ਦੇ ਵਿੱਚ ਬੀਜੇਪੀ ਦਾ ਪਟਕਾ ਵੀ ਪਾਇਆ ਹੋਇਆ ਤੇ ਸਿਰ ਤੇ ਬੀਜੇਪੀ ਦੀ ਟੋਪੀ ਵੀ ਸਜਾਈ ਹੋਈ ਆ ਭਗਵਾਨ, ਤੇ ਉਹ ਨਾਲ ਬੀਜੇਪੀ ਦੇ ਲੀਡਰਾਂ ਦੇ ਨਾਲ ਉਹਦੀਆਂ ਤਸਵੀਰਾਂ ਕੱਲ ਆਮ ਆਦਮੀ ਪਾਰਟੀ ਨੇ ਵੀ ਜਾਰੀ ਕੀਤੀਆਂ ਨੇ। ਭਾਵ ਕਿ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਵੀ ਇਹ ਤੁਹਾਡਾ ਤੇ ਬੀਜੇਪੀ ਵਾਲੇ ਕਹਿੰਦੇ ਇਹ ਤੁਹਾਡਾ,
ਤੇ ਕੱਲ ਇੱਕ ਪੱਤਰਕਾਰ ਨੇ ਇਹ ਖੋਜ ਖਬਰ ਦਿੱਤੀ, ਉਹ ਕਹਿੰਦਾ ਬਈ ਇਹ ਜਿਹੜਾ ਅਨਸਾਰ ਹੈ ਇਹ ਇੱਕ ਐਸਾ ਉਸ ਇਲਾਕੇ ਦਾ ਆਗੂ ਆ ਜਾਂ ਮਤਲਬ ਇਸ ਤਰ੍ਹਾਂ ਦਾ ਬੰਦਾ ਇਹ ਵੀ ਉੱਥੇ ਕੋਈ ਵੀ ਕੰਮ ਹੋਵੇ, ਕੋਈ ਉੱਥੇ ਮੈਡੀਕਲ ਕੈਂਪ ਲੱਗੇ, ਕੋਈ ਉੱਥੇ ਜਲਸਾ ਜਲੂਸ ਹੋਵੇ, ਕੋਈ ਉੱਥੇ ਕਿਸੇ ਪੋਲੀਟੀਕਲ ਪਾਰਟੀ ਦਾ ਕੋਈ ਫੰਕਸ਼ਨ ਹੋਵੇ, ਇਹ ਪਾਰਟੀ ਕੋਈ ਹੋਵੇ ਪੂਰੇ ਹੁੰਦਾ। ਆਮ ਆਦਮੀ ਪਾਰਟੀ ਆ ਗਈ ਤਾਂ ਕਹਿੰਦਾ ਉਹਨਾਂ ਦਾ ਝੰਡਾ ਚੱਕ ਲੈਂਦਾ, ਬੀਜੇਪੀ ਵਾਲੇ ਦਾ ਆ ਗਿਆ ਤਾਂ ਉਹਨਾਂ ਦਾ ਝੰਡਾ ਚੱਕ ਲੈਂਦਾ। ਇਸ ਕਰਕੇ ਭਾਈ ਇਹ ਤਾਂ ਸਭ ਦਾ ਸਾਂਝਾ ਵਾ। ਸੋ ਹੁਣ ਆਪ ਵਾਲੇ ਕਹਿ ਰਹੇ ਤੁਹਾਡਾ ਤੇ ਬੀਜੇਪੀ ਵਾਲੇ ਕਹਿ ਰਹੇ ਤੁਹਾਡਾ, ਪਰ ਜੋ ਮਰਜ਼ੀ ਹੋਵੇ ਜੇ ਉਹਦਾ ਦੰਗਿਆਂ ਦੇ ਵਿੱਚ ਨਾ ਆਇਆ, ਜੇ ਉਹ ਸੱਚੀ ਮੁੱਚੀ ਇਸ ਗੱਲ ਲਈ ਜ਼ਿੰਮੇਵਾਰ ਆ ਤਾਂ ਉਹ ਅਸਲ ਚ ਕਿਸੇ ਦਾ ਵੀ ਨਹੀਂ। ਜੀ ਲੱਗ ਜੂ ਪਤਾ ਕਿਤੇ ਅਵਾਰਾ ਸਾਨ ਦੇ ਵਾਂਗੂ ਭੁੱਖਾ ਤਿਹਾਈ ਹੈ, ਨਾ ਮਰ ਜਾਵੇ ਕਿਤੇ, ਕੋਈ ਨਾ ਸਾਂਭੇ ਇਹਨੂੰ, ਉਹਦਾ ਬਾਅਦ ਚ ਹੌਲੀ ਹੌਲੀ ਲੱਗੂ ਪਤਾ। ਗੱਲ ਸਾਹਿਬ ਹੁਣ ਜੇ ਗੱਲ ਕਰਨਾਟਕਾ ਦੀ ਕਰੀਏ, ਕਰਨਾਟਕਾ ਦੇ ਵਿੱਚੋਂ ਮੱਠ ਜਿਹੜੇ ਨੇ ਉਹ ਵੀ ਹੁਣ 30% ਰਿਸ਼ਵਤ ਦੇਣ ਲਈ ਮਜਬੂਰ ਨੇ। ਹਾਂ, ਇਹ ਬੜੀ ਕਮਾਲ ਦੀ ਗੱਲ ਹੈ ਤੁਹਾਡਾ ਜੀ। ਕੱਲ ਉੱਥੋਂ ਦੇ ਇੱਕ ਸੰਤ, ਤੁਹਾਨੂੰ ਪਤਾ ਲਿੰਗਾਇਤ ਇੱਕ ਵੱਡਾ ਭਾਈਚਾਰਾ ਉੱਥੋਂ ਦਾ, ਜਿਹੜੇ ਬੀਜੇਪੀ ਦੇ ਕਈ ਵੱਡੇ ਲੀਡਰ ਨੇ ਜੇਦੂਰੱਪਾ ਵਗੈਰਾ, ਇਹ ਉਸੇ ਲਿੰਗਾਇਤ ਭਾਈਚਾਰੇ ਦੇ ਵਿੱਚੋਂ ਆਉਂਦੇ ਨੇ। ਤੇ ਲਿੰਗਾਇਤ ਭਾਈਚਾਰਾ ਜਿਹੜਾ ਨਾ ਉਹਦਾ ਬੜਾ ਬੋਲਬਾਲਾ ਹੈ ਕਰਨਾਟਕ ਦੇ ਵਿੱਚ, ਯਾਨੀ ਉਹਨੂੰ ਅਖੋਲੇ ਕਰਕੇ ਤੁਸੀਂ ਚੋਣਾਂ ਨਹੀਂ ਜਿੱਤ ਸਕਦੇ ਕਰਨਾਟਕ ਦੇ ਵਿੱਚ ਜੇ ਲਿੰਗਾਇਤ ਭਾਈਚਾਰਾ ਤੁਹਾਡੇ ਨਾਲ ਨਾਰਾਜ਼ ਹੋ ਗਿਆ। ਤਾਂ ਹੁਣ ਲਿੰਗਾਇਤ ਭਾਈਚਾਰੇ ਦੇ ਇੱਕ ਸੰਤ ਨੇ ਇਹ ਦੋਸ਼ ਲਾ ਤਾ ਵੀ ਭਾਈ ਤੁਸੀਂ ਆਏ ਨਾ ਸੋਚੋ ਬਈ ਜਿਹੜੀ ਹੁਣ ਮੌਜੂਦਾ ਸਰਕਾਰ ਆ ਉਹ ਸਿਰਫ ਠੇਕੇਦਾਰਾਂ ਤੋਂ ਹੀ 30% ਕਮਿਸ਼ਨ ਲੈਂਦੀ ਆ, ਉਹ ਤਾਂ ਭਾਈ ਸਾਧੂ ਸੰਤਾਂ ਤੋਂ ਵੀ ਹੁਣ ਕਮਿਸ਼ਨ ਲੈਂਦੀ ਆ। ਇਹ ਦੋਸ਼ ਉਹਨੇ ਜਿਹੜਾ ਮੁੰਬਈ ਸਰਕਾਰ ਜਿਹੜੀ ਇਸ ਵੇਲੇ ਬਸਵਰਾਜ ਬੁੰਬਈ ਦੀ ਸਰਕਾਰ ਆ ਉਹਦੇ ਉੱਤੇ ਲਾ ਤਾ, ਤੇ ਉਧਰ ਮੁੱਖ ਮੰਤਰੀ ਬਸਵਰਾਜ ਬੁੰਬਈ ਜਿਹੜੇ ਨੇ ਉਹਨਾਂ ਨੇ ਵੀ ਇਸ ਗੱਲ ਨੂੰ ਗੰਭੀਰਤਾ ਨਾਲ ਲਿਆ ਔਰ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਸੰਤ ਨੇ ਜਿਹਨਾਂ ਵੱਲੋਂ ਇਹ ਦੋਸ਼ ਲਾਇਆ ਗਿਆ ਉਹ ਸਾਡੇ ਸੂਬੇ ਦੇ ਬਹੁਤ ਸਤਿਕਾਰਯੋਗ ਸੰਤ ਨੇ ਔਰ ਮੈਂ ਖੁਦ ਉਹਨਾਂ ਦਾ ਬੜਾ ਸ਼ਰਧਾਲੂ ਹਾਂ, ਤੇ ਜੇ ਇਹ ਗੱਲ ਆਈ ਆ ਤਾਂ ਲਾਜ਼ਮੀ ਤੌਰ ਤੇ ਇਹਦੇ ਉੱਤੇ ਜਾਂਚ ਪੜਤਾਲ ਜਿਹੜੀ ਉਹ ਕੀਤੀ ਜਾਊਗੀ। ਤੁਹਾਡਾ ਜੀ ਮੈਂ ਤੁਹਾਨੂੰ ਯਾਦ ਕਰਾਵਾਂ, 12 April ਨੂੰ ਉਡੁੱਪੀ ਦੇ ਇੱਕ ਹੋਟਲ ਦੇ ਵਿੱਚ ਠੇਕੇਦਾਰ ਸੰਤੋਸ਼ ਦੀ ਲਾਸ਼ ਮਿਲੀ ਸੀ ਤੇ ਉੱਥੋਂ ਜਿਹੜਾ ਸੰਤੋਸ਼ ਪਾਟਲ ਉਹਦੀ ਲਾਸ਼ ਮਿਲੀ ਸੀ ਤੇ ਉਹਦੇ ਕੋਲੋਂ ਜਿਹੜਾ ਨੋਟ ਮਿਲਿਆ ਸੀ ਖੁਦਕੁਸ਼ੀ ਦਾ ਉਹਦੇ ਚ ਉਹਨੇ ਸਾਫ਼ ਸਾਫ਼ ਜਿਹੜੇ ਇੱਕ ਮੰਤਰੀ ਨੇ ਈਸ਼ਵਰੱਪਾ ਜਿਹੜੇ ਉੱਥੋਂ ਦੇ ਪੇਂਡੂ ਵਿਕਾਸ ਮੰਤਰੀ ਨੇ ਪੰਚਾਇਤਾਂ ਦੇ ਮੰਤਰੀ ਨੇ ਉਹਨਾਂ ਦੇ ਉੱਤੇ ਸਿੱਧਾ ਸਿੱਧਾ ਦੋਸ਼ ਲਾਇਆ ਸੀ ਵੀ ਮੈਂ ਇੱਕ ਕੰਮ ਕੀਤਾ ਤੇ ਉਹਦੇ ਬਦਲੇ ਚ ਈਸ਼ਵਰੱਪਾ ਮੇਰੇ 40% ਕਮਿਸ਼ਨ ਮੰਗਦਾ ਸੀ ਤੇ ਉਹਨੇ ਕਿਹਾ ਵੀ ਫਿਰ ਉਦੋਂ ਬਾਅਦ ਜਿਹੜੇ ਉੱਥੋਂ ਦੇ ਠੇਕੇਦਾਰਾਂ ਦੀ ਯੂਨੀਅਨ ਕਹਿ ਲਓ ਜਾਂ ਐਸੋਸੀਏਸ਼ਨ ਕਹਿ ਲਓ ਉਹਨਾਂ ਨੇ ਫਿਰ ਇੱਕ ਪ੍ਰੈਸ ਕਾਨਫਰੰਸ ਕਰਕੇ ਦੋਸ਼ ਲਾਇਆ ਵੀ ਉਹਦੇ ਤੋਂ ਤਾਂ 40 ਮੰਗਦੇ ਸੀ ਪਰ 30% ਤਾਂ ਸਾਨੂੰ ਸਾਰਿਆਂ ਨੂੰ ਦੇਣਾ ਹੀ ਪੈਂਦਾ, ਇਦੂ ਬਿਨਾਂ ਇੱਥੇ ਕੋਈ ਕੰਮ ਹੋ ਹੀ ਨਹੀਂ ਸਕਦਾ। ਇਸ ਕਰਕੇ 30% ਕਮਿਸ਼ਨ ਤਾਂ ਜਿਹੜਾ ਉਹ ਦੇਣਾ ਹੀ ਪੈਂਦਾ। ਤੇ ਇਹ ਜਿਹੜੇ ਹੁਣ ਲਿੰਗਾਇਤ ਭਾਈਚਾਰੇ ਦੇ ਸੰਤ ਨੇ ਡਿੰਗਲੇਸ਼ਵਰ ਸਵਾਮੀ ਜੀ, ਉਹਨਾਂ ਨੇ ਬਾਗਲਕੋਟ ਜ਼ਿਲ੍ਹੇ ਦੇ ਵਡਗੰਢੀ ਪਿੰਡ ਦੇ ਵਿੱਚ ਇੱਕ ਰੈਲੀ ਦੇ ਦੌਰਾਨ ਕਿਹਾ ਵੀ ਹੁਣ ਤਾਂ ਭਾਈ ਜੇ ਸਾਡੇ ਕਿਸੇ ਮੱਠ ਲਈ ਕੋਈ ਸਹਾਇਤਾ ਰਾਸ਼ੀ ਮਨਜ਼ੂਰ ਕਰਦੀ ਆ ਸਰਕਾਰ ਜਾਂ ਉੱਥੇ ਟੋੜਾ ਜੀ, ਕਿਉਂਕਿ ਕਈ ਥਾਂ ਦੇ ਉੱਤੇ ਉਹ ਜਿਹੜੇ ਟਰੱਸਟ ਬਣੇ ਨੇ ਉਹਨਾਂ ਦੇ ਵਿੱਚ ਸਰਕਾਰਾਂ ਦਾ ਵੀ ਕਾਫੀ ਬੋਲਬਾਲਾ ਹੈਗਾ ਤੇ ਉੱਥੇ ਉਹਨਾਂ ਨੂੰ ਪੈਸਾ ਵੀ ਸਰਕਾਰ ਕਈ ਵਾਰੀ ਰਾਸ਼ੀ ਜਾਰੀ ਕਰ ਦਿੰਦੀ ਆ। ਉਹ ਕਹਿੰਦੇ ਵੀ ਜੇ ਸਾਨੂੰ ਭਾਈ ਕੋਈ ਸਹਾਇਤਾ ਰਾਸ਼ੀ ਮਨਜ਼ੂਰ ਹੁੰਦੀ ਆ ਤੇ 30% ਉਹਦਾ ਪਹਿਲਾਂ ਹੀ ਕੱਟ ਲਿਆ ਜਾਂਦਾ ਤੇ ਮੱਠ ਚ ਪਹੁੰਚਦੇ ਉਹ ਜਿਹੜੀ ਰਕਮ ਆ ਉਹ 70% ਹੀ ਰਹਿ ਜਾਂਦੀ ਆ ਕਿਉਂਕਿ 30% ਕੱਟ ਕੇ ਉਹ ਸਾਡੇ ਤੱਕ ਪਹੁੰਚਦੀ ਆ। ਤੇ ਨਾਲ ਉਹਨਾਂ ਨੇ ਫਿਰ ਇਹ ਵੀ ਗੱਲ ਕਹੀ ਵੀ ਹੈ ਇਹ ਕੌੜਾ ਸੱਚ ਪਰ ਰਕਮ ਜਿਹੜੀ ਆ ਉਹ ਕੱਟੇ ਤੋਂ ਬਿਨਾਂ ਮਿਲਦੀ ਕੋਈ ਨਹੀਂ ਹੈ। ਤੇ ਨਾਲ ਉਹਨਾਂ ਨੇ ਕਿਹਾ ਬਈ ਕਰਨਾਟਕ ਐਸਾ ਸੂਬਾ ਬਣ ਗਿਆ ਜਿੱਥੇ ਕੋਈ ਵੀ ਕੰਮ ਹੁਣ ਕਮਿਸ਼ਨ ਦਿੱਤੇ ਬਿਨਾਂ ਜਾਂ ਰਿਸ਼ਵਤ ਦਿੱਤੇ ਬਿਨਾਂ ਜਾਂ ਭ੍ਰਿਸ਼ਟਾਚਾਰ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਤੇ ਉਹਨਾਂ ਨੇ ਇੱਥੋਂ ਤੱਕ ਦੋਸ਼ ਲਾਤਾ ਬਈ ਤਾਂ ਹੀ ਤਾਂ ਬਹੁਤ ਸਾਰੇ ਜਿਹੜੇ ਠੇਕੇਦਾਰ ਸੀਗੇ ਉਹਨਾਂ ਨੇ ਹੱਥ ਖੜੇ ਕਰਤੇ ਵੀ ਹੁਣ ਅਸੀਂ ਕੰਮ ਹੀ ਨਹੀਂ ਕਰਨਾ, ਜਦ ਤਾਈ ਇਹ ਸਰਕਾਰ ਆ ਅਸੀਂ ਕੰਮ ਹੀ ਨਹੀਂ ਕਰਨਾ। ਉਹਨਾਂ ਨੇ ਕੰਮ ਹੀ ਬੰਦ ਕਰਤਾ, ਉਹ ਆਪਦੇ ਕੰਮ ਤੋਂ ਹੱਥ ਖੜੇ ਕਰ ਗਏ ਨੇ। ਤੇ ਉਹਨਾਂ ਨੇ ਤਾਂ ਇੱਥੋਂ ਤੱਕ ਕਹਿਤਾ ਵੀ ਜਿਹੜਾ ਉੱਤਰੀ ਕਰਨਾਟਕਾ ਹੈਗਾ ਇੱਥੇ ਤਾਂ ਸੜਕਾਂ ਹੋਣ, ਬੱਸ ਸੇਵਾ ਹੋਵੇ,
ਸਿੱਖਿਆ ਹੋਵੇ, ਸਕੂਲ ਹੋਣ, ਚਾਹੇ ਹਸਪਤਾਲ ਹੋਣ, ਚਾਹੇ ਡਿਸਪੈਂਸਰੀਆਂ ਹੋਣ, ਜਿੱਥੇ ਵੀ ਕਿਤੇ ਪਹਿਲੀ ਗੱਲ ਤਾਂ ਉਹ ਕਹਿੰਦੇ ਕੰਮ ਕਿਤੇ ਹੋ ਨਹੀਂ ਰਿਹਾ, ਜੇ ਕਿਤੇ ਹੋ ਰਿਹਾ ਤਾਂ ਉੱਥੇ 30% ਕਟੌਤੀ ਤੋਂ ਬਿਨਾਂ ਕੋਈ ਕੰਮ ਨਹੀਂ ਸਿਰੇ ਚੜਦਾ। ਤਾਂ ਹੁਣ ਜਿਹੜੀ ਵਿਰੋਧੀ ਧਿਰ ਆ ਉਹਨੂੰ ਇੱਕ ਮੌਕਾ ਮਿਲ ਗਿਆ ਕਾਂਗਰਸ ਪਾਰਟੀ ਨੂੰ, ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਵੀ ਭਾਈ ਇਹ ਤਾਂ ਜਿਹੜੀ ਕਮਿਸ਼ਨਰਾਂ ਦੀ ਸਰਕਾਰ ਆ, ਤੇ ਨਾਲ ਸਗੋਂ ਉਹਨਾਂ ਨੇ ਕਿਹਾ ਵੀ ਤੁਸੀਂ ਇਹਨਾਂ ਨੂੰ 10% ਰਿਆਇਤ ਕਾਹਤੋਂ ਕਰਤੀ। ਇਹ ਦੋਸ਼ ਲਾਇਆ ਕਾਂਗਰਸ ਦੇ ਇੱਕ ਲੀਡਰ ਨੇ, ਸਾਬਕਾ ਮੁੱਖ ਮੰਤਰੀ ਸਿੱਧਾਰਮਈਆ ਨੇ, ਉਹਨਾਂ ਨੇ ਕਿਹਾ ਵੀ ਉਹ ਜਿਹੜਾ ਠੇਕੇਦਾਰ ਸੀ ਉਹਨੇ ਤਾਂ ਵਿਚਾਰੇ ਨੇ ਆਪਦੀ ਮੌਤ ਤੋਂ ਬਾਅਦ ਕਿਹਾ ਵੀ ਇੱਥੇ 40% ਕਮਿਸ਼ਨ ਚੱਲਦਾ, ਤੇ ਉਹ ਕਹਿੰਦੇ ਵੀ ਸੰਤ ਜੀ ਨੇ ਲੱਗਦਾ ਸ਼ਾਇਦ ਸਰਕਾਰ ਨਾਲ 10% ਦੀ ਰਿਆਇਤ ਕਰਤੀ, ਉਹ ਕਹਿੰਦੇ ਵੀ ਇੱਥੇ 30 ਚੱਲਦਾ ਕਮਿਸ਼ਨ, ਤੇ ਉਹ ਕਹਿੰਦੇ ਵੀ ਪਤਾ ਕਰ ਲਓ ਸਾਡੇ ਮੁਤਾਬਕ ਤਾਂ 40 ਤੋਂ ਵੀ ਸ਼ਾਇਦ 50 ਤੱਕ ਚੱਲਦਾ ਹੋਣਾ, ਅੱਧੋ ਅੱਧ ਹੀ ਹੁੰਦਾ ਉੱਥੇ, ਜਿਹਨੂੰ ਕਹਿੰਦੇ ਨੇ ਵੀ ਬਿਲਕੁਲ ਠੀਕ ਹੈ ਦਵਾੜਾ ਜੀ ਵੀ ਕਹਿੰਦੇ ਜਿਵੇਂ ਕਹਿੰਦੇ ਚੋਰੀ ਦਾ ਮਾਲ ਡਾਂਗਾਂ ਦੇ ਗੱਜ, ਬਿਲਕੁਲ ਉਹ ਹਾਲਤ ਕਰਨਾਟਕਾ ਦੇ ਵਿੱਚ ਹੋਈ ਹੋਈ ਜੀ। ਗਿੱਲ ਸਾਹਿਬ ਹੁਣ ਅੱਗੇ ਵਧਣ ਦਾ ਮੌਕਾ ਨਹੀਂ ਆਪਣੇ ਕੋਲ ਹੈਗਾ ਕਿਉਂਕਿ ਟਾਈਮ ਇਸ਼ਾਰਾ ਕਰ ਰਿਹਾ ਕਿ ਅੱਧੇ ਕੁ ਮਿੰਟ ਦਾ ਹੀ ਸਮਾਂ ਹੈ, ਸੋ ਇੱਥੇ ਤੁਹਾਡੇ ਕੋਲੋਂ ਇਜਾਜ਼ਤ ਲਵਾਂਗੇ, ਕੱਲ ਨੂੰ ਮਿਲਣ ਦੇ ਵਾਅਦੇ ਨਾਲ ਗੱਲਾਂ ਹੋਰ ਵੀ ਕਰਨੀਆਂ ਸੀ ਪਰ ਉਹ ਰਹਿੰਦੀਆਂ ਗੱਲਾਂ ਜਿਹੜੀਆਂ ਕੱਲ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਗਿੱਲ ਸਾਹਿਬ, ਬਹੁਤ ਬਹੁਤ ਧੰਨਵਾਦ। ਬਹੁਤ ਮਿਹਰਬਾਨੀ ਦੁਬਾਰਾ ਜੀ। ਆਪਣੇ ਆਪ ਨੂੰ ਧਰਮ ਦੀ ਰਾਖੀ ਕਰਨ ਵਾਲੀ ਕਹਿੰਦੀ ਪਾਰਟੀ ਭਾਜਪਾ, ਤੇ ਹੁਣ ਜੇ ਉਹਦੇ ਉੱਤੇ ਇਹ ਦੋਸ਼ ਲੱਗਣ ਲੱਗ ਜਾਣ ਵੀ ਉਹ ਤਾਂ ਮੱਠਾਂ ਤੇ ਮੰਦਰਾਂ ਚ ਵੀ ਪੈਸੇ ਖਾਂਦੀ ਆ, ਤਾਂ ਫਿਰ ਤਾਂ ਭਾਈ ਇਸ ਦੇਸ਼ ਦਾ ਰੱਬ ਹੀ ਰਾਖਾ। ਸਤਿ ਸ੍ਰੀ ਅਕਾਲ ਤੁਹਾਡਾ ਜੀ। ਸਤਿ ਸ੍ਰੀ ਅਕਾਲ। ਸੋ ਦੋਸਤੋ, ਇਹ ਸੀ ਸਰਦਾਰ ਸੰਤੋਖ ਸਿੰਘ ਜੀ ਗਿੱਲ। ਵੱਧਦੇ ਅਗਲੇ ਪ੍ਰੋਗਰਾਮ ਵੱਲ। ਜੀਤ ਕਦੋਂ ਵਾਲਾ ਬੋਲ, ਪੰਜਾਬੀ ਢੋਲ, ਪੰਜਾਬੀ ਚਾਰ ਵਰ ਤਿਆਰ ਨੇ, ਦਿਓ ਇੱਥੇ ਇਜਾਜ਼ਤ, ਫਿਰ ਮਿਲਣ ਦੇ ਵਾਅਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ।